ਵਾਹਿਗੁਰੂ ਵਾਹਿਗੁਰੂ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਰਹਿਰਾਸ ਸਾਹਿਬ ਸਲੋਕ ਮਹੱਲਾ ਪਹਿਲਾ। ਦੁਖ ਦਾਰੂ ਸੁਖ ਰੋਗ ਭਇਆ ਜਾ ਸੁਖ ਤਾਮ ਨਾ ਹੋਈ। ਤੂੰ ਕਰਤਾ ਕਰਣਾ ਮੈਂ ਨਹੀਂ, ਜਾਹੋ ਕਰੀ ਨਾ ਹੋਈ। ਬਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ ਰਹਾਓ। ਜਾਤ ਮੈਂ ਜੋ ਜੋਤ ਮੈਂ ਜਾਤਾ ਅਕਲ ਕਲਾ ਭਰਪੂਰ ਰਹਿਆ। ਤੂੰ ਸੱਚਾ ਸਾਹਿਬ ਸਿਵ ਸਵਾਲੇ ਓ ਜਿਨ ਕੀਤੀ ਸੋ ਪਾਰ ਬਿਆ। ਕਹੋ ਨਾਨਕ ਕਰਤੇ ਕੀ ਬਾਤਾਂ ਜੋ ਕਿਛ ਕਰਨਾ ਸੋ ਕਰ ਰਹੇ ਆ। ਸੋ ਦਾ ਰਾਗ ਆਸਾ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ ਦਰ ਤੇਰਾ ਕੇਹਾ ਸੋ ਘਰ ਕੇਹਾ ਜਿਤ ਬਹਿ ਸਰਬ ਸੰਭਾਲੇ। ਵਾਜੇ ਤੇਰੇ ਨਾਦ ਅਨੇਕ ਸੰਖਾ ਕੀਤੇ ਤੇਰੇ ਵਾਵਣ ਹਾਰੇ। ਕੀਤੇ ਤੇਰੇ ਰਾਗ ਭਰੀ ਸੋ ਕਹੀਐ ਕੀਤੇ ਤੇਰੇ ਗਾਵਣ ਹਾਰੇ। ਗਾਵਨ ਤੁਧਨੋ ਪਵਨ ਪਾਣੀ ਬੈਸੰਤਰ ਗਾਵੈ ਰਾਜਾ ਧਨ ਦੁਆਰੇ। ਗਾਵਨ ਤੁਧਨੋ ਚਿਤ ਗੁਪਤ ਲਿਖ ਜਾਣਨ ਲਿਖ ਲਿਖ ਧਰਮ ਵਿਚਾਰੇ। ਗਾਵਨ ਤੁਧਨੋ ਈਸ਼ਰ ਬ੍ਰਹਮਾ ਦੇਵੀ ਸੋਹਨ ਤੇਰੇ ਸਦਾ ਸਵਾਰੇ। ਗਾਵਨ ਤੁਧਨੋ ਇੰਦਰ ਅੰਦਰ ਆਸਨ ਬੈਠੇ ਦੇਵਤਿਆਂ ਦਰ ਨਾਲੇ। ਗਾਵਨ ਤੁਧਨੋ ਸਿਧ ਸਮਾਧੀ ਅੰਦਰ। ਗਾਵਨ ਤੁਧਨੋ ਸਾਧ ਵਿਚਾਰੇ। ਗਾਵਨ ਤੁਧਨੋ ਜਤੀ ਸਤੀ ਸੰਤੋਖੀ। ਗਾਵਨ ਤੁਧਨੋ ਵੀਰ ਕਰਾਰੇ। ਗਾਵਨ ਤੁਧਨੋ ਪੰਡਤ ਪੜ੍ਹ ਰਖੀ ਸਰ ਜੁਗ ਜੁਗ ਵੇਦਾ ਨਾਲੇ। ਗਾਵਨ ਤੁਧਨੋ ਮੋਹਣੀਆ ਮਨ ਮੋਹਣ ਸੁਰਗ ਮਛ ਪਿਆਲੇ। ਗਾਵਨ ਤੁਧਨੋ ਰਤਨੋ ਪਾਏ ਤੇਰੇ 68 ਤੀਰਥ ਨਾਲੇ। ਗਾਵਨ ਤੁਧਨੋ ਜੋਧ ਮਹਾਬਲ ਸੂਰਾ। ਗਾਵਨ ਤੁਧਨੋ ਖਾਣੀ ਚਾਰੇ। ਗਾਵਨ ਤੁਧਨੋ ਖੰਡ ਮੰਡਲ ਬ੍ਰਹਮੰਡਾ। ਕਰ ਕਰ ਰੱਖੇ ਤੇਰੇ ਧਾਰੇ। ਸੇ ਤੁਧਨੋ ਗਾਵਨ ਜੋ ਤੁਧ ਭਾਵਨ ਰਤੇ ਤੇਰੇ ਭਗਤ ਰਸਾਲੇ। ਹੋਰ ਕੀਤੇ ਤੁਧਨੋ ਗਾਵਨ ਸੇ ਮੈਂ ਚਿਤ ਨ ਆਵਨ। ਨਾਨਕਿਆ ਵਿਚਾਰੇ ਸੋਈ ਸੋਈ ਸਦਾ ਸਚ ਸਾਹਿਬ। ਸਾਚਾ ਸਾਚੀ ਨਾਈ ਹੈ ਭੀ ਹੋਸੀ ਜਹ ਨ ਜਾਸੀ। ਰਚਨਾ ਜਿਨ ਰਜਾਈ ਰੰਗੀ ਰੰਗੀ ਭਾਤੀ ਕਰ ਕਰ ਜਿਨਸੀ। ਮਾਇਆ ਜਿਨ ਉਪਾਈ ਕਰ ਕਰ ਦੇਖੈ ਕੀਤਾ ਆਪਣਾ। ਜਿਉ ਤਿਸ ਦੀ ਵਡਿਆਈ ਜੋ ਤਿਸ ਭਾਵੈ ਸੋਈ ਕਰਸੀ। ਫਿਰ ਹੁਕਮ ਨ ਕਰਨਾ ਜਾਈ ਸੋ ਪਾਤਸ਼ਾਹ ਸਾਹਾਪਤ ਸਾਹਿਬ। ਨਾਨਕ ਰਹਿਣ ਰਜਾਈ ਆਸਾ ਮਹੱਲਾ ਪਹਿਲਾ। ਸੁਣ ਵੱਡਾ ਆਖੈ ਸਭ ਕੋਏ ਕੇਵਡ ਵੱਡਾ ਡੀਠਾ ਹੋਏ। ਕੀਮਤ ਪਾਏ ਨ ਕਹਿਆ ਜਾਏ ਕਹਿਣ ਵਾਲੇ ਤੇਰੇ ਰਹੇ ਸਮਾਏ। ਵੱਡੇ ਮੇਰੇ ਸਾਹਿਬਾ ਗੈਰ ਗੰਭੀਰਾ ਗੁਣੀ ਗਹੀਰਾ। ਕੋਈ ਨਾ ਜਾਣੈ ਤੇਰਾ ਕੀਤਾ ਕੇਵੜ ਚੀਰਾ ਰਹਾਓ। ਸਭ ਸੁਰਤੀ ਮਿਲ ਸੁਰਤ ਕਮਾਈ। ਸਭ ਕੀਮਤ ਮਿਲ ਕੀਮਤ ਪਾਈ। ਗਿਆਨੀ ਧਿਆਨੀ ਗੁਰ ਗੁਰਹਾਈ ਕਹਿਣ ਨ ਜਾਈ ਤੇਰੀ ਤਿਲ ਵਡਿਆਈ। ਸਭ ਸਤ ਸਭ ਤਪ ਸਭ ਚੰਗਿਆਈਆਂ ਸਿੱਧਾ ਪੁਰਖਾ ਕੀਆ ਵਡਿਆਈਆਂ। ਤੁਧ ਬਿਨ ਸਿੱਧੀ ਕਿਨੈ ਨ ਪਾਈਆ। ਕਰਮ ਮਿਲੈ ਨਾਹੀ ਠਾਕਰ ਹਾਈਆ। ਆਖਣ ਵਾਲਾ ਗਿਆ ਵਿਚਾਰਾ ਸਿਫਤੀ ਭਰੇ ਤੇਰੇ ਭੰਡਾਰਾ।
ਜਿਸ ਤੂੰ ਦੇਹੇ ਤਿਸ ਆਗਿਆ ਚਾਰਾ, ਨਾਨਕ ਸੱਚ ਸਵਾਰਨ ਹਾਰਾ। ਸਾ ਮਹੱਲਾ ਪਹਿਲਾ। ਆਖਾ ਜੀਵਾ ਬਿਸਰੈ ਮਰ ਜਾਓ, ਆਖਣ ਔਖਾ ਸਾਚਾ ਨਾਉ। ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖੈ ਚਲੀਐ ਹੈ ਦੁਖ। ਸੋ ਕਿਉ ਬਿਸਰੈ ਮੇਰੀ ਮਾਏ, ਸਾਚਾ ਸਾਹਿਬ ਸਾਚੈ ਨਾਹਿ ਰਹਾਉ। ਸਾਚੇ ਨਾਮ ਕੀ ਤਿਲ ਵਡਿਆਈ, ਆਖ ਥਕੇ ਕੀਮਤ ਨਹੀਂ ਪਾਈ। ਜੇ ਸਭ ਮਿਲ ਕੇ ਆਖਣ ਪਾਹੇ, ਵੱਡਾ ਨਾ ਹੋਵੈ ਘਾਟ ਨ ਜਾਏ। ਨਾ ਮਰੈ ਨ ਹੋਵੈ ਸੋਗ, ਦੇਦਾ ਰਹਿ ਨ ਚੁਕੈ ਭੋਗ। ਗੁਣੇ ਹੋਰ ਨਾਹੀ ਕੋਈ, ਨਾ ਕੋਆ ਨਾ ਕੋਈ। ਜੇ ਵਾਡਾ ਪੋਤੇ ਵਰਤੇ ਦੀ ਦਾਤ, ਜਿਨ ਦਿਨ ਕਰਕੇ ਕੀਤੀ ਰਾਤ। ਖਸਮ ਵਿਸਾਰੈ ਤੇ ਕਮ ਜਾਤ, ਨਾਨਕ ਨਾਵੈ ਬਾਝ ਸਨਾਤ ਰਾਗ। ਗੂਜਰੀ ਮਹੱਲਾ ਚੌਥਾ। ਹਰ ਕੇ ਜਨ ਸਤਿਗੁਰ ਸਤਿਪੁਰਖਾ, ਬਿਨੋ ਕਰੋ ਗੁਰ ਪਾਸ। ਹਮ ਕੀਰੇ ਕਿਰਮ ਸਤਿਗੁਰ ਸ਼ਰਣਾਈ, ਕਰ ਦਇਆ ਨਾਮ ਪਰਗਾਸ। ਮੇਰੇ ਮੀਤ ਗੁਰਦੇਵ, ਮੁਕਉ ਰਾਮ ਨਾਮ ਪਰਗਾਸ। ਗੁਰਮਤਿ ਨਾਮੇ ਰਾਮ ਪ੍ਰਾਨ ਸਖਾਈ, ਹਰ ਕੀਰਤ ਹਮਰੀ ਰਹਿ ਰਾਸ ਰਹਾਉ। ਹਰ ਜਨ ਕੇ ਵਡ ਭਾਗ ਵਡੇਰੇ, ਜਿਨ ਹਰ ਹਰ ਸ਼ਰਧਾ ਹਰ ਪਿਆਸ। ਹਰ ਹਰ ਨਾਮ ਮਿਲੈ ਤ੍ਰਿਪਤਾਸਹਿ, ਮਿਲ ਸੰਗਤ ਗੁਣ ਬਰਗਾਸ। ਜਿਨ ਹਰ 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 ਰਸ ਨਾਮ ਨਾ ਪਾਇਆ, ਤੇ ਭਾਗਹੀਣ ਜਮ ਪਾਸ। ਜੋ ਸਤਿਗੁਰ ਸ਼ਰਨ ਸੰਗਤ ਨ ਆਏ, ਤ੍ਰਿਗ ਜੀਵੇ ਤ੍ਰਿਗ ਜੀਵਾਸ। ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤਿਨ ਧੁਰ ਮਸਤਕ ਲਿਖਿਆ ਦੇਖਾਸ। ਧਨ ਧਨ ਸਤ ਸੰਗਤ ਜਿਤ ਹਰ ਰਸ ਪਾਇਆ, ਮਿਲ ਜਨ ਨਾਨਕ ਨਾਮ ਪਰਗਾਸ। ਰਾਗ ਗੂਜਰੀ ਮਹੱਲਾ ਪੰਜਵਾ। ਕਾਹੇ ਰੇ ਮਨ ਚਿਤ ਵੈ ਉਦਮ, ਜਾ ਹਰ ਹਰ ਜੀਵ ਭਰਿਆ। ਸੈਲ ਪੱਥਰ ਮੈਂ ਜੰਤ ਪਾਏ, ਤਾਕਾ ਰਿਜ਼ਕ ਆਗੈ ਕਰ ਧਰਿਆ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ ਰਹਾਉ। ਜਨਨ ਪਿਤਾ ਲੋਕ ਸੁਤ ਬਨਤਾ, ਕੋਈ ਨਾ ਕਿਸ ਕੀ ਧਰਿਆ। ਸਿਰ ਸਿਰਜ ਕੇ ਸੰਭਾਹੇ ਠਾਕੁਰ, ਕਾਹੇ ਮਨ ਭਉ ਕਰਿਆ। ਊਡੇ ਉਡਾਵੈ ਸਕੁਸਾ, ਤਿਸ ਪਾਛੈ ਬਚਰੇ ਸ਼ਰਿਆ। ਤਿਨ ਕਵਣ ਖਲਾਵੈ ਕਵਣ ਚੁਗਾਵੈ, ਮਨ ਮੈਂ ਸਿਮਰਨ ਕਰਿਆ। ਸਭ ਨਿਧਾਨ ਦਸ ਅਸ਼ਟ ਸਿਧਾਨ, ਠਾਕੁਰ ਕਰ ਤਲ ਧਰਿਆ। ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨ ਭਾਰਾ ਭਰਿਆ। ਰਾਗਾ ਸਾ ਮਹੱਲਾ ਚੌਥਾ। ਸੁਪੁਰਖ ਇੱਕੋ ਓੰਕਾਰ, ਸਤਿਗੁਰ ਪ੍ਰਸਾਦ। ਸੋ ਪੁਰਖ ਨਿਰੰਜਨ, ਹਰ ਪੁਰਖ ਨਿਰੰਜਨ। ਹਰਿ ਅਗਮ ਅਗਮ ਅਪਾਰਾ, ਸਭ ਧਿਆਵੈ ਤੁਧ ਜੀ। ਹਰ ਸੱਚੇ ਸਿਰਜਣਹਾਰਾ, ਸਭ ਜੀ ਤੁਮਹਾਰੇ ਜੀ। ਤੂੰ ਜੀਆਂ ਕਾ ਦਾਤਾਰਾ, ਹਰ ਧਿਆਵੋ ਸੰਤੋ ਜੀ। ਸਭ ਦੁਖ ਵਿਸਾਰਨ ਹਾਰਾ,
हर आपे ठाकुर हर आपे सेवक जी, क्या नानक जंत विचारा। तू घट घट अंतर सर्ब निरंतर जी, हर एक पुरख सुभाणा एक दात एक भिखारी जी। सब तेरे चूज विडाणा, तू आपे दाता आपे भुगता जी। हाँ तुध बिन अवर न जाना, तू पार ब्रह्म बेअंत जी। तेरे क्या गुण आख वखाणा, जो सेवह है तुध जी। जन नानक तिन कुर्बाना, हर ध्यावै तुध जी। से जन जुग मैं सुखवासी, से मुक्त भये। जिन हर ध्याया जी, तिन टूटी जम की फांसी। जिन निरभਉ जिन हर निरभਉ ध्याया जी, तिनका भਉ सब गवासी। जिन सेव्या मेरा हर जी, ते हर हर रूप समासी। से धन जिन हर ध्याया जी, जन नानक तिन बल जासी। तेरी भगत भंडार जी, भरे बेअंता। तेरे भगत सलाहन तुध जी। हरे अनक अनेक अनंता, तेरी अनक करे हर पूजा जी। तब जप बेअंता, तेरे अनेक पढ़ै बसिमृत शास्त्र जी। कर किरिया खट कर्म करंता, से भगत भले जन नानक जी। जो भावै मेरे हर भगवंता, तू आदि पुरख अपरंपर करता जी। तुद जे वड्या होर न कोई, तू जुग जुग एको सदा तू एको जी। तू निहचल करता सोई, तुद आपे भावै सोही वरतै जी। तू आपे करहै सो होई, तुद आपे सृष्टि सब उपाई जी। तुद आपे सिरज सब गोई, जन नानक गुण गावै करते के जी। जो सब सै का जन हुई, आसा महला चौथा। तू करता सचियार मैडा साई, जो तो भावै सोही थीसी। जो तू दे सोई हम पाई रहाओ। सब तेरी तू सबनी ध्याया, जिसनों कृपा कर है तिन नाम रतन पाया। गुरमुख लादा मन मुख गवाया, तुध आप विछोड़िया आप मिलाया। तू दरियाओ सब तुझ ही माहे, तुझ बिन दूजा कोई नाहे। जीव जंत सब तेरा खेल, विजोग मिल बिछड़िया संजोगी मेल। जिसनों तू जाना एह सोही जन जानै, हर गुण सद ही आख बखाणै। जिन हर सेविया तिन सुख पाया, सहजे ही हर नाम समाया। तू आपे करता तेरा किया सब होए, तुध बिन दूजा अवर न कोय। तू कर वेखै है जानै है सोए, जन नानक गुरमुख प्रगट होए। आसा महला पहिला, तित सरवरड़ै पहीले निवासा। पानी पावक तिन्ह किया, पंकज मोह पग नहीं चलै। हम देखा तह डूबी अले, मन एक न चेत समूढ़ मना। हर बिसर तेरे गुण गलिया रहाओ। ना हो जति सदी नहीं पढ़िया, मूर्ख मुगदा जन्म पया। प्रणवत नानक तिन की शरणा, जिन तू नाही विसरिया। आसा महला पंजवा। भई परापत मानुख देहुरिया,
गोबिंद मिलन किए तेरी बरिया, अवर काज तेरा कितै न काम। मिल साध संगत भाज केवल नाम, संजाम लाग भव जल तरन कै। जन्म वृथा जात रंग माया कै राहाव। जप तप संजम धर्म न कमाया, सेवा साधना जाने हर राया। कहो नानक हम नीच कर्म, शन परे की राखो शर्मा। एक ओंकार। श्री वाहिगुरु जी की फतेह। पातशाही दसवीं। कभी बाच बेनती चौपई, हमरी करो हाथ दे रक्षा। पूर्ण होए चित्त की इच्छा, तब चरणन मन रहे हमारा। अपना जान करो प्रतिपारा, हमरे दुष्ट सब तुम कावो। आप हाथ दे मोहे बचावो। सुखी बसै मोर परवारा, सेवक सिख सबै करतारा। मोर अच्छा निज कर दै करिया, सब बैरन को आस संघरिया। पूर्ण होए हमारी आशा, तोर भजन की रह प्यासा। तुम्हें छाड़ कोई अवर ना त्याऊँ, जो बर चाहूँ सो तुम ते पाऊँ। सेवक सिख हमारे तारिय, चुन चुन सत्र हमारे मारिय। आप हाथ दे मुझा भरया, मरण काल का त्रासन वरया। हो जो सदा हमारे पच्छा, श्री अस्तु जू करियो रक्षा। राख ले मोहे राखण हारे, साहिब संत सहाय प्यारे। दीन बंद दुष्टन के हंता, तुम हो पूरी चतुर्दश कंता। काल पाए ब्रह्मा बपतरा, काल पाए शिव जू अवतरा। काल पाए कर विष्णु प्रकाशा, सकल काल का किया तुम आसा। जवन काल जोगी शिव कियो, वेदराज ब्रह्मा जुथियो। जवन काल सब लोग सवारा, नमस्कार है ताहे हमारा। जवन काल सब जगत बनायो, देव दैत जक्षण उपजायो। आदि अंत एक अवतारा, सोई गुरु समझो हमारा। नमस्कार तिस ही को हमारी, सकल प्रजा जिन आप सवारी। सेवकन को सब गुण सुख दियो, सत्रन को फल मुँह बद कियो। घट घट के अंदर की जानत, भले बुरे की पीर प्रशांत। चीटी ते कुंचर असूला, सब पर कृपा दृष्ट कर फूला। संतन दुख पाए ते दुखी, सुख पाए साधन के सुखी। एक एक की पीर पछान है, घट घट के पट पट की जन। जबद कर करा करतारा, प्रजा तरतब देह अपारा। जब आकर करत हो कब हूँ, तुम मैं मिल तो देह धर सब हूँ। जीते बदन सृष्ट सब धार है, आप अपनी भूज उचार है। तुम सब ही ते रहत निरालम, जान तो वेद भेद हरे आलम। निरंकार निर्विकार निर्लंब, आद नील अनाद संभ। ताका मूड उचार भेदा, जाको भेव न पाव वेदा। ताको कर पाहन अनुमानत, महामूड कछ भेद न जानत। महादेव को कह सदा शिव, निरंकार का चिंत न पेव। आप अपनी बुध है जेती, वर्णत भिन भिन तो है तेती। तुमरा लखा न जाए पसारा, के बे सदा प्रथम संसारा। एक रूपा रूप स्वरूपा, रंग पहयो राव कही भूपा। अंड जय सेत की नीत भुज खान, बहुत रच दीनी। कहूँ फुल राजा है बैठा, कहूँ शिव फिर शंकर कैठा। सगरी श्रेष्ठ दिखाए अचंभव, आद जुगा शुरू से संभव। अब रक्षा मेरी तुम करो, सिखो बार असिख संकरो। दुष्ट जिते उठवा तुत पाता, सकल मलेश करोण खाता। जे अस्तु तब शरणी परे, तिनके दुष्ट दुख है मरे। पुरख जवन पग परे तिहारे, तिनके तुम संकट सब टारे। जो कल कोई कबार ते आए हैं, ताकि काल निकटनी आए हैं। रक्षा हुई ताहे सब काला, दुष्ट अरष्ट नहीं तत्काला। कृपा दृष्ट तन जाय निहर हो, ताकि ताप तनक मोहर हो। रिद्ध सिद्ध घर मूसा होई, दुष्ट शास सकै न कोई।
एक बार जिन तुम्हें संभारा, काल वास्ते तायो बारा। जिंदर नाम त्योहारों का दारद, दुष्ट दोख तेरा। खड़के तुम्हें शरण तिहारी, आप बहादले हो बारी। सर्व ठौर मोह हो सहाय, दुष्ट दोख तेरे हो बचाई। सवैया पाएंगे जब ते तुमरे, तब ते को आँख तरे नहीं आने। राम रही पुराण कुरान, अनेक कहें मत एक न माने। सिमरत शास्त्र बेद सब है, वो भेद कहें हम एक न जाने। श्री असपान कृपा तुमरी कर, मैं ना कहे हो सब तो है बखाने। दोहरा सगल द्वार को छाड़ के, गहे हो तुहारो द्वार। बाहे गहे की लाज अस, गोविंदास तुहार। सगल द्वार को छाड़ के, गहे हो तुहारो द्वार। बाहे गहे की लाज अस, गोविंदास तुहार। रामकली महला तीजा आनंद को अंकार। सतगुर प्रसाद आनंद पया मेरी माए, सतगुरु में पाया। सतगुर तां पाया सहज सेती, मन वजियां वाधाइयां। राग तन परवार बनिया, शब्द गा बनाइयां। शब्द उतां गावो हरि केरा, मन जनी वसाय कह नानक आनंद हुआ। सतगुरु में पाया हे मन मेरे आ तू, सदा रहो हर नाले हर नाल हो तू। मन मेरे दुख सा विसारना, अंगीकारो करे तेरा कार्य सब सवारना। सब अंगल समरथ स्वामी, सुख्यो मन विसारे। कह नानक मन मेरे, सदा रहो हर नाले। सच्चे साहिबा क्या नहीं कर तेरा, करता तेरा सब किश है। जिस देह सो पावे, सदा शिव सालाहा तेरी। नाम मन वसावे, नाम जिनकै मन वसया। वाजे शब्द कनेरे, कह नानक सच्चे साहिब क्या नहीं कर तेरा। साचा नाम मेरा आधारो, साच नाम आधार मेरा। जिन भुखा सब गवाइयाँ, कर शांत सुख मनाए वसया। जिन इच्छा सब पुजाइयाँ, सदा कुर्बान किया गुरु बिटो। जिस दियाँ वड़े आईयाँ, कह है नानक सुनो संतो शब्द रूप प्यारो। साचा नाम मेरा आधारो। वाजे पंच शब्द घर सुभाग्या, घर सुभाग्या शब्दों आजे। कला जित घर धारिया, पंच दूत तुद वस कीते। काल कंठ मारिया, तुर करम पाया। तुझ जिनको से नाम हर कै लागे, कह है नानक तै सुख होआ। तित कारे अनहद वाजे, अन सुनो बड़ भागी हो। सकल मनुष्य पूरे, पार ब्रह्म पाया उतरे। सकल सूरे दुख रोग संताप उतरे। सुनी सच्ची बाणी, संत साजन भय सरसे। पूरे गुर ते जानी, सुनते पुनीत कहते पवित्र। सतगुर रहा भरपूरे, बिनवंत नानक गुर चरण लागे। वाजे अनहद तूरे। मुंदावनी महला पंजवा। थाल विच ने वस्तु पईओ, सत संतोख विचारो। अमृत नाम ठाकुर का पयो, जिसका सब साधारो। जे को खावे जे को पुंचा, जिसका हुए उधारो। ये है वस्त जी न जाई, नित नित रख तारो। तन संसार चलन लग तरिया, सब नानक ब्रह्म पसारो। श्लोक महला पंजवा। तेरा कीता जातो नहीं, मैनो जोग की तोई। मैं निर्गुण यारे को गुण नाही, आपे तरस पयोई। तरस पया मेरा मत होई, सतगुर सज्जन मिलया। नानक नाम मिलै तां जीवा, तन मन थीवै हरिया। तरस पया मेहरामत होई, सतगुर सज्जन मिलया। नानक नाम मिलै तां जीवा, तन मन थीवै हरिया। पौड़ी। तिथै तू समरथ, जिथै कोई ना। उथै तेरी रख अग्नि उदर माह। सुन कै जम के दूत, नाए तेरा छड़ जाए। भौजल बिखमसगा, गुर शब्दी पार पाए। जिनको लगी प्यास समृत से खाए,
कल मैं हे पुन गुण गोविंद गाय, सब सैनु कृपाल संभालै साहे साहे, बिरथा कोई न जाए जे आवे तुद आहे। सलूक महला पंजवा। अंतर गुर आराधना जेहवा जप गुर नाओ, नेतरी सतगुर पेखना श्रवणी सुनना गुर नाओ। सतगुर से तीरत्या दरगह पाई अठा, कहो नानक कृपा करे जिसनु है वथ दे। जग में उत्तम काढ़िया बिरले कई के महला पंजवा। रखे रखण हारे आप बारे, गुर की पैरी पाए का सवारे। हो आप दयाल मनो ना बिसारे, था जना कै संग भवजल तारे। साकत निंदक दुष्ट किन माहे बेदारे, ते साहिब की टेक नानक मनै माहे। जिसमर सुख होए सगले दुख जाए, ते साहिब की टेक नानक मनै माहे। जिसमर सुख होए सगले दुख जाए। वाहिगुरु जी का खालसा, वाहिगुरु जी की फतेह। वाहिगुरु वाहिगुरु। धन गुरु नानक। वाहिगुरु वाहिगुरु। वाहिगुरु वाहिगुरु।
ਵਾਹਿਗੁਰੂ ਜਾਂ ਕਾ ਮੀਤ ਸਾਜਨ ਹੈ ਸਮੀਆਂ, ਜਾਂ ਕਾ ਮੀਤ ਸਾਜਨ ਹੈ ਸਮੀਆਂ, ਇਸ ਜਨ ਕੋ ਕਹੋ ਕਾਕੀ ਕਮੀ। ਜਾਂ ਕਾ ਮੀਤ ਸਾਜਨ ਹੈ ਸਮੀਆਂ, ਕਰੋ ਕਿਰਪਾ। ਜਾਂ ਕਾ ਮੀਤ ਸਾਜਨ ਹੈ ਸਮੀਆਂ, ਤਿਸ ਜਨ ਕੋ ਕਹੋ ਕਾਕੀ ਕਮੀਆਂ, ਤਿਸ ਜਨ ਕੋ ਕਹੋ ਕਾਕੀ ਕਮੀਆਂ। ਜਾਗੀ ਪ੍ਰੀਤ ਗੋਬਿੰਦ ਸਿਉ ਲਾਗੀ, ਦੁਖ ਦਰਦ ਪ੍ਰਮਤਾ ਕਾ ਪਾਗੀ। ਜਾਗੀ ਗੋਬਿੰਦ ਸਿਉ ਲਾਗੀ, ਦੁਖ ਦਰਦ ਪ੍ਰਮਤਾ ਕਾ ਪਾਗੀ। ਜਾਂ ਕਾ ਮੀਤ ਸਾਜਨ ਹੈ ਸਮੀਆਂ, ਜਾਂ ਕਾ ਮੀਤ ਸਾਜਨ ਹੈ ਸਮੀਆਂ, ਤਿਸ ਜਨ ਕੋ ਕਹੋ ਕਾਕੀ ਕਮੀਆਂ। ਕਰੋ ਕਿਰਪਾ। ਤਿਸ ਜਨ ਕੋ ਕਹੋ ਕਾਕੀ ਕਮੀਆਂ। ਜਾਂ ਕਾ ਕਹਿਆ ਦਰਗਹਿ ਚੱਲੈ, ਸੋ ਕਿਸ ਕੋ ਨਦਰ ਲੈ ਆਵੈ ਤਲੈ। ਜਾਂ ਕਾ ਮੀਤ ਸਾਜਨ ਹੈ ਸਮੀਆਂ, ਸਮੀਆਂ, ਤਿਸ ਜਨ ਕੋ ਕਹੋ ਕਾਕੀ ਕਮੀਆਂ, ਕਹੋ ਕਾਕੀ ਕਮੀਆਂ। ਜਾਂ ਕੋ ਰਸ ਹਰ ਰਸ ਹੈ ਆਇਓ,
साजन है समिया जाका मीत साजन है समिया इस जन को कहो की कमियां इस जन को कहो की कमियां जाका कहया दरगाह चले सो किसको नजर ले आवे तले जाका कहया दरगाह चले सो किसको नजर ले आवे तले जाका कहया दरगाह चले सो किसको नजर ले आवे तले जाका कहया दरगाह चले सो किसको नजर ले आवे तले जाका मीत साजन है समिया जाका मीत साजन है समिया इस जन को कहो की कमियां इस जन को कहो की कमियां जाका सब किछ ताका होए नानक ताको सदा सुख हो जाका किया सब किछ होए सब किछ होए जाका किया जाका किया सब किछ होए नानक ताको सदा सुख होए सदा सुख होए जाका किया सब किछ होए नानक ताको सदा सुख होए जाका मीत साजन है समिया जाका मीत साजन है समिया इस जन को कहो की कमियां इस जन को कहो की कमियां जाका सब किछ ता
ਨਾਨਕ ਤਾਂ ਕੋ ਸਦਾ ਸੁਖ ਹੋਏ। ਦਾਤਾ ਸਭ ਕਿਛ ਦਾਤਾ ਹੋਏ। ਨਾਨਕ ਤਾਂ ਕੋ ਸਦਾ ਸੁਖ ਹੋਏ। ਜਾਂ ਕਾ ਮੀਤ ਸਾਜਨ ਹੈ ਸਮੀਆ। ਜਾਂ ਕਾ ਮੀਤ ਸਾਜਨ ਹੈ ਸਮੀਆ। ਇਸ ਜਨ ਕੋ ਕਹੋ ਕੀ ਕਮੀਆਂ। ਇਸ ਜਨ ਕੋ ਕਹੋ ਕੀ ਕਮੀਆਂ। ਇਸ ਜਨ ਕੋ ਕਹੋ ਕੀ ਕਮੀਆਂ। ਵਾਹਿਗੁਰੂ ਜੀ। 50 ਤੱਕ ਤੂੰ ਦਾਤਾ ਦਾਤਾਰ। ਤੂੰ ਦਾਤਾ ਦਾਤਾ। ਤੂੰ ਦਾਤਾ ਦਾਤਾਰ। ਤੂੰ ਦਾਤਾ ਦਾਤਾ। ਤੂੰ ਦਾਤਾ ਦਾਤਾਰ। ਤੂੰ ਦਾਤਾ ਦਾਤਾ। ਤੂੰ ਦਾਤਾ ਦਾਤਾ। ਤੇਰਾ ਦਿੱਤਾ ਖਾਵਨਾ। ਤੂੰ ਦਾਤਾ ਦਾਤਾ। ਤੇਰਾ ਦਿੱਤਾ ਖਾਵਨਾ। ਤੂੰ ਦਾਤਾ ਦਾਤਾ। ਤੂੰ ਦਾਤਾ ਦਾਤਾ। ਤੂੰ ਦਾਤਾ ਦਾਤਾਰ। ਤੂੰ ਦਾਤਾ ਦਾਤਾ। ਤੂੰ ਦਾਤਾ ਦਾਤਾ। ਤੇਰਾ ਦਿੱਤਾ ਖਾਵਣਾ। ਤੂੰ ਦਾਤਾ ਦਾਤਾ। ਤੇਰਾ ਦਿੱਤਾ ਖਾਵਣਾ। ਰਹਿਣ ਦਿਨਸ ਪ੍ਰਭਾਤ ਤੂੰ ਐਹੀ ਗਾਵਣਾ। ਰਹਿਣ ਦਿਨਸ ਪ੍ਰਭਾਤ ਤੂੰ ਐਹੀ ਗਾਵਣਾ। ਜੀ ਜੰਤ ਸਰਬੱਤ ਨਾਉ ਤੇਰਾ ਧਿਆਵਣਾ। ਰਹਿਣ ਦਿਨਸ ਪ੍ਰਭਾਤ ਤੂੰ ਐਹੀ ਗਾਵਣਾ। ਜੀ ਜੰਤ ਸਰਬੱਤ ਨਾਉ ਤੇਰਾ ਧਿਆਵਣਾ। ਤੂੰ ਦਾਤਾ ਦਾਤਾਰ। ਤੂੰ ਦਾਤਾ ਦਾਤਾ। ਤੂੰ ਦਾਤਾ ਦਾਤਾਰ। ਤੂੰ ਦਾਤਾ ਦਾਤਾ। ਤੂੰ ਦਾਤਾ ਦਾਤਾ। ਤੇਰਾ ਦਿੱਤਾ ਖਾਵਣਾ।
ਭਗਤ ਜਨਾ ਕੈ ਸੰਗ ਪਾਪ ਗਵਾਵਣਾ। ਜਨ ਨਾਨਕ ਸਦ ਬਲਿਹਾਰੈ ਪਲ ਪਲ ਜਾਵਣਾ। ਜਨ ਨਾਨਕ ਸਦ ਬਲਿਹਾਰੈ ਪਲ ਪਲ ਜਾਵਣਾ। ਤੂੰ ਦਾਤਾ ਦਾਤਾਰ ਤੂੰ ਦਾਤਾ ਦਾਤਾ ਦਾਤਾਰ ਤੂੰ ਦਾਤਾ ਦਾਤਾ ਤੂੰ ਦਾਤਾ ਦਾਤਾ ਤੇਰਾ ਦਿੱਤਾ ਖਾਵਣਾ। ਤੂੰ ਦਾਤਾ ਦਾਤਾ ਤੇਰਾ ਦਿੱਤਾ ਖਾਵਣਾ। ਤੂੰ ਦਾਤਾ ਦਾਤਾਰ ਤੂੰ ਦਾਤਾ ਦਾਤਾ ਤੂੰ ਦਾਤਾ ਦਾਤਾਰ ਤੂੰ ਦਾਤਾ ਦਾਤਾ ਤੂੰ ਦਾਤਾ ਦਾਤਾ ਤੇਰਾ ਦਿੱਤਾ ਖਾਵਣਾ। ਤੂੰ ਦਾਤਾ ਦਾਤਾ ਤੇਰਾ ਦਿੱਤਾ ਤੂੰ ਦਾਤਾ ਤੇਰਾ ਦਿੱਤਾ ਖਾਵਣਾ। ਤੂੰ ਦਾਤਾ ਦਾਤਾ ਤੂੰ ਦਾਤਾ ਦਾਤਾ ਤੂੰ ਦਾਤਾ ਦਾਤਾਰ ਤੂੰ ਦਾਤਾ ਦਾਤਾ ਤੂੰ ਦਾਤਾ ਦਾਤਾ ਤੇਰਾ ਦਿੱਤਾ ਖਾਵਣਾ। ਤੂੰ ਦਾਤਾ ਦਾਤਾ ਤੇਰਾ ਦਿੱਤਾ ਖਾਵਣਾ। ਤੂੰ ਦਾਤਾ ਦਾਤਾ ਤੇਰਾ ਦਿੱਤਾ ਵਾਹਿਗੁਰੂ। ਪਲ ਚੁੱਕ ਦੀ ਖਿਮਾ ਇਤਨੀ ਸੇਵਾ ਹਾਜ਼ਰੀ ਪ੍ਰਵਾਨ ਕਰਨਾ। ਪਿਆਰ ਸਹਿਤ ਗੁਰੂ ਫਤਿਹ ਦੀ ਸੰਤ ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ। ਵਾਹਿਗੁਰੂ ਜੀ ਕੀ ਫਤਿਹ। ਆਓ ਸਾਡੇ ਮਾਨਯੋਗ ਵੀਰ ਜੀ ਅਮਨਪ੍ਰੀਤ ਸਿੰਘ ਜੀ ਆਪ ਜੀ ਨੂੰ ਇੰਗਲਿਸ਼ ਵਿੱਚ ਕਥਾ ਰਾਹੀਂ ਨਿਹਾਲ ਕਰਨਗੇ। ਇਸੇ ਤਰ੍ਹਾਂ ਸਤਿਗੁਰਾਂ ਦੀ ਪਵਿੱਤਰ ਪਾਵਨ ਗੋਦ ਦਾ ਆਨੰਦ ਮਾਣੋ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਖੋ ਆਪਣੀ ਸਰਨ ਪ੍ਰਭ, ਮੋਹਿ ਕਿਰਪਾ ਧਾਰੇ। ਸੇਵਾ ਕਛੂ ਨਾ ਜਾਣੂ, ਨੀਚ ਮੂਰਖਾਰੇ। ਮਾਨ ਕਰੋ ਤਦ ਊਪਰੇ, ਮੇਰੇ ਪ੍ਰੀਤਮ ਪਿਆਰੇ। ਹਮ ਅਪਰਾਧੀ ਸਦ ਭੂਲਤੇ, ਤੁਮ ਬਖਸ਼ਨ ਹਾਰੇ। ਰਹਾਓ ਹਮ ਅਵਗਨ ਕਰਹਿ ਅਸੰਖ ਨੀਤ, ਤੁਮ ਨਿਰਗੁਣ ਦਾਤਾਰੇ। ਦਾਸੀ ਸੰਗਤ ਪ੍ਰਭु त्याग, ए करम हमारे। तुम देव हो सब किछ दया धार, हम अकिरत कनारे। लाग परे तेरे दान स्यो, नह चित खस मारे। तुझ ते बाहर किछ नहीं, पव काटन हारे। कहो नानक सरन दयाल गुर, लेहो मुग्ध उदारे। हर रंग में हमको मिलते हैं, वो बाबा नानक शाह गुरु। सब संगत शीस निवाए कहो,
मेरे मनो न विसरे वाहे गुरु। हर रंग में हमको मिलते हैं वो बाबा नानक शाह गुरु। सब संगत शीस निभाए कहो मेरे मनो न विसरे वाहे गुरु। परला मुर तब ते को आँख तर नहीं आन्यो। राम रहीम पुराण कुरान अनेक कहा मत एक न मान्यो। सिमरत शास्त्र वेद सब बहु भेद कहा हम एक न जान्यो। श्री पान कृपा तुमरी कर मैं ना कहो सब तो है बखान्यो। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਸਾਜੀ ਨਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ। ਸਤਿਗੁਰਾਂ ਦੀ ਕਿਰਪਾ ਹੈ, ਗੁਰੂ ਰਾਮਦਾਸ ਸਾਹਿਬ ਜੀ ਦੀ ਬਖਸ਼ਿਸ਼ ਆ। We're blessed to be here together, sitting in Sri Guru Granth Sahib Ji's Niggi God in their sanctuary, to learn about Guru Ityas, to learn about the history of the Guru Sahibans, the Gurus, and the Sikh Panth, our community. So before we start the katha, sari sangat benti karda hai, haath jod ke, sees nava ke, by putting our hands together and bowing to Sri Guru Granth Sahib Ji, kirpa karke fateh di sanj pao, Guru ji kirpa, Vaheguru ji ka khalsa, Vaheguru ji ki fateh. So as we know, every week we go through, at this point, Sri Rehra Sahib Ji's katha, the meanings, the arth of Sri Rehra Sahib, which is the evening prayer, the evening bani for Sikh. And we're now coming towards the end of Sri Rehra Sahib. And just before we start the Gatha, I think we need to reflect why we read Rehra Sahib. We ask every time we read Rehra Sahib, in this age of Kaljug, in this dark age as we often call it, and we'll talk a little bit about that later, Ke, hey Maharaj, O Guru Nanak, O Guru Gobind Singh, protect me, keep me close. We ask for that rakhya, that protection, every time we read Sri Chaupai Sahib. And I keep reading my manchi sochda that if we want rakhya, protection for our families, for our spouse, our kids, our siblings, whoever it might be, we read Chaupai Sahib for them. I'm benti karda ha that as Sikh, we should at least read one Chaupai Sahib for the Panth, for the community, for the Chardi Kala, for the benefit of the whole community. And then read as many as you want for your family, your kids, for yourself. Because in this day and age, we all need that protection. In this Kaljug, as we call it, as Gurbani mentions, this dark age, where so many, we just need to put on the news to see what the crazy stuff that's happening. And we read Chaupai Sahib for that protection on every single day. So we started with Rehra Sahib as we're going through now. We're coming towards the end of Sri Chaupai Sahib, and we come at Savaiya. Now, I think it's worth, when we talk about, when we do this katha, we don't just do the meanings of Gurbani, but we also talk about history, we talk about references, where this Gurbani has come from, how do we know this was written by the Guru. There's a text called Sketch of the Sikh, or Sikhs as we would say it nowadays. It was written in 1821, so and it was actually based on his research in 1808. So that's about 100 years after Sri Guru Gobind Singh Ji left this planet, this world. And this author is a British guy, Malcolm something his name is. You can still buy it. The original first editions go for thousands of pounds, but you can buy a reprint of it. And in there he writes that Sikh Pantaje within the Sikh community. So he calls it a sketch of the Sikhs because he has an intention to write a bigger piece at some point when he returns back to Britain after he was governor of, I think it was Calcutta at that point, because the British had entered India at this point. And he writes in there that I'm going to write a very brief history of the Sikhs. It's only 40 odd pages, with the intention of writing a fuller account, his understanding, what he saw in Punjab, in India, of the Sikh religion. And in there he talks about Sikhan called Do Granthya, that the Sikhs have two Granths. They have two scriptures that they respect. The first, as always, is Sri Guru Granth Sahib Ji Maharaj, the King of Kings, the heart of a Sikh. And he also talks about the writings of Guru Gobind Singh Ji, and he calls it Dasam Padshah da Granth, was respected within the Sikh community just as much as well. So this is in 1808, 100 years after Guru Gobind Singh Ji passed away, left this world. Before Kavi Santokh Singh, before our own 1850s historians, Ratan Singh Pangu. It's quite fascinating to read that account. It's only,
50 odd pages. It's a very short account. And it's fascinating to read that and read the Sakhiyan written that we hear every day. The Cobra gave shade to Guru Nanak Dev Ji, all these Sakhiyan. It's fascinating to read those Sakhiyan written in a kind of almost a British twang by an historian in that point in time travelling throughout India. So this Bani of Guru Gobind Singh Ji, the Chaupai Sahib, we already talked about when it was written, how it was written, and all those details. But now we're just going to focus on the final bit of the Chaupai Sahib. And this is Paenge He Jab Te Tumre. Now, first of all, we have to understand how Guru Gobind Singh Ji writes Gurbani. Guru Gobind Singh Ji is what we call Kalam-e Tani, a mighty poet. And when he's writing Gurbani, he writes it in chal, he writes it to particular beats or rhythms. And this is a savaiya. A savaiya is a name of a chal. It's a way of singing it. You're going to have to pardon me, I'm not exactly a vocalist or a singer, and that's definitely not my talent. I don't think I've got that many talents, to be fair, and I think about it. But definitely singing is not one of my strengths. But ਜਿਹੜੀ ਸਵਈਏ ਦੀ ਚਾਲ ਹੁੰਦੀ ਹੈ ਨਾ, ਜਿਵੇਂ ਭਜੰਗੀ ਨੇ ਪੜਿਆ, ਮੈਂ ਇਹ ਵੀ ਬੇਨਤੀ ਕਰਾਂ ਨਾ, it's a lot of ਸਾਨੂੰ ਵੀ ਮਾਣ ਮਹਿਸੂਸ ਹੁੰਦਾ ਆ. ਆਪਣੇ ਨਵਰਾਜ ਸਿੰਘ, the young lad to the right of me, he's reading the part. He's been doing Gurbani Santya for 2 years with us now. He's been learning how to read Gurbani for 2 years. And this is the blessing of Gurbani, that once you read, you learn not just about how to read, we're trying to open the meanings for you. There's a huge emphasis on reading correctly. The arth, the meanings, what the Savaiya di Chal hai, all I had to say to him in the back, ke putra, Savaiya di Chal yaad hai? And he goes, Cheta. And then he read it in the Chal that it's supposed to be read. He's a little bit nervous, Bachara, but he read it in the correct Chal. Savaiya di Chal, Chal means a rhythm, a particular way of singing, a beat to it. And when some of the singers here and learn Santya and they come here as well, often people like me think, oh, I've got Santya today, brownie, which come karke, 6 baje kam chhad ke, which Wembley the gaddi chala ke, ithe auna, trying to get it for 6:15, beat the clock every week. But then when you see the commitment of some of the students, it pushes you to come, it pushes me to come to teach every week. There's a young lad, he's got his haircut and everything, and he's been coming for 2 years straight. Bachare nu na, I'm not knocking him, only koi shaan de khilaf nahi labz bolda, I'm not knocking him. In fact, I'm showing you, I wish I had that sort of resilience. So every week he comes, he's brought up probably in a typical Punjabi middle class family where we don't teach our kids Punjabi. So he's not had no Punjabi background, don't think he ever spoke any word of Punjabi of any significance. But his commitment to learn Gurbani, I was just amazed. I'm thinking how brilliant that is. Every week, he may miss a week here and there, but he keeps coming back. And it's not his strength, but he keeps coming back. So I think the first step to taking Sikhi serious, to learning about Gurbani, is coming to Santya. That's one of the key steps. Every Wednesday, 6 to 7, we have a kind of a kids and teenagers class. Then about 6:45 to about 7:30 is an adult class. So if you haven't done Santya, if you haven't started, do come along. A couple of the singers do teach it. So as I was saying, Savaiya di Chal hundi is a way of singing it. It doesn't matter what Savaiya. So the Savaiya is Paenge He Jab Te Tumre Tab Te Kau Aankh Tere Nahi Aaneo. So that's the Savaiya we're reading now. But it could be any Savaiya. Sravag Suddha Samuh Se Daan Ke Dekh Firyo Kar Jog Jati Ke. That's the Savaiya we read every day in Nitnem. In Eko Ankar Sadhguru Prasad Twa Prasad Savaiye. Dinan ki pratpal kar nit sant ubaran ganiman gara. That's Dinan ki pratpal kar rogan te. Either gai jao Savaiye, any Savaiye is said in the same way. Rogan te ar sogan te jal jogan te baho pant bachave. Jagat jot Jiravarji Savaiye Chaklo from Guru Gobind Singh Ji Bani. They're all read in the same chal. And sometimes when you're reading Gurbani, we don't know where the Vishram, the pauses are, but reading it in the correct chal, by reading it in the correct beat, you can then apply the pauses correctly, so you're reading and saying it correctly. So Savaiya is a chal, and now Guru Gobind Singh Ji writes Savaiya, and this Savaiya comes at the end of a Bani called Rama Avatar. So where Guru Gobind Singh Ji, I think last week Bhajan Mohan Singh described and talked about how Guru Gobind Singh Ji writes about all the reincarnations of Vishnu. Not for practice of faith or we believe in them or anything or any significance, but to tell the Sikh that they existed of some way, shape or form, and this is how you can learn about what they did, what their essence was. And at the end of it, Guru Gobind Singh Ji gives the same conclusion that they've been giving at numerous points. That I don't believe in these deities or these holy
semi-gods or demigods. But he gives the same conclusion that they did exist, or they were something to learn from. There's something we can take away from this. So in the first part of this savaiya, Dhan Guru Gobind Singh Ji says, "Paayen gahe jab te tumre, tab te kahun aankh tare nahi aaneo." That since, and I think the key word here is jab. Jab means when. So sometimes we read the English translations and we go, "Oh, since I was, come on this, we don't believe in Ram, Rahim, Quran, we don't believe in the Quran, we don't believe in the Purans." But the key word over here, and the essence of everything, is jab, is when. It's not just a case of saying, "Eh sahi ya, eh galat ya, we don't agree with this, we like this, we don't like this." But the Guru puts a stamp of one word, jab. When I have come into your sanctuary. Paayen gahe jab te tumre. Paayen means feet. Gahe, I've gone into. Jab te tumre. Since I've gone into your sanctuary, I've held on to your feet, Guru Gobind Singh Ji. Tab te kau aankh nahi tere nahi aanyo. Then since then, I don't even consider anything else. I don't need to consider any other way of living, thinking, breathing, because I've now got your feet. I've attached myself to you. There's a couple of different Artha translations our scholars have done of this, and I just want to share them with you. The first is whose feet? Ultimately, we always attach ourselves to Guru Granth Sahib Ji's feet. Metaphorically speaking, to the Guru. Jabate, paayenge hai jabate tumre. Since I've attached myself to Sri Guru Granth Sahib Ji, that's whose feet we're talking about. The second thing is what about these feet? Why do I no longer care about anything else? Why am I now, since I've come onto Guru Granth Sahib Ji's feet, why do I no longer give a hell about existing about the Hindus, Muslims, whatever you want to call them, the influences? And Guru Sahib Ji says, "Sabbe thok prapate je aave ek hath." That once you have something big in your hand, and an example one of the scholars often give is, imagine if you're super rich, right? You're super rich. Does a random bloke on the street, does he bother you? No. A random arm banda bothers you not. Why? He's not a threat to you. And neither is he your friend. So you just don't care. And that's the same thing here, that once we have the Guru in our life, nothing bothers us. Other religions, we don't feel threatened or intimidated by other religions. We think, "Oh, we don't know enough," and we feel intimidated to talk about religion or faith or anything. Well, sometimes we think we have to please people. And we've got to please people. Yeah, we're the Sikhs, we give langar out, come and eat langar, iddan karo, let me feed you langar as well, even though you're earning 100k, I need to give you a free meal. Some do often try and please, over please, and try and suck up a bit too much. So, na assi kis nu intimidate karde hain, or do I feel intimidated because I'm so pakka, so confirmed in my belief that I don't feel like I need to suck up to anyone or please anyone. Neither do I feel like I need to feel intimidated if an Islamic person or Christian or Hindu person comes up and starts talking religion. I don't need to crumble. Why? Paayen jabate. Because since that time I've attached myself, I started learning about Sikhi, I've become comfortable within my own skin, within my own character, within my own belief. So that's one arth, one meaning our saints do. The second arth they often give is paayenge jabate tumre. That we can apply this principle to our life and our commitments in our life, to our relationships in our life. As I have now confirmed and committed to my spouse, my children, whatever it might be, I'm never then ever, because the second part of the pankti I should explain is that I don't even look at anybody else. I don't even consider them. They're not even worthy of me thinking about them. That I don't need to look at them in the eye of envy or anything. And the same way, once we commit to our relationships, our spouse, our kids, our family, then at those points, I don't ever consider anybody else. I just remain committed to my spouse and my family. I'm just going off the point a little bit because I think we always need to be hearing this. Is in Gurbani Part Darpan, which is an important text that we often read to learn about Gurbani. They talk about spouse and talk about relationships. And they use this one pankti from Sri Guru Granth Sahib Ji, from Guru Arjan Dev Ji.
And this is what we all aspire, and this is what we should be with our spouses and our family. Is jekar gah hai pyarade, tud na choda mool, har chodan se durjana, parhe dojak ke sool. They say that this is what a relationship is about. Vadde Sant Gyani Gurbachan Singh Ji would say that the woman is making a commitment to her husband, saying, jekar gah hai pyarade, tud na choda mool. This is firstly always said from us to Guru Granth Sahib Ji. The second application is on a worldly sense. Now you're saying to our spouse and how commitment we should be is that the woman is saying, jekar gah hai pyarade, tod na choda mool. That now your palla has been given to me. Jekar gah hai pyarade. Oh my beloved, your palla has been given to me and my palla has been passed to you. Tod na choda mool. That will never leave your side. Through dukh, sukh, hardships, good times, bad times, jo marji hove, I will never leave your side. That's what we're saying to the Guru. That's what we're saying in our relationships. And then the husband replies back, Har chodan se durjana, padhe dojak ke sool. That if I ever leave your side, the husband is saying to his spouse, to his woman, to his wife, I should say, Har chodan se durjana, padhe dojak ke sool. That forsaking you and going towards evil, I'm only destined to go to hell. So the Guru Gobind Singh Ji Maharaj over here is re-emphasizing the importance of our relationships with the Guru as our commitment to the Guru. Now, once we have that commitment to the Guru, once we experience the Guru's bliss, then nobody ever threatens or intimidates us. We don't feel intimidated or need to suck up to people. And that's the difference between, I often look at people who sometimes even in our media, when we get Sikhs on media, it's almost this kind of way of over-apologizing, don't we? We over-apologize for everything. Someone once said to me at work, if you look at people and talk to them, they'll just be apologizing for everything. Sorry for existing, sorry for this, sorry that. That's how we've become. I'm not saying don't apologize. You don't apologize when you need to. But we've almost been apologetic for existing, for being inconvenienced, for having a beard, for having anything. That's what we need the confidence to be able to stand our ground, be respectful, but still be firm and committed in our beliefs. So, I'm going to keep going on because it's already 10 past. Next Bhakti Maharaj says that that from the moment I've committed myself to the Guru's path, I've learned about the Guru's greatness, I've experienced the Guru's greatness, from that point onwards, Guru Gobind Singh Ji is saying that I don't need to look at anybody else. I've never considered anyone else. Ram Rahim Puran Quran Anek Kahamat Ek Na Manyo. And then Guru Gobind Singh Ji says, once I've come onto the path of your path, Ram Rahim Puran Quran. It's the same point they've made on a number of different points throughout the Katha. That Ram Chandra Ji from the Hindu faith. Rahim is a name of one of the X amount of names that Muslims have for God. Ram Rahim, Allah. Quran Puran meaning the Hindu text. Puran is just one of many Hindu texts, inclusive of all the Simritis, the Veds, all of them. Quran, that includes the Abrahamic religions, that'd be the Bible, the Quran, anything from that lineage. Anek kah mat ek na manyo. There's plenty of them. There's plenty of other scriptures. Guru Gobind Singh Ji says, mat, but, ek na manyo. I don't consider any of them to be on par with the words of Vaheguru themselves. I do not consider, loads of them exist. I'm not even rejecting them. I'm just not accepting them either. They may exist. There may be something of value in them. But I'm not saying I confirm their beliefs. I don't believe in them. I'm not accepting them. Now, the great thing about Gurbani is, if you change the Vishram, you get a slightly different meaning. And this is something so applicable today. So, Ram Rahim Puran Quran. And Nek Kah, that's how I did it first. Then Mat Ek Na Manyo. I put the Mat in the second half of the line. And it means that there's loads of them, but I don't believe in any of them. I don't accept any of them. But if you put the word mat and you put it on with Anek Kah Mat, the translation changes ever slightly. This is the greatness of Guru Gobind Singh Ji. Oi labzan different meanings out of those same words. So Ram Rahim Puran Quran, Ram Chandra Rahim Allah Puran Quran. I don't accept any of these. Anek Kah Mat. What does that mean? Anek means countless. Kah means speaking. Mat means intellects. Ek na manyo. I don't actually believe in any of these intellects. These people coming out saying iddan karo, karo. And I often just when I was thinking, it randomly came to my brain. I started Googling it and went down a rabbit hole. And there's this one lady, and this is why
Gurbani is Jogo Jogatal. When we say that, that means Gurbani is eternal and it's truthful. It was truthful in 1708. It was truthful in 15 or 1600s. It's truthful today. It was truthful yesterday. And it will be 100% such tomorrow as well. But these aneka kehe mat, these different types of mat intellects that people come out with, wisdom all of a sudden, asi only mande. And this is the thing, I went down a rabbit hole just literally an hour ago. There's someone called Bella Gibson. Some of you may have heard of her. An influencer, a celebrity kehlo. And what she came out and did, and I think I might have spoken about this before, is one loki piche late, anek kehe mat. These are the influences we're talking about. Those people who say, follow me. Well, we don't know them. We don't know what their objectives are, but we believe them. We think they're great. We even endorse them. To the same point, we might even start sticking up for them. ਉਹ ਰਸ ਬਰਾੜ ਦਾ ਇਸ਼ੂ ਦੇਖ ਲਓ ਉਹ ਕਿਹੜਾ ਚਾਚੇ ਦਾ ਮੁੰਡਾ ਲੱਗਦਾ ਸਾਡਾ ਤਾਂ ਉਹਨੂੰ ਚੱਕੀ ਜਾਂਦੇ ਨੇ ਇਹ ਬੰਦਾ ਠੀਕ ਹੈ ਬੰਦਾ ਗਲਤ ਆ what do we know ਉਹ ਆਪਣੇ ਕੰਮ ਕਰਦਾ ਆ we don't really know him what he gets up to. They're saying this lady called Bella Gibson, she shot up to fame, hundreds of thousands of followers in the 2010-14 region. ਉਹ ਕੀ ਕਰਦੀ ਸੀ ਨਾ ਉਹ ਕਹਿੰਦੀ that I had cancer ਮੈਂ ਜੂਸ ਪੀ ਕੇ ਨਾ ਮੈਂ ਠੀਕ ਹੋ ਗਈ. I'm not joking, this is her, this whole court study. She goes, I had cancer and I used to drink these smoothies and stuff. मैं भी smoothie पींदा I'm not against smoothies by the way ना कोई कहे smoothie दे खंडन करदा गोदरे तो I'm not knocking smoothies पियो राज के पियो जो मर्जी पियो. But she basically on the whole thing saying I was cured from cancer juice पी के फलाने recipe book भी छपाती Instagram pages. I think in the Cosmopolitan they were saying the most influential woman of 2014. Sada bakwas, all nonsense. Na koi cancer, na koi juice. Anek kehe mat. Idan de patheri aunde ya. Batheri aake chakke apne gallan karde. Main cancer da si idda ya, oh ya, eh ya, falana tankra. There's so many people saying so many things in this day and age, especially in this Instagram, you know, wisdom age, or where everything you know is on Instagram. All our knowledge is from Instagram, or Twitter, or TikTok, whatever it might be. Is it batheri aunde ya, batheri jande ya? For Gurbani, the Guru Shabad will continue to save people, will continue to save us. Jere lar lag jande, they start believing and jump and start doing the Simran. And then those bachare jere inna de lag jande ya, oh ape pata lag janda ya, takke kha ke, get pushed around from pillar to post, and they realize, you know what, Mata Kamala si maure guy gaya, I even shared a post, told other people to drink those smoothies. But think about the impact. She was fined like £500,000, right, or Australian dollars. But think about the impact that she had, that people started believing her and just start drinking smoothies and not going for chemotherapy, whatever. Again, I'm not a doctor here. I'm not saying what you should and shouldn't do, because I know my remit. But I'm just saying that those who started believing her, and started believing her wisdom, and lost their spouse, lost their husband, wife, child, father, look at those people, how broken they are. So, मैं बेनती कर रहा सी अनेक कहे मत बथेरे लोकी अनेक means countless बथेरे लोकी आ जो अपनी मत नू अगे रखदे आ say listen to me, look at me, I all know everything. पर एक ना मानियो पर मैं इन्हां विचों नहीं किस नू मानदा मैं सिर्फ ते सिर्फ गुरु च भरोसा रखदा आ. सिमरत शास्त्र वेद सब बहु भेद कहाँ हम एक ना जानियो. So महाराज गुरु गोबिंद सिंह जी कहंदे ने कि सिमरत शास्त्र वेद सब है. That Simritiyan, the Simrita, the Hindu text, Shastra, the Hindu knowledgeable text, Ved, Sabha, all the Veds, so all the texts in the Hindu religion, Baho Ped ka hai, oh bariyan gallan kar de, say lots and lots of things. Ped means mysteries and secrets, they talk about lots of things. Hum ek na janiyo. Look at the wording, the choice of Guru Gobind Singh Ji's choice of words. They could have said, Ma ek na maniyo, they could have said, I don't. But they've used the word hum. Hum is plural for we. Who are we? Me, you, our husbands, our wives, our families. We are those people. We are those hum. Hum ek na janyo. So I don't recognize any of these. They might be good in them. ठीक है, लगे रहो. पर Guru Sikh वास्ते Gurbani हटा लिया. For us, Gurbani is everything. The Guru's wisdom is everything. So a problem in our house, we come to the Guru's darbar. And I often say to people, na, to see, come during the day, when it's quiet, and just sit here. Tell the Guru your problems. Guru something, and the Guru will help. There's no need to just
ਚੀਕਾਂ ਮਾਰਨੀ ਇੱਥੇ ਆ ਕੇ ਦੀਵਾਨਾਂ 'ਚ। ਇਫ ਯੂ ਨੀਡ ਪੀਸ, ਗੁਰਦੁਆਰੇ ਆ ਕੇ ਆਪਣਾ ਸੁੱਖ ਸਕੂਨ ਮਹਿਸੂਸ ਕਰ ਲਓ। No need to just sit there. Again, I'm not against anything in particular, but try it. Come to the Gurdwara. Don't worry about the committee. Don't worry about the prashad being hot or cold. Prashad na hi leo, but just sit. Stop. Baih ke dekh lo na, Guru kinni kirpa karda hai, how to get the Guru's blessings. So, hum, use of the word hum means we, collectively, the plural, all of us. Ek na janeo, asi nahi mande. ਸ੍ਰੀ ਅਸਪਾਨ ਕਿਰਪਾ ਤੁਮਰੀ ਕਰ, ਮੈਂ ਨਾ ਕਹਿਓ ਸਭ ਤੋਹੇ ਬਖਾਨਿਓ। And then ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਕਿ ਸ੍ਰੀ ਅਸਪਾਨ ਕਿਰਪਾ ਤੁਮਰੀ ਕਰ। We are a warrior race. Sri Aspan. Guru Gobind Singh Ji is describing Vaheguru how? Aspan, the one that has wields a sword, the one who has a sword in his hand. Sri Aspan kripa tumri kar. I seek only your blessings. I seek only your bhavana, faith and love for you. Mana kaheo sab tohe bakhaneo. That what can I describe of your power and your ability? Main kinna kahi jawa? How can I put a limit on you? Because you're the only one I believe. And only through experience can I understand this. And dekha hi pravan, that those experiences see the impact. And often, just on Tuesday, one of the boxing teachers took Amrit, and I was there speaking to the boxing kids, and I said to them really simply, okay, if you want to know what the Guru's blessings are, it's not my place to say, just look at your boxing teacher's life. Ask him one day how difficult, what he's seen or what he's been, the places he's been, the dark places. And you ask what the Guru's blessings are, that's what the Guru's blessings are. Okay, only those people who've seen it, been through it, will they understand. Mere vangu jinu marji kahi jave, born in a middle class family. I'm not really born in a middle class family, by the way, working class, in the core. But our kids are all middle class kids. We don't know what dukh is, we don't know what difficult times are. We're just born in luxury, born in 4-bedroom houses with big gardens. But jinane has seen those difficult times from their own decisions, not just from circumstances, their own decisions, the bad decisions. Unapucho Hasiki saved them. So, Mana Kahel Sabatohe Bakanyo, how can I speak of your greatness? Dohra is a chant. So now Guru Gobind Singh finished the Savaiya and they started Dohra. Dohra is 2 panktiyan come at a time, and both of these panktiyan rhyme at the end. There's another chant called Sorata, and this is how great Guru Gobind Singh Ji is. They've made the middle word rhyme throughout the chant. In a Dohra, the final word rhymes throughout the chant, and it's sang in this way. Paroji. And Guru Gobind Singh Ji, at the end of writing Rama Avatar, they said, they put their hands together and said, Hey Guru Granth Sahib Ji, Tan, Hey Guru Gobind Singh Ji, Hey Guru Granth Sahib Ji Maharaj, Guru Gobind Singh Ji is saying, Hey Vaheguru, ki sagala dwar ko chhad ke. We often sing this. Sagala means all, dwar means doors. That I've left all other doors. The religious doors, influencer doors, because influence is a religion now, if you think about it. That's what it is. Influencers, religion, everything. I've left everything. Sagala dwaraka chhadke. Main sare darwaje chhadte. Gahyo tuharo dwar. I've come now to your door. I've tried it. Some people try everything. Sanjanel Singh used to say, jire Ganga nu jande ya, oh na rakh lende apna Gangaram. ਜਿਹੜੇ ਜਮਨਾ ਨੂੰ ਜਾਂਦੇ ਉਹ ਜਮਨਾ ਨਾਂ ਰੱਖ ਲੈਂਦੇ ਆ ਆਪਣੇ ਸਿੱਖਾਂ ਦੀ ਗੱਲ ਕਰਦੇ ਸੀ ਤੇ ਸੰਜਨੈ ਸਿੰਘ ਜੀ ਸਿੰਘ ਕਥਾ ਕਿ ਸਾਡੇ ਅੱਜ ਕੱਲ ਸਿੱਖ ਇੰਨੇ ਢਿੱਲੇ ਆ ਨਾ ਮੈਂ I had a colleague at work once ਆਪਣੀ ਪੰਜਾਬਣ ਕਹਿ ਲਓ ਦਿੱਲੀ ਦੀ ਪੰਜਾਬ ਸਿੱਖ ਸੀ ਪਿਸ਼ੋਕਰ ਪੰਜਾਬ ਦਾ and ਗੱਲ ਕਰਦੀ ਸੀ we talking it was me a senior colleague a Muslim guy ਅਸੀਂ 3 ਜਣੇ ਬੈਠੇ ਸੀ ਗੱਲਾਂ ਧਰਮ ਦੀ ਗੱਲਾਂ ਸ਼ੁਰੂ ਹੋ ਗਈਆਂ ਮੈਨੂੰ ਚੇਤਾ ਹੈ ਜੀ ਵੀ ਉਹ ਪੰਜਾਬ ਦਾ ਮੁਸਲਮਾਨ ਸੀ ਗੁਰੂ ਨਾਨਕ ਜੀ ਬੜੀ ਪ੍ਰੇਮ ਸ਼ਰਧਾ ਰੱਖਦਾ ਸੀ ਵੈਰੀ ਰਿਸਪੈਕਟਫੁਲ ਟੂ ਗੁਰੂ ਨਾਨਕ ਦੇਵ ਜੀ ਅਸੀਂ ਪੰਜਾਬੀ 'ਚ ਗੱਲ ਕਰ ਰਹੇ ਸੀ ਕਹਿੰਦੇ ਤੁਹਾਡੇ ਸਿੱਖਾਂ 'ਚ ਜਿਹੜੇ ਹੈਗੇ ਪੱਕੇ ਉਹ ਹੈਗੇ ਪੱਕੇ ਕਹਿੰਦਾ ਕਿ ਜੇ ਸਾਡੇ ਵਾਂਗੂ ਆ ਆਮ ਮੁਸਲਮਾਨਾਂ ਵਾਂਗੂ you're like a normal Muslim you're faithful and you know what you believe and if you can't believe it that's fine but at least you know what you believe ਵਿੱਚ ਆਪਣੀ ਉਹ ਇੱਕ ਆਂਟੀ ਸੀ ਉਹ ਵੀ ਟੀਚਰ ਸੀ ਉਹ ਕਹਿੰਦੀ ਨਹੀਂ ਅਸੀਂ ਤਾਂ ਸਾਰੇ ਪਾਸੇ ਜਾਂਦੇ ਆ ਮੰਦਰਾਂ ਨੂੰ ਵੀ ਜਾਂਦੇ ਆ ਇੱਥੇ ਵੀ ਜਾਂਦੇ ਆ ਬਸ ਜੇ ਲੋੜ ਪੈ ਮਸੀਤ 'ਤੇ ਵੀ ਚੱਲ ਜਾਓਗੇ ਅਗਲਾ ਦੇਖੋ ਹੈ ਨਾ this is what we've lost and almost over apologizing again that she more felt like she had to say ਅਸੀਂ ਮਸੀਤ ਨੂੰ ਵੀ ਮੰਨਦੇ ਆ we believe in the mosque as well
Mandiran to jande hi hai. The point I'm trying to make is that's how we've become. We've just become like this wishy-washy people that just want to give everyone langar all the time. And that's what we've become. Say, ban ge bas langar se kaun joge reh gaye. But Guru Gobind Singh Ji is saying, ki geho to haro dwar, that I've come to your door and I've committed to your door. मैं इत्थे आया आप जी दे चरना च ਅਸੀਂ ਹੋਰ ਕੋਈ ਲੋੜ ਨਹੀਂ ਸਾਨੂੰ ਹੋਰ ਕਿੱਥੇ ਜਾਣ ਦੀ ਹੋਰ ਕਿਸੇ ਦਰਵਾਜ਼ੇ ਖੜਕਾਉਣ ਦੀ to knock on other people's doors. And I often think, why do we need this door? It's a lovely pankti by Bhagat Kabir ji. I'm just going to finish off. ਮੈਂ ਕਿਹਾ 35 ਤੱਕ ਸਾਡੀ ਕਥਾ ਚੱਲਦੀ ਆ. About 10 minutes. There's a lovely pankti by Bhagat Kabir ji. There's two panktiyan they say, one after another. They say कि कबीर थोड़े जल माछली झीवर मेलियो जाल. That Bhagat Kabir ji says that there's a fish and it's never been caught. It swims all throughout the ocean. Bara khoshiya, very happy. Some people think, I'm going to catch a fish. This one fish has always avoided the jal, the net of a chivar, which is of a fisherman. And eh tog naina ka chute hai, fir kar samund samal. That somehow that fish then ended up from an ocean to a lake, and that lake dried up. And that same fish that had so much man, so much akkar, that no one's ever caught me, the lake dried up. As a result, the fish died and no one was interested. They catch it fresh, if you see a dead fish, no one will think, oh, let me yam this, let me taste it. We look at it differently, right? So, the Bhagat Kabir ji says, that fish was one happier if it just stayed in the ocean. But instead, because of its desires to see the tamasha of the world, he said, let me just go further and further, further and further, end from a river to a lake, whatever, and it ends up in a place that dries out. And that's how our historians may talk about this. They say, that ocean is the Guru's house. That when we live within the Guru's remit, ਅਸੀਂ ਠੀਕ ਹਾਂ. But then ਜਦੋਂ ਅਸੀਂ ਚੱਲ ਜਾਂਦੇ ਦੁਨੀਆ ਦੇ ਤਮਾਸ਼ਿਆਂ ਵੱਲ, Bella Gibson ਦੇ ਇਨਫਲੂਐਂਸਰਾਂ ਵੱਲ, and that's when we slowly start drawing out our faith. And then we become like that fish who doesn't know who they are, sok dries out and eventually dies and no one's interested. It was someone's funeral on Friday, by Keval Singh. I didn't get a chance to come. But he's just a normal Punjabi bloke. Seva karda si Godre ch bachne kirtan sunaunda si, right? Passed away. Sangat came from near and far to pay the respects. ਮੇਰੇ ਵਾਂਗੂ ਬੰਦਾ ਮਰ ਜਾਵੇ ਕਿਸੇ ਨੇ ਪੁੱਛਣਾ ਆਪਣੀ ਭਰਾ ਜਾਵੇ ਨਹੀਂ ਠੀਕ ਆ brother comes in ਨਹੀਂ ਠੀਕ ਆ ਕਦ ਕੀ ਆ ਐਸਾ ਵੀ ਸੁੱਕ ਜਾਂਦੇ ਇਕੱਲੇ ਹੀ ਮਰ ਜਾਂਦੇ ਆ ਵੱਡੇ ਵੱਡੇ ਘਰਾਂ 'ਚ ਇਕੱਲੇ ਮਰ ਜਾਂਦੇ ਆ because we leave the ocean of our families of the Guru's house. And then someone will say, okay, and then someone said about the Kabir ji, but the ocean is khara, the ocean is salty. If you ever have ocean water, you jump in a kayak or something and you swallow a little bit of pani, you think this is salty, ਇਹ ਤਾਂ ਪੀਵ ਨਹੀਂ ਹੁੰਦਾ. And so someone said about the Kabir ji ਕਿ ਭਗਤ ਜੀ ਜਿਹੜਾ ਸਮੁੰਦਰ ਦਾ ਪਾਣੀ ਉਹ ਖਾਰਾ ਹੁੰਦਾ ਆ it's salty ਉਹ ਪੀ ਕੇ ਕੀ ਕਰਨਾ ਆ what am I going to do about drinking that? Then Bhagat Kabir ji replies, ਕਬੀਰ ਸਮੁੰਦਰ ਨਾ ਛੋੜੀ ਹੈ ਜੋ ਅਤ ਖਾਰਾ ਹੋਏ. That Kabir ji is saying that, you know what, I'll never leave the ocean despite it being a little bit sour. And then they say ਪੋਖਰ ਢੂਡ ਤੇ ਪਲੋ ਨਾ ਕਹਿ ਹੈ ਕੋਈ. Because otherwise what happens, there's two things to learn from here. First, ocean is sour. I'm not trying to convince people, oh, mithaya. I'm not convincing you sweet. But that sourness in the Guru's house is the Guru's discipline, which isn't easy. And pucho jere case rakhde ya jobban te jande kirpan na pa ke awesome. It's not easy. But we know the Guru protects us. So we continue. We believe in the Guru's power. It's not easy to go into, I felt like I went to Germany 2 weeks off. I was the only apna there. I was the only Sardar in the whole of Germany. That's how it feels like. But it's not easy standing out. It's not easy going through security and being told, you know what, geezer, you need to go to the side, we need to pat you down. It's not easy. But that protects us. That rehat, that discipline the Guru gives us, it protects us from doing crazy stuff, from losing it, from laying our hair down, as they say. The Guru Sikhi protects us, even though it might be a little bit sour to digest, a bit difficult, but the Guru Sikhi are waking up, doing our Simran, waking up, reading our Japji Sahib, that protects us. This is our protection. Otherwise, pokar toodate, palo na kah hai koi. Kabir ji says, otherwise what ends up happening?
and I'm going here, I'll go there, I'll go everywhere, and people just say ਦੇਖ ਲੈ ਪਾਗਲ ਹੈ ਉੱਦਾਂ ਹੀ ਫਿਰੀ ਜਾਂਦਾ ਆ ਕਦੇ ਇੱਥੇ ਚੱਲ ਜਾਂਦਾ ਕਦੇ ਉੱਥੇ ਚੱਲ ਜਾਂਦਾ ਆ ਉੱਦਾਂ ਹੀ ਘਵਾਈ ਜਾਂਦਾ ਸੈਰ he's got no commitment and we see people like that ਕਦੇ ਇੱਥੇ ਚੱਲ ਜਾਂਦੇ ਇੱਥੇ ਨੱਠ ਜਾਂਦੇ ਇੱਥੇ ਨੱਠ ਜਾਂਦੇ ਆ ਘਰ ਬਹਿ ਨਹੀਂ ਹੁੰਦਾ I don't mean it literally but you get what I'm trying to say as well and no one respects and that's what Kabir ji is saying so point I was trying to make was that the Guru's house in the Guru's house that samundar that ocean is the Guru and that's the door we never leave and we sometimes think what is that door like and I was just reading a couple of from Guru Tegh Bahadur ji's ityas the history of Guru Tegh Bahadur and so if you ever want to know what the Guru is like why we never leave the Guru what the power of the Guru is we read our history and I was just reading Guru Tegh Bahadur ji's ityas and one of our ityaskar and this is their writings they write this is why we never leave the Guru this is how great the Guru is I'm just going to read you the lines from history to get droga jail te ne neen 3 divas guru ko ghana kasht deya that for 3 whole days the Guru was tortured 3 ਦਿਨਾਂ ਵਾਸਤੇ ਬਦਨ ਔਰ ਸੀਸ ਤੇ ਗਰਮ ਰੇਤ ਪਾਈ ਗਈ ਜਿਸਮ ਸਾਰਾ ਛਾਲੇ ਛਾਲੇ ਹੋ ਗਿਆ that for 3 whole days they put hot sand on the Guru's body we should don't ever leave the Guru because the Guru is capable of doing these kautaks, these miracles, of saving us in the same way. They put garam reet, sand on their whole body. Shale shale ho gaya. So the reflection here. Whole body is full of shale. Hanu ek pair se shala pay jave na. We get a bit of kind of foot, we feel the pain. Satguru paane ko manna. That the Satguru lived in the Vaheguru's hukum no matter what. Wo paane che rahe. Sari Qazi 3 divas aata raha. Every day the Qazi came to ask Guru Gobind Singh, Guru Tegh Bahadur ji to convert, to accept the conditions. Isse Guru ji ko bulana chaha, aage se Guru ji nahi bole. The Guru ignored him. They had the whole mind fixed to Vaheguru. Chauthe divas, the 4th day, tham tapai ke ina putha karke iske saath laya gaya. They took Guru Tegh Bahadur Sahib ji and put the body on an immense pile of fire. Guru ji ne mukh thi kai bachan nahi kaha. The Guru never spoke from his mouth. Panchme daho mangasar sudhi panchmi tije pehar veerwar ke divas on the Thursday and they gave the date of that. Guru ji ko kotwali se bahar throte ke neech leanda gaya teene sikh inke gail gaye. That then they were brought out in front of everyone after having hot sand poured on them. Sara sari shale shale ho gaya. Whole body was burnt. They were then put on a burning hot plate. And then Guru Tegh Bahadur Sahib is brought out in front of everyone. This is what our historians are saying, how great. When we say, Sagla dwar ko chhad ke, gahe ho toharo dwar, that this is the door we're holding on to. That's the power we're harnessing. So I'll keep reading this. Sahi Gaji ne prathame in 3 sikhon ko fatwa diya. कहा यह तीनों इसको साथी इसके सामने मार दे जाए इतिहासकार is writing that these 3 Sikhs of the Guru not forced to be there they could have opted out at any point this is who our Pashokra our history is these people were put in front of Guru Sahib by Dayala ji by Sati Das by Mati Das put in front of Guru Tegh Bahadur Sahib and they said to Guru Tegh Bahadur Sahib ji now convert or we're going to kill these 3 all 3 of them had the option to convert and leave but all 3 of them were committed. This is the ocean of the Guru. This is how great our Guru is, that no matter what happens, I keep reading this, agar fir na manna ta is vi agle jahannam door le diya jaye, that if he still doesn't believe it or accept our conditions, then he will be killed. Aval Dayal Das ke ek rijte dege mein band karke mara. They put by Dayal Das, this is our history, this is our historians writing this in the 1800s. That they put by the Allah in a cauldron of boiling hot water and then shut the lid. Band karke mara and they killed by the Allah ji. Iske baad after this Mati Das ko agle gail chira gaya. After that, what did by Mati Das? They cut him alive. This is our Pashoka. This is our history. When we talk about man, we talk about who we are. This is who we are. Bhai Mati Das was sawn in half. Again, Uprant Guru Ji ke tije sathi, the third companion, Sati Das ko rui mein valed jinda jalai diya. They wrapped him up in cotton, in rui, and burned him alive. This is our history. This is our Guru. These are our brothers. So when we say Sagal Dwar ko chhad ke gahe ho toharo dwar, we're saying, you know what? We've experienced all of that.
as a community, and we are still committed to our Guru. There are people still willing to go to those lengths to this day to show their commitment to the Guru. Sagla dwar ko chhad ke, I've seen, tasted everywhere. Akhi dekhna rajjiya, bahut rang tamase. That these eyes have not been satisfied from all the tamashe, of all the games, all the influences, Instagram, TikTok, jo marji lao. Akhi dekhna rajjiya, but the akkha rajjiya nahi. We're still sitting there scrolling through our phones. Still sitting there looking for the next TikTok video. Me as well. Oh, not TikTok though. That's really bad. So we're still going through the same cycle. Akhi dekhna rajjiyan, bahut rang tamase. We're never satisfied. So Maharaj kehndे ने कि सगल द्वार को छाड़ के I've left every other door, I've come to your door. ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ And this is the bੇਨਤੀ we say to Guru Gobind Singh Ji Maharaj, that ਬਾਹੇ ਗਹੇ ਕੀ ਲਾਜ ਆਸ ਕੇ हे Guru Gobind Singh Ji, please hold me from my arm. ਮੇਰੀ ਤੁਸੀਂ ਬਾਹ ਫੜ ਕੇ ਰੱਖੋ. Hold me from my arm. ਲਾਜ ਆਸ, ਸਾਡੀ ਲਾਜ, ਸਾਡੀ ਇੱਜ਼ਤ, keep our honor intact. Gobind Das Tohar, that we, there's do arth Mahapurukhah ne kite, there's two different meanings. The first is Guru Gobind Singh Ji speaking from themselves and saying, Gobind Das Tohar, Guru Gobind Singh Ji, me, is to Vaheguru, your servant. And from us, another meaning of this is Gobind Das Tohar, ke hey Guru Gobind Singh Ji, asi thwade das, and we're your servants. Das means servant. Bahenge hai ki laaj yas, hold me from my arm, keep intact my honor, and make me your slave, Guru Gobind Singh Ji. That's all I ask for. So we're going to end promptly on time at 35. So pull Lachok and Khima. Forgive me if I said anything wrong. As the Ekawali Sare no benti na, everyone, let's read the Savaya all together. In Chal, ਅਸੀਂ ਸਾਰਿਆਂ ਨੂੰ ਬੇਨਤੀ ਨਾਲ ਗਾਉਣਾ ਆ. ਇੱਥੇ ਨਾ ਮੈਂ ਗਾਉਣਾ ਨਾ ਸਿੰਘ ਨਹੀਂ, ਜੇ ਕੋਈ ਸਤ ਸਿੰਘ ਤਾਂ ਚੱਲ ਗਾ ਲੈਂਦਾ ਵਿਚਾਰਾ. ਇਹਨੂੰ ਮੈਂ ਕੀ ਕਹਿ, ਮੈਂ ਤਾਂ ਡਰਿਆ, ਤੂੰ ਲਾਗੇ ਹੋ ਕੇ ਗਾ ਲਾ. ਪਰ ਸਾਕੋ ਤਾਂ ਗਾ ਵੀ ਨਹੀਂ ਹੁੰਦਾ, ਅਸੀਂ ਉੱਦਾਂ ਹੀ ਗਾਈ ਜਾਂਦੇ ਕਮਲਿਆਂ ਵਾਂਗੂ. ਤੁਸੀਂ ਵੀ ਨਾਲ ਜ਼ਰੂਰ ਗਾਉਣਾ. Sing along as well, all of us together. ਕਰੋ ਜੀ ਕਿਰਪਾ. ਗਹੇ ਜਬ ਤੇ ਤੁਮਰੇ ਤਬ ਤੇ ਕਉ ਆਂਖ ਤੇਰੇ ਨਹੀਂ. राम रहीम पुराण कुरान अनेक कह मत एक न मान्यो सिमरत शास्त्र वेद सब बहु भेद कह हम एक न जान्यो सिरियस पान कृपा तुमरी कर माना कहयो सब तोहे वखान्यो दोहरा सगल द्वार को छाड़ के गहयो तुहारो द्वार बाहें गह की लाज आस गोविंद दास तुहार सगल द्वार को छाड़ के गहयो तुहारो द्वार बाहें गह की लाज आस गोविंद दास ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਭਾਈ ਸਾਹਿਬ ਭਾਈ ਅਮਨਪ੍ਰੀਤ ਸਿੰਘ ਹੋਣਾ ਦਾ, ਜਿਨ੍ਹਾਂ ਨੇ ਆਪ ਸਾਰਿਆਂ ਨੂੰ ਕਥਾ ਰਾਹੀਂ ਨਿਹਾਲ ਕੀਤਾ। ਆਪ ਸਾਰਿਆਂ ਦੇ ਚਰਨਾਂ 'ਚ ਬੇਨਤੀ ਇਸੇ ਤਰ੍ਹਾਂ ਵੱਧ ਤੋਂ ਵੱਧ ਹਾਜ਼ਰੀ ਭਰ ਕੇ ਲਾਹਾ ਪ੍ਰਾਪਤ ਕਰਿਆ ਕਰੋ। ਜੋ ਸੰਡੇ ਐਤਵਾਰ ਵਾਲੇ ਸ਼ਾਮ ਜੋ ਆਪਾਂ 6:50 ਤੋਂ 7:30 ਵਜੇ ਤੱਕ ਇੰਗਲਿਸ਼ ਵਿੱਚ ਕਥਾ ਹੁੰਦੀ ਹੈ, ਬੱਚਿਆਂ ਨੂੰ ਨਾਲ ਲੈ ਕੇ ਆਇਆ ਕਰੋ। ਵੱਧ ਤੋਂ ਵੱਧ ਲਾਹਾ ਪ੍ਰਾਪਤ ਕਰਿਆ ਕਰੋ ਜੀ। ਆਪ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਭਾਈ ਸਾਹਿਬ ਦਾ ਧੰਨਵਾਦ ਜੀ। ਆਓ ਆਨੰਦ ਸਾਹਿਬ ਦੀਆਂ 6 ਪੌੜੀਆਂ ਉਪਰੰਤ ਗੁਰੂ ਚਰਨਾਂ 'ਚ ਅਰਦਾਸ ਹੋਵੇਗੀ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿ ਸੇਤੀ ਮਨ ਵਜੀਆਂ ਵਾਧਾਈਆਂ ਰਾਗਟਨ ਪਰਿਵਾਰ ਭਰੀਆਂ ਸ਼ਬਦ ਗਾ ਬਣਾਈਆਂ। ਸ਼ਬਦ ਉਤਾਂ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ। ਦੁੱਖ ਸਭ ਵਿਸਾਰਨਾ ਅੰਗੀਕਾਰੋ ਕਰੇ ਤੇਰਾ, ਕਰ ਸਭ ਸਵਾਰਨਾ ਸਭਨਾ ਗੱਲਾਂ ਸਮਰੱਥ ਸੁਆਮੀ। ਸੋ ਕਿਉ ਮਨੋ ਵਿਸਾਰੇ ਕਹਿ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ। ਜਿਸ ਦੇਹ ਸੋ ਪਾਵੇ ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ ਵਾਜੀ ਸ਼ਬਦ ਕਨੇਰੇ। ਕਹਿ ਨਾਨਕ ਸੱਚੇ ਸਾਹਿਬ
क्या नहीं करते रह, साचा नाम मेरा आधारो, साच नाम आधार मेरा। जिन भुखा सब गवाइयाँ, कर शांत सुख मन आए बसिया, जिन इच्छा सब पुजाइयाँ। सदा कुर्बान कीता गुरु विठो, जिस दियाँ ये वडियाइयाँ। कह नानक सुनो संतो, शब्द धरो प्यारो, साचा नाम मेरा आधारो। वाजे पंच शब्द तित घर सुभागै, कर सुभागै शब्द वाजे, कला जित घर धारीया। पंच दूत तुध वस कीते, काल कंटक मारिया। तुर करम पाया तुध जिनको, सिनाम हर कै लागे। कह नानक तै सुख होआ, तित कर अनहद वाजे। आनंद सुनो वड भागियो, सगल मनोरथ पूरे। पार बरम प्रभ आया, उतरे सगल विसूरे। दुख रोग संताप उतरे, सुनी सच्ची बाणी। संत साजन भय शरत से पूरे, गुर ते जानी। सुनते पुनीत कहते पवित्र, सतगुर रहा भरपूरे। बिनवंत नानक गुर चरण लागे, वाजे अनहद तूरे। सलोक पवन गुरु पाणी पिता, माता धरत महत। दिवसरा दो दाई दाया, खेलै सगल जगत। चंगियाइयां बुराइयां वाचै धर्म हदूर। करमी आपो अपनी के नेड़े के दूर। जिनी नाम ध्याया गए मसकत काल, नानक ते मुख उजले केती छुट्टी नाल। जिनी नाम ध्याया गए मसकत काल, नानक ते मुख उजले केती छुट्टी नाल। वाहेगुरु जी का खालसा, वाहेगुरु जी की फतेह। तू ठाकुर तुम अरदास। तुमरा अंत उच्चते ऊंचा भगवंत। सगल सामग्री तुमरे सूत्र धारे, तुम ते होए सो आज्ञा। तुमरे गत मित तुम ही जानी, सदा कुर्बानी। बोलना जी सतनाम श्री वाहिगुरु वाहिगुरु वाहिगुरु। तीने ताप निवारण हारा, दुख हंता, सुख रास। ताको विघ्न को लागे, जां की प्रभ आगे। अरदास अरदास एक ओंकार श्री वाहिगुरु जी की फतेह। श्री भगवती जी सहाय वार। श्री भगवती जी की पातशाही दसवीं प्रथम भगवती सुन कै गुरु नानक लीन ध्याए। फिर अंगद गुर ते अमरदास राम दास हुई सहाय। अर्जुन हर गोविंद नूं सिमराऊं, श्री हरिराए। श्री हर कृष्ण ध्याइए सिठे, सब दुख जाए। तेग बहादुर सिमरिया घर, नौ निदा वै धाई सब थइयों सहाय। दसवें पातशाह साहिब श्री गुरु गोबिंद सिंह जी महाराज सब थइयों सहाय। दसवां पातशाह एक जोत धन धन श्री गुरु ग्रंथ साहिब जी के पाठ दर्शनदार जी का ध्यान तर खालसा साहिब बोलो जी। पंज प्यारे चार साहिबजादे 40 मुक्ते, हटियां जपियां तपियां जिन्हां नाम जपिया वंड छकिया। देग चलाई तेग वाही देख के निठ कीता, तिन्हां प्यारियां सचैन दी पावन पवित्र कमाई दा ध्यान तर खालसा साहिब बोलो जी। पंजा तख्तां सरबत गुरुद्वारियां दा ध्यान तर खालसा साहिब बोलो जी। प्रितमें सरबत खालसा जी की अरदास। सरबत खालसा जी को वाहिगुरु वाहिगुरु वाहिगुरु। चित आवे चित आवन का सदका सर्व सुख होवे। जहाँ जहाँ खालसा जी साहिब, तहाँ तहाँ रक्षा रियायत। देख तेग फतेह वृत की पैज पंथ की जी। श्री साहिब जी सहाय। खालसा जी के बोल वाले बोलो जी। जिन्हां सिंघां सिंघियां धर्मेश रिश्ते बंद बंद कटवाए, खोपरियां लोहाइयां चरखड़ियां ते चढ़े आरे नाल चढ़ाए गए। गुरद्वारियां दी सेवरी कुर्बानियां कीतियां, धर्म नहीं हारिया। सिक्खी सद केसां स्वासां संग निभाई, तिन्हां दी पावन पवित्र कमाई दा ध्यान तर खालसा साहिब बोलो जी। सिखां नूं सिੱਖੀ दान, केस दान, रहत दान, विसाह दान, भरोसा दान, दाना सिरदान, नाम दान। श्री ਅੰਮ੍ਰਿਤਸਰ ਸਾਹਿਬ दर्शन इशनान, चौंकियां झंडे बुंगे, जुगो जुगा टल धर्म का जयकार। खालसा जी के बोल वाले बोलो जी। सिखां दा मन नीवा मत उची, मत पादे राखी। आप वाहिगुरू है अकाल पुरख, अपनी पंदे सदा सहाय दतार जियो। श्री ननकाना साहिब ते होर गुरुद्वारियां गुरधाम जिन्हां तो पंथ नूं छोड़िया गया, खुले दर्शनदार सेवा सवाल दान। खालसा जी नूं बख्शो हे नी माने दे मान, नी ताने दे तान, नी ओटियां दी ओट, नी आसरे दी आसरे। गरीब नवाज धन धन साहिब श्री गुरु नानक देव साहिब जी महाराज। धन धन साहिब श्री गुरु गोबिंद सिंह साहिब जी महाराज।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਪਿਤਾ ਮਹਾਰਾਜ, ਆਪ ਜੀ ਦੇ ਪਾਵਨ ਪਵਿੱਤਰ ਚਰਨਾਂ 'ਚ ਅਰਦਾਸ ਬੇਨਤੀ ਗਰੀਬ ਨਿਵਾਸ ਸਤਿਗੁਰੂ ਜੀਓ, ਆਪ ਜੀ ਨੇ ਅਪਾਰ ਕਿਰਪਾ ਮਿਹਰਾਮਤ ਨਜ਼ਰੇ ਅਸੀਸ ਬਖਸ਼ਿਸ਼ ਕੀਤੀ। ਸ਼ਾਮਾਂ ਦੇ ਦੀਵਾਨ ਸਜੇ ਹੋਏ ਦੀਵਾਨਾਂ ਵਿੱਚ ਗਰੀਬ ਨਿਵਾਸ ਸਤਿਗੁਰੂ ਜੀਓ, ਪਾਵਨ ਪਵਿੱਤਰ ਗੁਰਬਾਣੀ ਰਹਿਰਾ ਸਾਹਿਬ ਆਨੰਦ ਮਧਾਣੀ ਜੀ ਦੇ ਜਾਪ ਹੋਏ ਗਰੀਬ ਨਿਵਾਸ ਸਤਿਗੁਰੂ ਜੀਓ, ਕੀਰਤਨ ਹੋਏ, ਕਥਾ ਵਿਚਾਰ ਸ਼ਬਦ ਵਿਚਾਰ ਹੋਈ ਗਰੀਬ ਨਿਵਾਸ ਸਤਿਗੁਰੂ ਜੀਓ, 6 ਪੌੜੀਆਂ ਆਨੰਦ ਸਾਹਿਬ ਦੀ ਬਾਣੀ ਦੇ ਜਾਪ ਹੋਏ। ਬਾਣੀ ਪੜ੍ਹਦਿਆਂ ਸੁਣਦਿਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਤਰੁੱਟੀਆਂ ਹੋ ਗਈਆਂ ਹੋਣਗੀਆਂ, ਅਣਜਾਣ ਬੱਚੇ ਸਮਝ ਕੇ ਮਾਫ ਕਰਨਾ। ਅੱਗੇ ਵਾਸਤੇ ਬਾਣੀ ਸ਼ੁੱਧ ਤੇ ਸਪਸ਼ਟ ਪੜ੍ਹਨ ਦੀ ਬਲ ਬੁੱਧੀ ਸਮਰੱਥਾ ਬਖਸ਼ਿਸ਼ ਕਰਨੀ। ਸਰਬੱਤ ਸੰਗਤਾਂ ਦੇ ਸਿਰ ਤੇ ਮੇਰੇ ਭਰਿਆ ਹੱਥ ਰੱਖਣਾ। ਸਰਬੱਤ ਨੂੰ ਆਪਣੇ ਦਰੋਂ ਘਰੋਂ ਗੁਰਸਿੱਖੀ ਜੀਵਨ ਦਰ ਕਰਦਾ ਪਿਆਰ, ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ। ਜੋ ਮਾਈ ਭਾਈ ਆਪ ਜੀ ਦੇ ਦਰ ਤੇ ਤਿਲ ਫੁੱਲ ਲੈ ਕੇ ਹਾਜ਼ਰ ਹੋਇਆ, ਸਭ ਦੀਆਂ ਭੇਟਾਵਾਂ ਆਪਣੇ ਦਰ ਪ੍ਰਵਾਨ ਕਰਨੀਆਂ। ਗਰੀਬ ਨਿਵਾਸ ਸਤਿਗੁਰੂ ਜੀ ਪੰਚਮ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ। ਗਰੀਬ ਨਿਵਾਸ ਸਤਿਗੁਰੂ ਆਪਣੇ ਦਰ ਤੇ ਪ੍ਰਵਾਨ ਕਰੋ। ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰੋ। ਗਰੀਬ ਨਿਵਾਸ ਸਤਿਗੁਰੂ ਜੀਓ, ਕਰੋ ਕਿਰਪਾ, ਆਪਣਾ ਪਾਵਨ ਪਵਿੱਤਰ ਹੁਕਮਨਾਮਾ ਬਖਸ਼ਿਸ਼ ਕਰੋ। ਹੁਕਮਨਾਮੇ 'ਤੇ ਚੱਲਣ ਦੀ ਸਮਰੱਥਾ ਬਖਸ਼ਿਸ਼ ਕਰੋ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਆਪ ਜੀ ਦਾ ਪਾਵਨ ਪਵਿੱਤਰ ਨਾਮ ਚਿਤਾਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਹਰਾ ਗਿਆ ਭਈ ਅਕਾਲ ਕੇ, ਸਭ ਸਿੱਖਨ ਕੋ ਹੁਕਮ ਹੈ। ਗੁਰੂ ਗ੍ਰੰਥ ਜੀ ਮਾਨਿਆ, ਜੋ ਪ੍ਰਭ ਕੋ ਮਿਲਬੋ ਚਾਹੈ। ਰਾਜ ਕਰੇਗਾ ਖਾਲਸਾ, ख्वार होए सब मिलेंगे, ख्वार होए सब मिलेंगे। बोले सोने हाल। वाहिगुरु जी का खालसा, वाहिगुरु जी की फतेह। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਨਾਹਿਨ ਨਿਰਮਲ ਕਰਨੀ। ਸਾਧ ਸੰਗਤ ਕੈ ਅੰਚਲ ਲਾਵੋ, ਬਿਖਮ ਨਦੀ ਜਾਏ ਤਰਣੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸੋਰਠ ਮਹਲਾ ਪੰਜਵਾ। ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਆਨੰਦ ਕਰ ਹੈ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਆਨੰਦ ਕਰ ਹੈ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਸੰਤੋ ਸੁਖ ਹੋਆ ਸਭ ਥਾਈ, ਪਾਰ ਬ੍ਰਹਮ ਪੂਰਨ ਪਰਮੇਸ਼ਰ। ਰਵ ਰਹਿਆ ਸਭਨੀ ਜਾਈ ਰਹਾਉ, ਤੁਰ ਕੀ ਬਾਣੀ ਆਈ। ਤਿਨ ਸਗਲੀ ਚਿੰਤ ਮਿਟਾਈ, ਦਇਆਲ ਪੁਰਖ ਮਿਹਰਬਾਨਾ। ਹਰ ਨਾਨਕ ਸਾਚ ਵਖਾਨਾ।
ਤੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਇਆਲ ਪੁਰਖ ਮਿਹਰਵਾਨਾ, ਹਰ ਨਾਨਕ ਸਾਚ ਵਖਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਭਾ ਜੈ ਕਰਤੀ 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 ਕਵੇ ਦੀ ਚਾਰ ਕਰਦਾ ਉਸ ਆਵੋ ਮੈਨੂੰ ਹੋਵਾਰੀ ਜਿਸ ਸੁਹੀ ਨਾ ਸਦਾ ਸੁਖ ਵਿਰਾਹਾ ਮੁਸ਼ਕਿਲ ਚ ਸਮਾਧੀ ਦੇਖ ਕੇ ਪ੍ਰਭੂ ਤੇਰੇ ਦਾ ਮੈਂ ਕੀਰਤਨਾ ਹੋਵੇ ਦਾਤੇ ਕੀਰਤਨਾ ਕਮਲ ਸਾਹਾ ਲਿਖਿਆ ਮਿਲ ਕਰਤਾ ਰੁਕੀ ਦਿਵਸ ਸਦਾ ਸੁਨਿਆ ਜੀਵਨ ਸੇ ਕਰੀ ਮੁਕਤਾ ਮਹਾਰਾਜ ਜੀ ਕੇ ਨਾਮ ਗੁਰੇ ਕੋਲੇ ਸਾਹਿਬ ਬਾਬਾ ਜੈ ਕਰਤੀ ਸੋ ਕਰਨਾ ਜਿਸੇ ਸਤਨ ਬਿਟੇ ਨਾਨਕ ਕਰਤੇ ਕੀ ਕੀਤੇ ਵਿਸ ਰਾਗ ਪ੍ਰਾਸਤਿ ਐਸੀ ਆਤੀ ਹੈ ਪਤਨੀ ਤੇਰੀ ਆਤੀ ਅਨਹਤ ਵਾਜ਼ਨ ਤੇਰੀ ਹੈ ਸ਼ਸਤਰ ਸਮੂਕ ਨੰਦੇ ਗੁਰੂ ਸਾਹਿਬ ਦਾ ਬਿਨਾਂ ਪਤਨ ਸਾਹਿਬ ਦਾ ਜੋਤ ਜੋਤ ਹੈ ਸੋਏ ਇਸ ਦਾ ਚਾਨਣ ਸਭ में ਚਾਨਣ ਹੋਈ ਵਿਸਾਖੀ ਜੋਤ ਪਰ ਜੋਤ ਭਾਵ ਹੈ ਸੁਆਤੀ ਅਚਲ ਕੋਲ ਕਰ ਮਨਵਾਦਰ ਹੋਇਆ ਇਤਿਹਾਸ ਪਾਦਾ ਬਿਨਾਂ ਅਨਸਾਰ ਕੋ ਵੀ ਜਾਤੇ ਥੇ ਸਾਧੂ ਖੰਡਰ ਖੰਡਾ ਹੈ ਕਿਥੇ ਗੁਰ ਪਾਇਆ ਮੁਹਾਰੇ ਮੰਗਲ ਬੰਦਾ ਹੈ ਕਾ ਸਾਧੂ ਸਾਖਤ ਹਰ ਰਸ ਸਾਧ ਨ ਜਾਣਿਆ ਤਿਨੇ ਅੰਤਰ ਹਉ ਮੈਂ ਕੰਡਾ ਹੈ ਜਿਉ ਜੋ ਚੱਲੈ ਚੁਬੈ ਦੁਖ ਪਾਵੇ ਧਮਕਾਉ ਸਹਿ ਸਰਗੰਡਾ ਅਰਜਨ ਹਾਜ਼ਰ ਨਾਮ ਦੁਖ ਜਨਾ ਕਰ ਅਵਨਾਸੀ ਪਰ ਪਾਇਆ ਪਰਮੇਸ਼ਰ ਕੋ ਸੁਖ हम गरीब मस्कीन प्रभु तेरे हर राख राख वड वडा है जन नानक ना वधार टेक है अन्ना में सुमंदरा बड़ी मोहल्ला करो बेनत किस्म मेरे लीता संत है की बिल्ला यहाँ खाट चलो हर लाहा आज्ञा विष्णु सुहेला और कटै दिल सरनारे मन गुरु विकास वाला है संसार विकास संसे तरे ब्रह्म ज्ञानी जिसे जगाए पी आवे एह रस अकथ कथा पंजानी जाको आए सोई विहजो हर गुर ते मन है बसे निज घर महल पावो सुख सहजे बहु ना होए गुफे अंतर जामी पुरख बिठाते
ਪਿਤਾ ਵਾਹਿਗੁਰੂ। ਬੋਲਣਾ ਜੀ ਸਤਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। तीने ताप निवारण हारा दुख हंता सुख रास ताको बिगना को लागे जो कि प्रभ आगे। अरदास अरदास एक ओंकार श्री वाहिगुरू जी की फतेह। श्री भगवती सहाय वार श्री भगवती जी की पातशाही दसवीं। प्रथम भगवती सिमर कै गुरु नानक लीन त्याए फिर अंगद गुरते अमरदास रामदास सही सहाय। अर्जुन हर गोबिंद नूं सिमराऊं श्री हरड़ाई। श्री हर कृष्ण ध्याइया सुठे सब दुख जाए। तेग बहादुर सिमरिया घर नौ नहीं दवै धाए। सब थों साहे दसवें पातशाह साहिब श्री गुरु गोबिंद सिंह साहिब महाराज जी। सब थों साहे दसवें पातशाह की जोत। धन धन श्री गुरु ग्रंथ साहिब जी के पाठ दर्शन दर्ज का त्यांतर खालसा साहिब बाला जी। हे निमाने दे मान निताने दे तान जोटियां दी ओटियां आसरे दे आसरी गरीब निवास। धन धन गुरु नानक साहिब पिता महाराज जी। धन धन साहिब श्री गुरु गोबिंद सिंह साहिब महाराज जी। धन धन श्री गुरु ग्रंथ साहिब जी महाराज। धन धन साहिब श्री गुरु रामदास पिता महाराज। पावन चरणा च अरदास बेनती जोदरी गरीब निवास सतगुरु आप जी ने अपार कृपा मेहरामत नजरे असीस बख्शिश की। ਅੰਮ੍ਰਿਤ ਵੇਲੇ ਤੋਂ ਲੈ ਕੇ ਇਸ ਸਮੇਂ ਤੱਕ ਪ੍ਰਕਾਸ਼ਮਾਨ ਹੋ ਕੇ ਸੰਗਤਾਂ ਨੂੰ ਖੁੱਲ੍ਹੇ ਦਰਸ਼ਨ ਦਿਦਾਰੇ ਬਖਸ਼ਿਸ਼ ਕੀਤੀਆਂ ਗਰੀਬ ਨਿਵਾਸ ਸਤਿਗੁਰੂ ਜੀਓ। ਇਸ ਟਾਈਮ ਆਪ ਜੀ ਦੇ ਸੁਖ ਆਸਨ ਤਿਆਰ ਹਨ। ਗਰੀਬ ਨਿਵਾਸ ਸਤਿਗੁਰੂ ਆਪਣੇ ਆਸਨ 'ਤੇ ਬਿਰਾਜਮਾਨ ਹੋ ਸੰਗਤਾਂ ਨੂੰ ਛੁੱਟੀਆਂ ਬਖਸ਼ੋ। ਪਾਵਨ ਪਵਿੱਤਰ ਗੁਰਬਾਣੀ ਗਰੀਬ ਨਿਵਾਸ ਸਤਿਗੁਰੂ ਜੀਓ। ਕੀਰਤਨ ਸੋਲੇ ਦੀ ਬਾਣੀ ਦੇ ਜਾਪ ਹੋਏ। ਆਪ ਜੀ ਦੀ ਸੇਵਾ ਸੰਭਾਲ ਹੋਈ। ਗਰੀਬ ਨਿਵਾਸ ਸਤਿਗੁਰੂ ਬਾਣੀ ਪੜ੍ਹਦਿਆਂ ਸੇਵਾ ਸੰਭਾਲ ਕਰਦਿਆਂ ਹੋਇਆਂ अनेक प्रकार दीयां भुल्लां त्रुटियां बख्श लैनियां। अगली सुमत प्रदान करनी करो कृपा। गरीब निवास सतगुरु अपने निज स्थान ते विराजमान होवो। संगतां नूं छुट्टियां बख्शिश करो। अमृत वेले फिर खुले दर्शन दारे बख्शिश करने। सही प्यारे मेल जिन्हां मिलिया आप जी दा नाम चितावे। नानक नाम चढ़दी कला भला। वाहिगुरू जी का खालसा वाहिगुरू जी की फतेह। जिथे जाए बहे मेरा सतगुरु। राम राजे सिखी सो थान पालिया। तुरमुख
ਕੀ ਹਾਲ ਠੀਕ ਹੈ ਖਾਲਸੇ ਫਿਰ ਕੀ ਹਾਲ ਚੜ੍ਹਦੀ ਕਲਾ ਓਕੇ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ ਦੇਖਿਓ ਉਹਨਾਂ ਨੇ ਫੜੀ ਕੱਲ ਕੀ ਹੈ ਨਾ ਸੌ ਨਾ ਸ਼ੁੱਕਰਵਾਰ ਕੀ ਕਰਾਂ ਪ੍ਰੋਗਰਾਮ ਕੋਈ ਓਕੇ ਆ ਆਪਣੇ 2 ਖਣ ਪੜਨਾ ਸ਼ੁੱਕਰਵਾਰ 2 ਖਣ ਉਸ ਤੋਂ ਪਹਿਲਾਂ ਕੋਈ
ਠੀਕ ਆ। ਭਾਈ ਭਾਨਾ ਜੀ। ਕਥਾ ਸੁਧਾਰੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ ਇਸ ਬਿਦ ਹਰ ਗੋਬਿੰਦ ਗੁਰ ਮੁਕਤੀਨਾਮਾ ਲਾ ਦਿਓ। ਸੁਨ ਗੁਰ ਸਿੱਖੋ ਸ਼ੁਭ ਉਪਦੇਸੂ। ਮਹਾਰਾਜ ਬਚਨ ਕਰਦੇ ਖਾਲਸਾ ਜੀ, ਇਹ ਗੁਰੂ ਕਾ ਉਪਦੇਸ਼ ਪ੍ਰੇਮ ਨਾਲ ਸਰਵਣ ਕਰੋ। ਧਰੈ ਕਮਾਵੈ ਤਜੈ ਕਲੇਸ਼ੂ। ਜਿਹੜਾ ਵੀ ਇਹਨਾਂ ਉਪਦੇਸ਼ਾਂ ਨੂੰ ਧਾਰਨ ਕਰੇਗਾ, ਜਿਹੜਾ ਵੀ ਕਮਾਈ ਕਰੇਗਾ ਇਹਨਾਂ ਉਪਦੇਸ਼ਾਂ ਦੀ, ਉਹਦੇ ਸਾਰੇ ਕਲੇਸ਼ ਕੱਟੇ ਜਾਣਗੇ। ਲਖੋ ਮੁਕਤਨਾਮਾ ਇਸ ਨਾਮ। ਇਸ ਰਹਿਤਨਾਮੇ ਦਾ ਨਾਮ ਮੁਕਤੀਨਾਮਾ ਹੈ। ਜਿਹੜਾ ਇਸ ਨੂੰ ਪੜ੍ਹੇ ਸੁਣੇ, ਇਹਦੇ ਉੱਤੇ ਅਮਲ ਕਰੇ, ਇਹਨਾਂ ਉਪਦੇਸ਼ਾਂ ਨੂੰ ਕਮਾ ਲਵੇ, ਉਹ ਲੋਕ ਪਰਲੋਕ ਦੇ ਬੰਧਨਾਂ ਤੋਂ ਮੁਕਤ ਹੋ ਜਾਏਗਾ। ਸੰਸਾਰ ਵਿੱਚ ਵੀ ਉਸ ਨੂੰ ਕੋਈ ਬੰਧਨ ਨਹੀਂ ਪੈ ਸਕਦਾ ਤੇ ਪਰਲੋਕ ਦੇ ਵਿੱਚ ਵੀ ਕੋਈ ਬੰਧਨ ਨਹੀਂ ਪਵੇਗਾ। ਜਿਸ ਕੇ ਕਰਤ ਲਹੈ ਗੁਰ ਧਾਮ। ਜਿਸ ਉਪਦੇਸ਼ ਨੂੰ ਕਮਾ ਕੇ ਗੁਰੂ ਦੀ ਨਗਰੀ ਸੱਚਖੰਡ ਵਿੱਚ ਵਾਸਾ ਮਿਲਦਾ ਹੈ, ਜਿੱਥੇ ਅਕਾਲ ਪੁਰਖ ਦਾ, ਪਰਮੇਸ਼ਰ ਦਾ, ਵਾਹਿਗੁਰੂ ਦਾ ਸਥਾਨ ਹੈ, ਉੱਥੇ ਜੀਵ ਆਤਮਾ ਚਲੀ ਜਾਂਦੀ ਹੈ। ਜਿਹੜੀ ਜੀਵ ਆਤਮਾ ਇਹਨਾਂ ਉਪਦੇਸ਼ਾਂ ਨੂੰ ਸਤ ਕਰਕੇ ਮੰਨੇਗੀ। ਇਹ ਸਾਧ ਸੰਗਤ ਦੀ ਅੰਦਰਲੀ ਰਹਿਤ ਵੀ ਹੈ ਤੇ ਬਾਹਰਲੀ ਰਹਿਤ ਵੀ ਹੈ, ਕਿਉਂਕਿ ਅੰਦਰੂਨੀ ਤੇ ਬਹਿਰੂਨੀ ਦੋ ਕਿਸਮ ਦੀ ਰਹਿਤ ਹੁੰਦੀ ਹੈ। ਬਹਿਰੂਨੀ ਰਹਿਤ ਜੋ ਮਹਾਰਾਜ ਨੇ ਖਾਲਸੇ ਨੂੰ ਦੱਸੀ ਹੈ, ਉਹ ਵੀ ਇਸ ਮੁਕਤੀਨਾਮੇ ਵਿੱਚ ਬੜੇ ਵਿਸਥਾਰ ਨਾਲ ਆਵੇਗੀ। ਜਿਹੜੀ ਅੰਦਰੂਨੀ ਰਹਿਤ ਹੈ, ਅੰਦਰਲੀ ਰਹਿਤ ਹੈ, ਉਹ ਵੀ ਸਤਿਗੁਰੂ ਬਖਸ਼ਿਸ਼ ਕਰਦੇ ਹਨ। ਸਿੱਖ ਹੋਏ ਕਿਸ ਕਰਜ ਨ ਲੇਵੈ। ਮਹਾਰਾਜ ਕਹਿੰਦੇ, ਕਿਉਂਕਿ ਗੱਲ ਭਾਈ ਮਾਲਾ ਸਿੰਘ ਤੇ ਲੌਰਾ ਸਿੰਘ ਦੇ ਕਰਜ਼ੇ ਤੋਂ ਚੱਲੀ ਸੀ। ਪਹਿਲੀ ਗੱਲ ਹੀ ਮਹਾਰਾਜ ਇਹ ਕਹਿ ਰਿਹਾ, ਪਹਿਲਾ ਉਪਦੇਸ਼ ਹੀ ਇਹ ਦੇ ਰਿਹਾ, ਸਿੱਖ ਹੋ ਕੇ ਕਿਸੇ ਤੋਂ ਕਰਜ਼ਾ ਨਾ ਲਵੇ, ਲੋਨ ਨਾ ਲਵੇ। ਜਦੋਂ ਅਸੀਂ ਲੋਨ ਲੈ ਲੈਂਦੇ ਹਾਂ, ਗੁਲਾਮ ਬਣ ਜਾਂਦੇ ਹਾਂ। ਜੇ ਲੈ ਹੀ ਲਿਆ ਕਿਸੇ ਮਜਬੂਰੀ ਕਰਕੇ, ਤੇ ਉਹਨੂੰ ਫਿਰ ਸਮੇਂ ਨਾਲ ਉਹ ਕਰਜ਼ਾ ਉਤਾਰੇ, ਭਾਵਨਾ ਨਾਲ ਵੀ ਮੇਰੀ ਜ਼ਿੰਮੇਵਾਰੀ ਹੈ, ਮੈਂ ਪੈਸੇ ਲਏ ਨੇ ਤੇ ਦੇਣੇ ਹੈ ਵਾਪਸ। ਹਾਂਜੀ, ਸੁਣੇ ਨਾ ਝੂਠ ਨਾ ਮੁਕਤੇ ਕਹੈ। ਫਿਰ ਮਹਾਰਾਜ ਕਹਿੰਦੇ ਝੂਠਾ ਬਚਨ ਸੁਣੇ ਵੀ ਨਾ ਤੇ ਝੂਠਾ ਬਚਨ ਮੂੰਹ ਤੋਂ ਕਵੇ ਵੀ ਨਾ, ਕਿਉਂਕਿ ਜਿੰਨੀ ਝੂਠ ਦੇ ਨਾਲ ਆਤਮਾ ਨੂੰ ਸੱਟ ਵੱਜਦੀ ਹੈ, ਸਾਡੇ ਹਿਰਦੇ ਨੂੰ ਮਲੀਨਤਾ ਹੁੰਦੀ ਹੈ, ਉਹ ਕਦੀ ਉਤਰਦੀ ਨਹੀਂ। ਕੂੜ ਬੋਲ ਮੁਰਦਾਰ ਖਾਏ। ਮਹਾਰਾਜ ਕਹਿੰਦੇ ਝੂਠ ਬੋਲਣਾ ਸਮਝੋ ਮੁਰਦਾ ਖਾਣ ਦੇ ਬਰਾਬਰ ਹੈ। ਇਹ ਝੂਠ ਗੁਰੂ ਦਾ ਸਿੱਖ ਕਦੀ ਨਾ ਬੋਲੇ ਤੇ ਨਾ ਹੀ ਝੂਠੀਆਂ ਗੱਲਾਂ ਸੁਣ ਕੇ ਖੁਸ਼ ਹੋਵੇ, ਕਿਉਂਕਿ ਕੂੜਾ ਕੀ ਕੂੜੀ ਪ੍ਰਤੀਤ। ਮਹਾਰਾਜ ਕਹਿੰਦੇ ਝੂਠ ਦੀ ਪ੍ਰੀਤੀ ਵੀ ਝੂਠੀ ਹੈ ਤੇ ਉਹਦੇ ਵਿੱਚੋਂ ਨਿਕਲਣਾ ਹੀ ਕੁਛ ਨਹੀਂ, ਖਾਲੀ ਰਹੇਗਾ ਬੰਦਾ। ਸੁਣਨ ਵਾਲਾ ਵੀ ਤੇ ਕਹਿਣ ਵਾਲਾ ਵੀ, ਝੂਠ ਨੂੰ ਕਹਿਣ ਵਾਲਾ ਵੀ, ਝੂਠ ਨੂੰ ਸੁਣਨ ਵਾਲਾ ਵੀ ਬਿਰਥਾ ਹੀ ਚਲਾ ਜਾਂਦਾ ਜੀਵਨ ਉਸਦਾ। ਸੰਗ ਝੂਠ ਕੇ ਪ੍ਰੀਤ ਨ ਗਹਿ। ਝੂਠ ਨਾਲ ਪ੍ਰੇਮ ਨਾ ਕਰੇ, ਝੂਠ ਨੂੰ ਆਪਣਾ ਸਾਥੀ ਨਾ ਬਣਾਵੇ। ਸਤ ਸੰਗੀ ਹੋਏ ਸਾਜ ਕਮਾਵੈ। ਗੁਰੂ ਕਾ ਸਿੱਖ ਸਤ ਸੰਗੀ ਹੋਵੇ, ਸਤ ਦਾ ਸੰਗੀ। ਸਤ ਸੰਗ ਕੀ ਹੈ? ਸੱਚ ਦੀ ਸੰਗਤ ਕਰਨੀ, ਗੁਰੂ ਦੇ ਸੱਚੇ ਬਚਨ, ਇਹਦਾ ਸੰਗ ਕਰੇ, ਸੱਚ ਦੀ ਕਮਾਈ ਕਰੇ, ਸਤ ਸੰਗੀਆਂ ਵਿੱਚ ਬੈਠੇ, ਸਤ ਪੁਰਸ਼ਾਂ ਦੀ ਸੰਗਤ ਕਰੇ। ਸੰਗ ਸਾਜ ਕੇ ਪ੍ਰੀਤ ਵਧਾਵੈ। ਮਹਾਰਾਜ ਕਹਿੰਦੇ ਸੱਚ ਨਾਲ ਪ੍ਰੇਮ ਵਧਾਵੇ। ਸੱਚ ਬੋਲਣ ਨਾਲ, ਸੱਚ ਸੁਣਨ ਨਾਲ ਆਪਣੀ ਪ੍ਰੀਤੀ ਵਧਾਵੇ। ਹਾਂਜੀ, ਛਲ ਬਿਨ ਹੋਵੈ ਸਾਜ ਕੁਬਾਚੀ। ਗੁਰੂ ਕਾ ਸਿੱਖ ਛਲ ਤੋਂ, ਕਪਟ ਤੋਂ ਬਿਨਾ ਹੋਵੇ। ਮਨ ਵਿੱਚ ਕੁਝ ਹੋਰ ਹੋਵੇ, ਮੂੰਹ ਤੋਂ ਕੁਝ ਹੋਰ ਹੋਵੇ, ਉਹਦੇ ਬਾਰੇ ਤਾਂ ਬਾਣੀ ਕਹਿੰਦੀ, ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚਿਆ। ਜਿਨ੍ਹਾਂ ਦੇ ਮਨ ਵਿੱਚ ਤਾਂ ਗੱਲ ਕੋਈ ਹੋਰ ਚੱਲ ਰਹੀ ਹੈ ਤੇ ਮੂੰਹ ਤੋਂ ਹੋਰ ਬੋਲ ਰਹੇ ਨੇ, ਉਹ ਦਰਗਾਹ ਵਿੱਚ ਕੱਚੇ। ਇੱਥੇ ਸੰਸਾਰ ਵਿੱਚ ਭਾਵੇਂ ਸੱਚੇ ਬਣ ਜਾਣ, ਪਰ ਪਰਮੇਸ਼ਰ ਨੂੰ ਤਾਂ ਪਤਾ ਹੈ ਨਾ। ਇਸ ਕਰਕੇ ਗੁਰੂ ਕਾ ਸਿੱਖ ਸੱਚ ਬੋਲੇ ਤੇ ਕਹਿੰਦੇ ਛਲ ਤੋਂ ਬਿਨਾ, ਕਿਸੇ ਨਾਲ ਕਪਟ ਨਾ ਕਰੇ, ਛਲ ਨਾ ਕਰੇ, ਧੋਖਾ ਨਾ ਕਰੇ। ਸੱਚ ਕੇ ਸੰਗ ਜੀਵ ਕਾ ਜੂਈ। ਜਿਹੜੀ ਕਮਾਈ ਰੋਜੀ ਰੋਟੀ ਸੱਚ ਨਾਲ ਮਿਲਦੀ ਹੋਵੇ ਉਹ ਕਰ ਲਵੇ। ਯਾਨੀ ਜਿਹੜੇ ਕੰਮ ਵਿੱਚ, ਜਿਹੜੇ ਬਿਜ਼ਨਸ ਵਿੱਚ, ਜਿਹੜੇ ਕਾਰੋਬਾਰ ਵਿੱਚ ਝੂਠ ਨਾ ਬੋਲਣਾ ਪਵੇ, ਉਹ ਕਰਕੇ ਆਪਣਾ ਗੁਜ਼ਾਰਾ ਕਰੇ। ਇਸ ਕੋ ਕਰਹਿ ਦੰਭ ਬਿਨ ਹੋਈ। ਉਹ ਸਾਧ ਸੰਗਤ ਦੀ ਪਖੰਡ ਤੋਂ ਬਿਨਾ ਕਰੇ,
ਭਾਵ ਉਹਦੇ ਵਿੱਚ ਕੋਈ ਦੰਭ ਨਾ ਕਰੇ, ਛਲ ਕਪਟ ਨਾ ਕਰੇ, ਕੋਈ ਪਰਦਾ ਨਾ ਰੱਖੇ, ਆਪਣੀ ਕਿਰਤ ਵਿਰਤ ਸੱਚੀ ਤੇ ਸੁੱਚੀ ਰੱਖੇ। ਪੁਸ਼ਕ ਵਿਚਾਰ ਦੋਹਨ ਮੈਂ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਮਹਾਰਾਜ ਕਹਿੰਦੇ ਸੱਚ ਤੇ ਝੂਠ ਬੋਲਣ ਵਿੱਚ ਕੁਝ ਹੋਰ ਵਿਚਾਰ ਵੀ ਹੈ। ਇੱਕ ਪੱਖ ਨਹੀਂ ਹੁੰਦਾ, ਤਸਵੀਰ ਤੇ ਦੋ ਪੱਖ ਹੁੰਦੇ ਆ। ਦੂਸਰਾ ਪੱਖ ਵੀ ਹੁਣ 10ਵੇਂ ਪਾਤਸ਼ਾਹ ਸਮਝਾ ਰਹੇ ਹਨ। ਸੂਖਮ ਭੇਦ ਸੁਮਤ ਕੋਲ ਹੈ। ਬੜਾ ਸੂਖਮ ਭੇਦ ਹੈ, ਇਹ ਹੁਣ ਸਮਝਣ ਵਾਲਾ। ਮਹਾਂਪੁਰਸ਼ ਬਾਬਾ ਪਰਮਾਨੰਦ ਜੀ ਹਨ, ਯੁਗ ਪੁਰਸ਼। ਉਹ ਕਥਾ ਕਰ ਰਹੇ ਸੀ ਇੱਕ ਦਿਨ। ਉਹ ਕਹਿੰਦੇ ਜਿੰਨੇ ਅਮਰੀਕਾ ਵਾਲੇ ਤੇ ਕੈਨੇਡਾ ਵਾਲੇ ਸੱਚ ਬੋਲਦੇ ਨੇ, ਸਾਡੇ ਇੰਡੀਆ ਵਾਲੇ 1000 ਸਾਲ ਨਹੀਂ ਬੋਲ ਸਕਦੇ। ਸੱਚੀ ਗੱਲ ਹੈ। ਇੱਥੋਂ ਦੇ ਬੱਚੇ ਛੇਤੀ ਕੀਤਿਆਂ ਝੂਠ ਨਹੀਂ ਬੋਲਦੇ। ਇਹ ਵੀ ਗੱਲ ਆਪਾਂ ਦੇਖੀ ਹੈ ਵੀ ਸੱਚੀ ਗੱਲ ਕਹਿ ਦਿੰਦੇ ਆ, ਪਰ ਕਈ ਵਾਰੀ ਇਹਨਾਂ ਦਾ ਸੱਚ ਫਸਾ ਵੀ ਦਿੰਦਾ। ਜੇ ਮਾਂ ਪਿਓ ਕੋਲੋਂ ਕੋਈ ਗਲਤੀ ਹੋ ਜਾਏ, ਮਿੰਟ 'ਚ ਦੱਸ ਦਿੰਦੇ ਆ ਵੀ ਹਾਂ ਮੇਰੇ ਭਾਪੇ ਨੇ ਕਤਲ ਕੀਤਾ ਸੀ, ਤੇ ਉਹ ਸੱਚ ਫਿਰ ਕਿੱਧਰ ਜਾਂਦਾ ਉਹ ਵੀ ਸੁਣ ਲਓ ਹੁਣ। ਹਾਂਜੀ, ਸੂਖਮ ਭੇਦ ਸੁਮਤ ਕੋਲ ਹੈ। ਕਹਿੰਦੇ ਇਹਦੇ ਵਿੱਚ ਸੂਖਮ ਭੇਦ ਹੈ ਹੁਣ। ਹਾਂਜੀ, ਕਹੇ ਸਾਚ ਕਿਸ ਹੋਵੇ ਘਾਤ। ਕਹਿੰਦੇ ਸੱਚ ਬੋਲਣ ਨਾਲ ਕਿਸੇ ਨੂੰ ਫਾਂਸੀ ਲੱਗਦੀ ਹੋਵੇ। ਅਸੀਂ ਤਾਂ ਕਿਹਾ ਮੈਂ ਸੱਚ ਬੋਲਣਾ, ਪਰ ਸਾਡੇ ਸੱਚ ਬੋਲਣ ਨਾਲ ਅਗਲੇ ਦੀ ਜਾਨ ਜਾਂਦੀ ਹੋਵੇ। ਹਾਂਜੀ, ਇਸਤੇ ਆਦ ਵਿਚਾਰੋ ਬਾਤ। ਇਸ ਤੋਂ ਹੋਰ ਵੀ ਕਈ ਪੱਖ ਨੇ। ਅਗਲੇ ਦਾ ਨੁਕਸਾਨ ਹੁੰਦਾ ਹੋਵੇ, ਕਿਸੇ ਦਾ ਰਿਸ਼ਤਾ ਹੋਣ ਲੱਗਾ ਤੇ ਕੋਈ ਗਵਾਂਢਣ ਮਾਈ ਆ ਕੇ ਰੁਪਈਆ ਮੁੰਡੇ ਨੂੰ ਵਾਰ ਕੇ ਕਹਿੰਦੀ ਸ਼ਾਬਾਸ਼ ਪੁੱਤਰ, ਹੁਣ ਤੇਰਾ ਰਿਸ਼ਤਾ ਹੋ ਗਿਆ ਨਾ, ਤੇ ਹੁਣ ਤੇਰਾ ਜਿਹੜਾ ਮਿਰਗੀ ਦਾ ਦੌਰਾ ਪੈਂਦਾ ਉਹ ਵੀ ਹਟ ਜਾਏਗਾ। ਉਹ ਸਹੁਰੇ ਕੁੜੀ ਵਾਲੇ ਕਹਿੰਦੇ ਇਹਨੂੰ ਮਿਰਗੀ ਪੈਂਦੀ ਹੈ। ਪਰ ਨਹੀਂ, ਰੋਜ਼ ਤੇ ਨਹੀਂ ਪੈਂਦੀ, ਜਦੋਂ ਘੁੱਟ ਪੀ ਲੈਂਦਾ ਉਦੋਂ ਹੀ ਪੈਂਦੀ ਹੈ। ਕਹਿੰਦੇ ਪੀਂਦਾ ਵੀ ਹੈ। ਆਹੋ, ਕਹਿੰਦੇ ਜੇ ਜੂਏ 'ਚ 4 ਪੈਸੇ ਆ ਜਾਣ ਫਿਰ ਪੀ ਵੀ ਲੈਂਦਾ। ਕਹਿੰਦੇ ਜੂਆ ਵੀ ਖੇਡਦਾ। ਕਹਿੰਦੇ ਜੇ ਚੋਰੀ 'ਚ ਹੱਥ ਚੰਗਾ ਵੱਜ ਜੇ ਫਿਰ 4 ਕੌੜੀਆਂ ਜੂਏ ਤੇ ਵੀ ਲਾ ਲੈਂਦਾ। ਉਹੋ ਜਿਹਾ ਸੱਚ ਬੋਲਿਆ ਕੀ ਕਰੇਗਾ ਜਿਹੜਾ ਅਗਲੇ ਦਾ ਰਿਸ਼ਤਾ ਹੀ ਉਹਨਾਂ ਤੋੜ ਦਿੱਤਾ। ਕਹਿੰਦੇ ਕਿਸੇ ਦਾ ਨੁਕਸਾਨ ਹੁੰਦਾ ਹੋਵੇ, ਇਹੋ ਜਿਹਾ ਸੱਚ ਨਾ ਬੋਲੇ। ਹਾਂਜੀ, ਇਸਤੇ ਆਦ ਵਿਚਾਰੋ ਬਾਤ। ਇਸ ਤੋਂ ਬਿਨਾਂ ਹੋਰ ਵੀ ਗੱਲਾਂ, ਯਾਨੀ ਇਕੱਲੇ ਨਹੀਂ, ਇਹਦੇ ਕਈ ਪੱਖ ਨੇ ਸੱਚ ਤੇ ਝੂਠ ਦੇ। ਸੱਚ ਬੋਲਣਾ ਕਿੱਥੇ ਬੋਲਣਾ, ਕਿੰਨਾ ਬੋਲਣਾ, ਝੂਠ ਕਿੱਥੇ ਬੋਲਣਾ, ਉਹ ਵਿਚਾਰ ਕਰ ਲਵੇ। ਹਾਂਜੀ, ਤਹਾਂ ਸਾਚ ਨਹਿ ਅੰਗੀਕਾਰ। ਜਿੱਥੇ ਕਿਸੇ ਨੂੰ ਫਾਂਸੀ ਲੱਗਦੀ ਹੈ, ਕਿਸੇ ਦਾ ਨੁਕਸਾਨ ਹੁੰਦਾ, ਤੁਹਾਡੇ ਸੱਚ ਬੋਲਣਾ, ਉੱਥੇ ਸੱਚ ਨੂੰ ਅੰਗੀਕਾਰ ਨਹੀਂ ਕਰਨਾ, ਉੱਥੇ ਝੂਠ ਬੋਲਣਾ ਪੈਂਦਾ ਹੈ। ਆਖੋ ਸ੍ਰੀ ਵਾਹਿਗੁਰੂ। ਅੱਜ ਕੱਲ ਕਈ ਬੜੇ ਸੱਚ ਪੁੱਤਰ ਬਣੇ ਹੋਏ ਤੇ ਗੁਰੂ ਦੇ ਇਤਿਹਾਸ ਨੂੰ ਵੀ ਉਹ ਆਪਣੀ ਨਜ਼ਰ ਨਾਲ ਦੇਖਦੇ ਆ। ਪਰ ਜੇ ਹੁਣ ਭਾਈ ਸੁੱਖਾ ਸਿੰਘ, ਮਤਾਬ ਸਿੰਘ ਹਰਿਮੰਦਰ ਸਾਹਿਬ ਵੜਨ ਲੱਗੇ, ਦੱਸ ਦਿੰਦੇ ਪਹਿਰੇਦਾਰਾਂ ਨੂੰ ਵੀ ਅਸੀਂ ਮੱਸੇ ਦਾ ਸਿਰ ਵੱਢਣ ਆਏ ਆ, ਅਸੀਂ ਸੁੱਖਾ ਸਿੰਘ ਦੇ ਮਤਾਬ ਸਿੰਘ ਆ। ਫਿਰ ਉਹਨਾਂ ਨੇ ਉੱਥੇ ਕੀ ਕਿਹਾ ਸੀ, ਅਸੀਂ ਪੱਟੀ ਦੇ ਨੰਬਰਦਾਰ ਆ ਤੇ ਅਸੀਂ ਚੌਧਰੀ ਦਾ ਮਾਮਲਾ ਤਾਰਨ ਆਏ ਆ। ਉਹ ਉੱਥੇ ਉਹਨਾਂ ਭੇਦ ਰੱਖਣਾ। ਆਖੋ ਸ੍ਰੀ ਵਾਹਿਗੁਰੂ। ਹੈ ਨਾ ਵਿਚਾਰ। ਜੇ ਉੱਥੇ ਸੱਚ ਬੋਲਦੇ, ਉਹਨੇ ਕਿਹਾ ਤੁਹਾਡਾ ਨਾਂ ਕੀ ਹੈ? ਜੇ ਮੇਰਾ ਨਾਂ ਸੁੱਖਾ ਸਿੰਘ ਹੈ। ਉਹਨੇ ਕਿਹਾ ਠਹਿਰ ਜਾ, ਇੱਥੇ ਖਲੋ ਜਾ। ਉੱਥੇ ਚੌਧਰੀ ਬਣ ਕੇ ਗਏ ਨਾ। ਕਹਿੰਦੇ ਤਹਾਂ ਸਾਚ ਨੇ ਅੰਗੀਕਾਰ ਹੈ। ਉਹੋ ਜਿਹੀ ਖੇਡ ਦੇ ਵਿੱਚ ਸੱਚ ਅੰਗੀਕਾਰ ਨਹੀਂ ਕਰਨਾ। ਹਾਂਜੀ, ਬਨ ਉਪਕਾਰੀ ਕਾਰ ਸੁਧਾਰੈ। ਉੱਥੇ ਪਰਉਪਕਾਰ ਲਈ ਝੂਠ ਵੀ ਬੋਲਣਾ ਪਵੇ। ਕਾਰਜ ਸੁਧਾਰਨਾ ਦੇਸ਼ ਦਾ ਕਿੱਡਾ ਵੱਡਾ ਕਾਰਜ ਸੀਗਾ। ਧੰਨ ਗੁਰੂ ਰਾਮਦਾਸ ਦੇ ਦਰਬਾਰ ਦੀ ਬੇਅਦਬੀ ਹੋ ਰਹੀ ਸੀ। ਹੁੱਕਾ ਪੀਂਦਾ ਸੀ ਬਹਿ ਕੇ ਦਰਬਾਰ 'ਚ, ਕੰਜਰੀ ਨਚਾਉਂਦਾ ਸੀ ਉੱਥੇ, ਸ਼ਰਾਬਾਂ ਦੇ ਦੌਰ ਚੱਲਦੇ ਸੀ ਉੱਥੇ। ਤੇ ਜੇ ਸਿੰਘ ਸੱਚ ਬੋਲਣ ਤੇ ਰਹਿੰਦੇ ਫਿਰ ਤਾਂ ਹੋ ਗਿਆ ਕੰਮ। ਕਹਿੰਦੇ ਉੱਥੇ ਸੱਚ ਅੰਗੀਕਾਰ ਨਾ ਕਰੇ। ਕਲਗੀਧਰ ਪਾਤਸ਼ਾਹ ਮਰਿਆਦਾ ਦੱਸ ਰਹੇ, ਬੜੀ ਬਰੀਕ ਹੈ, ਕਹਿੰਦੇ ਸੂਖਮ ਗੱਲ ਹੈ। ਤੇ ਇਹਦਾ ਮਤਲਬ ਇਹ ਵੀ ਨਾ ਲੈ ਲੈਣਾ ਵੀ ਉਹਨਾਂ ਨੇ ਆਪਾਂ ਨੂੰ ਸਾਰਿਆਂ ਨੂੰ ਸਰਟੀਫਿਕੇਟ ਦਿੱਤਾ ਵੀ ਝੂਠ ਹੀ ਬੋਲੀ ਜਾਓ। ਪਹਿਲਾਂ ਕਹਿਤਾ ਝੂਠ ਨਹੀਂ ਬੋਲਣਾ। ਪਹਿਲਾਂ ਕਿਹਾ ਨਾ ਸੱਚ ਹੀ ਅੰਗੀਕਾਰ ਕਰਨਾ, ਸੱਚ ਹੀ ਸੁਣਨਾ, ਸੱਚ ਹੀ ਬੋਲਣਾ। ਪਰ ਜੇ ਤੁਹਾਡੇ ਸੱਚ ਬੋਲਣ ਨਾਲ ਕਿਸੇ ਕੌਮ ਦਾ, ਕਿਸੇ ਦੇਸ਼ ਦਾ, ਕਿਸੇ ਜਾਤੀ ਦਾ, ਕਿਸੇ ਇਨਸਾਨ ਦਾ, ਧਰਮ ਦਾ ਨੁਕਸਾਨ ਹੋ ਜਾਵੇ, ਉਹੋ ਜਿਹਾ ਸੱਚ ਅੰਗੀਕਾਰ ਨਹੀਂ ਕਰਨਾ। ਹਾਂਜੀ, ਇਸ ਪਰ ਇੱਕ ਗਾਥਾ ਸੁਣ ਕਾਨੇ। ਇਹਦੇ ਤੇ ਇੱਕ ਬੜੀ ਪ੍ਰਸਿੱਧ ਕਥਾ ਚੱਲੀ ਆਉਂਦੀ ਹੈ। ਕਲਗੀਧਰ ਜੀ ਕਹਿੰਦੇ ਖਾਲਸਾ ਜੀ ਉਹ ਵੀ ਸੁਣ ਲਓ। ਜਿਜ ਬੈਠੇ ਹੋ ਕੇ ਤੇ ਜਪ ਬਖਾਨੇ। ਕੋਈ ਸਾਧੂ, ਕੋਈ ਬ੍ਰਾਹਮਣ
ਕਿਸੇ ਦਰਖਤ ਥੱਲੇ ਬੈਠਾ ਮਾਲਾ ਫੇਰ ਰਿਹਾ ਸੀ, ਸਿਮਰਨ ਕਰ ਰਿਹਾ ਸੀ, ਜਪ ਕਰ ਰਿਹਾ ਸੀ। ਭਾਗੀ ਤੇਨ ਕਸਾਈ ਕਰਦੇ। ਕਸਾਈ ਦੇ ਹੱਥੋਂ ਗਾਂ ਛੁੱਟ ਕੇ ਦੌੜੀ। ਕਸਾਈ ਸਮਝਦੇ ਹੋ ਨਾ, ਕਸਾਬ ਜਿਹੜਾ ਗਊਆਂ ਮਾਰਦਾ, ਉਹਦੇ ਹੱਥੋਂ ਗਊ ਛੁੱਟ ਕੇ ਦੌੜ ਗਈ। ਖੋਜਤ ਆਏ ਸਬੂਜਨ ਕਰਦੇ। ਤੇ ਪਿੱਛੇ ਪਿੱਛੇ ਕਸਾਈ ਆਪਣੀ ਗਾਂ ਲੱਭਦਾ ਆ ਗਿਆ। ਆਤ ਸਾਤ ਦਿਜ ਸਾਰਤ ਕਰੀ। ਉਹਨੇ ਸਾਧ ਨੂੰ ਪੁੱਛ ਲਿਆ, ਪੰਡਤ ਨੂੰ ਪੁੱਛ ਲਿਆ, ਪੰਡਤ ਜੀ, ਬਾਬਾ ਜੀ ਇੱਧਰ ਗਾਂ ਤਾਂ ਨਹੀਂ ਵੇਖੀ ਕੋਈ? ਤੇ ਉਹਨੇ ਹੱਥ ਨਾਲ ਇਸ਼ਾਰਾ ਕਰਤਾ ਸੀ ਵੀ ਇੱਧਰ ਗਈ ਆ। ਕਥਾ ਤਾਂ ਬੜੀ ਲੰਮੀ ਹੈ ਵੀ ਉਹ ਰਾਜੇ ਦਾ ਲੜਕਾ ਵਿਆਹਿਆ ਸੀ। ਰਾਜੇ ਦਾ ਲੜਕਾ ਵਿਆਹ ਕੇ ਵਹੁਟੀ ਲੈ ਕੇ ਆਪਣੇ ਘਰ ਆਇਆ। ਘਰ ਆਇਆ ਤੇ ਰਾਤ ਨੂੰ ਜਦੋਂ ਸੌਂ ਗਿਆ, ਉਹ ਜਿਹੜੀ ਰਾਜਕੁਮਾਰੀ ਆਈ ਸੀ ਵਿਆਹੀ ਲੜਕੀ, ਉਹ ਆਪਣੇ ਪਤੀ ਦਾ ਖੰਜਰ ਚੁੱਕ ਕੇ ਵੇਖਣ ਲੱਗ ਪਈ। ਹੀਰੇ ਮੋਤੀ ਜੜੇ ਸੀ, ਉਹ ਖੰਜਰ ਉਹਦੇ ਹੱਥੋਂ ਛੁੱਟਿਆ ਤੇ ਉਹਦੇ ਕਾਲਜੇ 'ਚ ਲੜਕੇ ਦੇ ਵੱਜ ਗਿਆ, ਉਹ ਮਰ ਗਿਆ। ਹੁਣ ਉਹ ਸੋਚੀ ਪੈ ਗਈ ਵੀ ਮੈਂ ਜਵਾਬ ਕੀ ਦਿਆਂ, ਮੇਰੇ ਹੱਥੋਂ ਕਤਲ ਹੋ ਗਿਆ, ਮੇਰਾ ਪਤੀ ਮਰ ਗਿਆ, ਸਵੇਰੇ ਮੇਰੇ ਸਹੁਰੇ ਨੇ ਰਾਜੇ ਨੇ ਪੁੱਛਣਾ। ਉਹਨੇ ਉੱਥੇ ਰੌਲਾ ਪਾਤਾ, ਕਤਲ ਹੋ ਗਿਆ, ਮਾਰਤਾ ਮਾਰਤਾ। ਰਾਜਾ ਵੀ ਜਾਗਿਆ, ਰਾਣੀ ਵੀ ਜਾਗੀ, ਆ ਕੇ ਵੇਖਿਆ ਲੜਕਾ ਮਰਿਆ ਪਿਆ। ਉਹਨੂੰ ਪੁੱਛਿਆ ਕੀ ਹੋਇਆ? ਉਹ ਹੋਰ ਤਾਂ ਉਹਨੂੰ ਸੁਝਿਆ ਕੁਛ ਨਾ। ਬਾਹਰ ਦੇਖਿਆ ਰਾਜੇ ਦੇ ਮਹਿਲ ਦੇ ਪਰਾਂ ਇੱਕ ਦਰਖਤ ਦੇ ਥੱਲੇ ਸਾਧੂ ਬੈਠਾ ਨਾਮ ਜਪ ਰਿਹਾ। ਉਹਦੇ ਹੱਥ ਕਰਤਾ ਵੀ ਉਹ ਮਾਰ ਕੇ ਚਲਾ ਗਿਆ। ਉਹ ਰਾਜੇ ਨੇ ਫੜ ਕੇ ਮੰਗਾਇਆ, ਉਹਦੇ ਦੋਵੇਂ ਹੱਥ ਵੜਵਾਤੇ। ਉਹ ਵਿਚਾਰਾ ਹੈਰਾਨ ਵੀ ਮੈਂ ਤਾਂ ਕੋਈ ਕਤਲ ਕੀਤਾ ਨਹੀਂ, ਮੈਂ ਤਾਂ ਕੋਈ ਬੰਦਾ ਮਾਰਿਆ ਨਹੀਂ। ਤੇ ਕਹਿੰਦੇ ਉਹ ਦੋਵੇਂ ਹੱਥ ਵੱਡੇ ਲੈ ਕੇ ਬੜੇ ਸਾਧਾਂ ਸੰਤਾਂ ਕੋਲ ਫਿਰਿਆ ਵੀ ਮੈਨੂੰ ਪਤਾ ਦੱਸੋ ਵੀ ਮੇਰਾ ਕਿਹੜੇ ਕਰਮ ਦਾ ਇਹ ਮੈਨੂੰ ਫਲ ਮਿਲਿਆ। ਮੈਂ ਤਾਂ ਕੋਈ ਇਸ ਜਨਮ 'ਚ ਪਾਪ ਕੀਤਾ ਕੋਈ ਨਹੀਂ। ਤਾਂ ਉਸ ਨੂੰ ਕਿਸੇ ਨੇ ਦੱਸਿਆ ਵੀ ਇਹ ਤੈਨੂੰ ਕਾਸ਼ੀ ਦੇ ਇੱਕ ਬੜਾ ਮਹਾਨ ਜੋਤਸ਼ੀ ਉਹ ਦੱਸ ਸਕਦਾ। ਉਹ ਪਿਛਲੇ ਜਨਮ ਦਾ ਵੀ ਬੰਦੇ ਦਾ ਹਿਸਾਬ ਦੱਸ ਦਿੰਦਾ। ਉਹ ਪੁੱਛਦਾ ਪੁੱਛਦਾ ਕਾਸ਼ੀ ਚਲਾ ਗਿਆ। ਜਦੋਂ ਕਾਸ਼ੀ ਗਿਆ ਤੇ ਜਿਹੜੇ ਐਡਰੈਸ ਤੇ ਉਹਨੂੰ ਦੱਸਿਆ ਸੀ ਪੰਡਤ ਰਹਿੰਦਾ, ਉੱਥੇ ਜਾ ਕੇ ਦਰਵਾਜ਼ਾ ਖੜਕਾਇਆ। ਦਰਵਾਜ਼ਾ ਖੁੱਲਾ ਪਰ ਅੰਦਰੋਂ ਪੰਡਤਾਣੀ 4 ਪੈਰ ਚੁੱਕ ਕੇ ਪਈ, ਬੜੀ ਗੁੱਸੇ ਨਾਲ। ਉਹਨੇ ਆਖਿਆ ਮਾਤਾ ਜੀ ਪੰਡਤ ਜੀ ਨੂੰ ਮਿਲਣਾ ਕਿੱਥੇ ਨੇ? ਇੱਥੇ ਹੀ ਹੋਣਗੇ, ਰੋਂਦੇ ਖਾਂਦੇ ਹੋਣਗੇ ਕਿਤੇ। ਹਾਂ, ਉਹਨੇ ਆਖਿਆ ਪੰਡਤ ਬੜੀ ਡਾਢੀ ਹੈ, ਉੱਥੇ ਬਹਿ ਜਾ ਚੁੱਪ ਕਰਕੇ। ਵਿਚਾਰਾ ਗਲੀ 'ਚ ਬੈਠਾ ਰਿਹਾ। ਪੰਡਤਾਣੀ ਨੇ ਨਾ ਪਾਣੀ ਪੁੱਛਿਆ ਨਾ ਤਾਣੀ। ਸਾਰਾ ਦਿਨ ਸ਼ਾਮ ਨੂੰ ਪੰਡਤ ਜੀ ਆਏ, ਪੰਡਤ ਦੇ ਗਲ ਪੈ ਗਈ। ਉਹਦੀਆਂ 5-7 ਗਾਲਾਂ ਘਰ ਵਾਲੇ ਨੂੰ ਕੱਢੀਆਂ। ਉਹ ਸ਼ਾਂਤ ਚੁੱਪ ਕਰਕੇ ਸੁਣਦਾ। ਉਹਨੂੰ ਵੀ ਪੁੱਛਿਆ ਭਗਤ ਜੀ ਕਿਵੇਂ ਆਏ ਹੋ? ਕਹਿੰਦਾ ਜੀ ਮੈਂ ਆਇਆ ਸੀ ਤੁਹਾਡੇ ਕੋਲੋਂ ਕੁਝ ਪੁੱਛਣ ਵਾਸਤੇ, ਆਪਣੇ ਕਰਮਾਂ ਬਾਰੇ। ਪਰ ਪਹਿਲਾਂ ਤੁਸੀਂ ਆਪਣੇ ਕਰਮਾਂ ਬਾਰੇ ਦੱਸੋ ਵੀ ਆਹ ਕੀ ਚੱਕਰ ਹੈ। ਉਹ ਕਹਿਣ ਲੱਗਾ ਮੈਂ ਆਪਣਾ ਵੀ ਦੱਸ ਦੇਣਾ, ਤੇਰਾ ਵੀ ਦੱਸ ਦੇਣਾ। ਕਹਿੰਦੇ ਦੱਸੋ। ਕਹਿੰਦੇ ਪਿਛਲੇ ਜਨਮ ਇਹ ਗਧੀ ਸੀ ਤੇ ਮੈਂ ਕਾਂ ਸੀ। ਘੁਮਿਆਰ ਇਹਦੇ ਉੱਤੇ ਭਾਰ ਢੋਂਦੇ ਸੀ, ਇੱਟਾਂ ਢੋਂਦੇ ਸੀ। ਇਹਦੀ ਪਿੱਠ ਦੇ ਉੱਤੇ ਮਾਮੂਲੀ ਜੀ ਖਰੋਚ ਵੱਜੀ, ਜ਼ਖਮ ਹੋ ਗਿਆ। ਉਹ ਜ਼ਖਮ ਦੇ ਉੱਤੇ ਮੈਂ ਆ ਕੇ ਠੋਂਗਾ ਮਾਰਿਆ, ਮਾਸ ਖਾ ਲਿਆ ਇਹਦਾ। ਉਹ ਮੈਨੂੰ ਸਵਾਦ ਲੱਗਿਆ ਕਰੇ, ਮੈਂ ਰੋਜ਼ ਖਾਣ ਲੱਗ ਪਿਆ। ਹੁਣ ਗਧੀ ਵਿਚਾਰੀ ਕੀ ਕਰੇ, ਉੱਤੇ ਬੈਠਾ ਕਹਿੰਦਾ ਮੈਂ ਕਾਂ ਸੀ, ਇਹ ਗਧੀ ਸੀ। ਮੈਂ ਇਹਦਾ ਰੋਜ਼ ਖਾਇਆ ਕਰਾਂ, ਮਾਸ ਕੱਢ ਕੱਢ ਕੇ ਪਿੱਠ ਨੰਗੀ ਕਰ ਦਿੱਤੀ। ਜਿਹੜੀ ਰੀੜ੍ਹ ਦੀ ਹੱਡੀ ਦਾ ਜੋੜ ਹੁੰਦਾ, ਜੁਆਇੰਟ ਹੁੰਦਾ ਨਾ, ਉਹਦੇ ਵਿੱਚ ਠੋਂਗਾ ਮਾਰਿਆ, ਮੇਰੀ ਚੁੰਝ ਫਸ ਗਈ। ਕਹਿੰਦੇ ਮੈਂ ਉੱਡਣ ਦੀ ਕੋਸ਼ਿਸ਼ ਕਰਾਂ, ਉੱਡਿਆ ਨਾ ਜਾਵੇ। ਇਹ ਸੋਚੇ ਵੀ ਇਹਨੇ ਉੱਡਣਾ ਕੋਈ ਨਹੀਂ ਏਦਾਂ। ਇਹ ਪਾਣੀ 'ਚ ਗੰਗਾ 'ਚ ਵੜ ਗਈ। ਜੇ ਗੰਗਾ 'ਚ ਵੜ ਗਈ, ਗੰਗਾ ਮੈਂ ਉੱਡਾਂ ਤਾਂ ਜੇ ਮੇਰਾ ਵਿੱਚੋਂ ਚੁੰਝ ਨਿਕਲੇ। ਇਹ ਹੋਰ ਡੂੰਘੀ ਡੂੰਘੀ ਜਾਂਦੀ ਗਈ। ਜਦੋਂ ਪਾਣੀ ਡੋਬੂ ਆ ਗਿਆ, ਰੋੜੂ ਆ ਗਿਆ, ਰੁੜ ਗਈ, ਮੈਂ ਵੀ ਨਾਲ ਹੀ ਰੁੜ ਗਿਆ। ਦੋਵੇਂ ਇਕੱਠੇ ਗੰਗਾ 'ਚ ਮਰ ਗਏ। ਹੁਣ ਗੰਗਾ 'ਚ ਮਰਨ ਦਾ ਇਹ ਫਲ ਮਿਲਿਆ ਵੀ ਦੋਵਾਂ ਨੂੰ ਬ੍ਰਾਹਮਣਾਂ ਦੇ ਘਰ ਜਨਮ ਮਿਲ ਗਿਆ। ਲੇਖਾ ਜੋਖਾ ਪੂਰਾ ਹੋ ਰਿਹਾ। ਤੇਰੇ ਸਾਹਮਣੇ ਹੀ ਆ, ਵੇਖ ਲੈ। ਮੈਂ ਤਾਂ ਜਿੰਨੇ ਚੁੰਝ ਭਰ ਕੇ ਖਾਧਾ ਸੀ, ਮਹੀਨਾ 15 ਦਿਨ, ਹੁਣ ਸਾਰਾ ਜਨਮ ਹੋ ਗਿਆ ਭੁਗਤਦਿਆਂ ਨੂੰ। ਪਰ ਮੈਂ ਸਬਰ ਨਾਲ ਭੁਗਤ ਰਿਹਾ। ਆਪਣੇ ਕਰਮਾਂ ਦਾ ਭੋਗਣਾ ਹੀ ਪੈਂਦਾ। ਗਹਿਣਾ ਕਰਮਣੋਂ ਗਤੀ, ਕਰਮਾਂ ਦੀ ਗਤੀ ਬੜੀ ਡੂੰਘੀ ਹੈ। ਤੇ ਹੁਣ ਤੁਹਾਡਾ ਸੰਤ ਜੀ ਮੈਂ ਦੱਸ ਦੇਣਾ, ਤੂੰ ਪਿਛਲੇ ਜਨਮ ਵਿੱਚ ਵੀ ਇਸੇ ਤਰ੍ਹਾਂ ਭਗਤ ਸੀਗਾ।
ਉਦੋਂ ਵੀ ਤੂੰ ਏਦਾਂ ਦਰਖਤ ਥੱਲੇ ਬਹਿ ਕੇ ਨਾਮ ਜਪ ਰਿਹਾ ਸੀ। ਤੇ ਕਸਾਈ ਆਇਆ, ਉਹਨੇ ਤੇਰੇ ਕੋਲੋਂ ਪੁੱਛਿਆ ਵੀ ਇੱਥੋਂ ਮੇਰੀ ਗਾਂ ਤਾਂ ਨਹੀਂ ਲੰਘੀ, ਤੇ ਤੂੰ ਹੱਥ ਨਾਲ ਏਦਾਂ ਇਸ਼ਾਰੇ ਦੋ ਹੱਥਾਂ ਨਾਲ ਕੀਤੇ ਵੀ ਇੱਧਰ ਗਈ ਆ। ਕਸਾਈ ਨੇ ਜਾ ਕੇ ਗਾਂ ਮਾਰ ਦਿੱਤੀ। ਉਹ ਕਸਾਈ ਅਗਲੇ ਜਨਮ ਰਾਜੇ ਦਾ ਪੁੱਤਰ ਬਣ ਗਿਆ, ਤੇ ਜਿਹੜੀ ਗਾਂ ਸੀ ਉਹਦੀ ਰਾਜੇ ਦੀ ਨੂੰਹ ਬਣ ਕੇ ਆਈ। ਉਹਦੇ ਹੱਥੋਂ ਉਹ ਮਰ ਗਿਆ ਪਹਿਲੀ ਰਾਤ ਹੀ। ਤੇ ਤੇਰਾ ਜਿੰਨਾ ਕੁ ਯੋਗਦਾਨ ਸੀ ਹੱਥਾਂ ਦਾ, ਉਹ ਤੇਰਾ ਵੀ ਹੱਥ ਵੱਢੇ ਗਏ। ਗੁਰੂ ਗੋਬਿੰਦ ਸਿੰਘ ਸਾਹਿਬ ਉਹ ਸਾਖੀ ਚੋਂ ਮਿਸਾਲ ਦੇ ਰਹੇ ਨੇ। ਕਹਿੰਦੇ ਕਸਾਈ ਦੇ ਹੱਥੋਂ ਗਾਂ ਛੁੱਟ ਕੇ ਦੌੜੀ, ਸਾਧੂ ਦੇ ਅੱਗੋਂ ਲੰਘੀ। ਸਾਧੂ ਨੇ ਹੱਥ ਨਾਲ ਇਸ਼ਾਰਾ ਕਰਤਾ ਕਸਾਈ ਨੂੰ ਵੀ ਇੱਧਰ ਗਈ ਹੈ। ਜੇ ਕਹਿ ਦਿੰਦਾ ਵੀ ਮੈਨੂੰ ਨਹੀਂ ਪਤਾ, ਗਾਂ ਬਚ ਜਾਣੀ ਸੀ। ਪਰ ਉਹਨੇ ਆਖਿਆ ਮੈਂ ਸੱਚ ਬੋਲਾਂ, ਸੱਚ ਲੈ ਕੇ ਬਹਿ ਗਿਆ। ਸੱਚ ਨੇ ਕਿੰਨਾ ਚੱਕਰ ਪਾ ਦਿੱਤਾ। ਸੋ ਇਸ ਕਰਕੇ ਕਹਿੰਦੇ ਸੱਚ ਜਿਹੜਾ ਹੈ ਨਾ, ਉੱਥੇ ਨਹੀਂ ਬੋਲਣਾ ਜਿੱਥੇ ਤੁਹਾਡੇ ਸੱਚ ਬੋਲਣ ਨਾਲ ਕਿਸੇ ਦੀ ਜਾਨ ਚਲੀ ਜਾਵੇ, ਕਿਸੇ ਨੂੰ ਫਾਂਸੀ ਲੱਗ ਜਾਵੇ, ਕਿਸੇ ਨੂੰ ਕੋਈ ਸਜ਼ਾ ਮਿਲ ਜਾਵੇ, ਕਿਸੇ ਦਾ ਨੁਕਸਾਨ ਹੋ ਜਾਵੇ। ਬਾਜਾਂ ਵਾਲੇ ਪਾਤਸ਼ਾਹ ਕਹਿੰਦੇ ਇਹੋ ਜਿਹੇ ਸੱਚ ਨਾਲੋਂ ਝੂਠ ਚੰਗਾ ਹੈ। ਕਹੀ ਜਾਏ ਪਾਪੀ ਦੁੱਖ ਭਰੀ, ਪਾਪੀ ਕਸਾਈ ਨੇ ਜਾ ਕੇ ਗਾਂ ਫੜ ਲਈ ਤੇ ਕਤਲ ਕਰ ਦਿੱਤੀ। ਇਤਿਆਦਿਕ ਸੱਚ ਤਜੋ ਵਿਚਾਰੇ। ਮਹਾਰਾਜ ਕਹਿੰਦੇ ਖਾਲਸਾ ਜੀ ਵਿਚਾਰ ਕੇ ਇਸ ਤਰ੍ਹਾਂ ਦਾ ਸੱਚ ਨਾ ਬੋਲੋ, ਇਹ ਸੱਚ ਤਿਆਗ ਦਿਓ। ਜਿਹੜੇ ਸੱਚ ਬੋਲਣ ਨਾਲ, ਕਈ ਲੋਕ ਤਾਂ ਬੋਲਦੇ ਹੀ ਉਦੋਂ ਨੇ ਸੱਚ ਜਦੋਂ ਕਿਸੇ ਦਾ ਨੁਕਸਾਨ ਕਰਾਉਣਾ ਹੋਵੇ। ਉਦਾਂ ਭਾਵੇਂ ਸੱਚ ਨਾ ਬੋਲਣ, ਪਰ ਜਦੋਂ ਕਿਸੇ ਦੀ ਫਾਂਸੀ ਲਵਾਉਣੀ ਹੋਵੇ ਨਾ ਕਿਸੇ ਨੂੰ, ਅਸੀਂ ਤਾਂ ਜੀ ਸੱਚ ਹੀ ਬੋਲਦੇ ਹਾਂ। ਮੈਂ ਕਹਿੰਦਾ ਇਹਦੇ ਵਰਗਾ ਝੂਠ ਹੀ ਕੋਈ ਨਹੀਂ। ਜਿਹੜਾ ਬੰਦਾ ਕਹਿੰਦਾ ਮੈਂ ਕਦੀ ਝੂਠ ਨਹੀਂ ਬੋਲਿਆ, ਇਹੋ ਜਿਹਾ ਤਾਂ ਗੁਰੂ ਨਾਨਕ ਹੀ ਹੋ ਸਕਦਾ। ਬਾਕੀ ਮਾਤੜ ਧਮਾਤੜ ਭਾਈ ਕਦੀ ਨਾ ਕਦੀ, ਕਦੀ ਕਿ ਰੋਜ਼ ਹੀ ਸੱਚ ਝੂਠ ਹੀ ਬੋਲਦੇ ਆ। ਸੱਚੀ ਗੱਲ ਹੈ, ਝੂਠ ਹੀ ਬੋਲਦੇ ਆ, ਐਵੇਂ ਗੱਪਾਂ ਛੱਡੀ ਜਾਣੀਆਂ। ਮਹਾਰਾਜ ਕਹਿੰਦੇ ਇਹ ਵਿਕਾਰ ਹੈ। ਸੱਚ ਉੱਥੇ ਜਿੱਥੇ ਕਿਸੇ ਦੀ ਜਾਨ ਦਾ ਖੌਅ ਬਣਦਾ ਹੋਵੇ ਉੱਥੇ ਤਾਂ ਨਹੀਂ ਬੋਲਣਾ, ਪਰ ਹਰ ਵੇਲੇ ਸੱਚ ਹੀ ਬੋਲਣਾ। ਜੇ ਆਖੋ ਸ੍ਰੀ ਵਾਹਿਗੁਰੂ। ਫਾਲਤੂ ਗੱਲਾਂ ਐਵੇਂ ਕਹਿ ਦੇਣੀਆਂ ਕੋਠੇ ਤੇ ਚੜ ਕੇ, ਆਹ ਪਲਾਟ ਆਪਣਾ ਹੀ ਹੈ, ਵੀ ਅਗਲੇ ਕਿਹੜਾ ਰਜਿਸਟਰੀ ਵੇਖਣੀ ਹੈ। ਇੱਕ ਸੱਜਣ ਸਾਨੂੰ, ਅਸੀਂ ਉਹਦਾ ਨਾਂ ਹੀ ਗੱਪੀ ਰੱਖਿਆ ਹੋਇਆ, ਘਰ ਲੈ ਗਿਆ। ਅਗਿਆਨੀ ਜੀ ਆਹ 100 ਕਿੱਲਾ ਆਪਣਾ ਹੈ ਪਿਛਲੇ ਪਾਸੇ, ਆਹ ਜਿਹੜੇ 15-16 ਟਰਾਲੇ ਇਹ ਵੀ ਆਪਣੇ ਹੀ ਨੇ, ਉਹ ਤਾਂ 250 ਕਿੱਲਾ ਅਸੀਂ ਪਰਾਂ ਵੀ ਲਿਆ ਹੋਇਆ, ਤੇ ਘਰ ਖਾਣ ਨੂੰ ਰੋਟੀ ਵੀ ਕੋਈ ਨਹੀਂ। ਇਹੋ ਜਿਹੀਆਂ ਗੱਪਾਂ ਝੂਠੀਆਂ ਮਾਰੀ ਜਾਣੀਆਂ। ਮਹਾਰਾਜ ਕਹਿੰਦੇ ਕੂੜਾ ਕੂੜੀ ਠੀਸ, ਠੀਸ ਮੈਨੇ ਗੱਪਾਂ ਝੂਠੀਆਂ ਹੀ ਮਾਰੀ ਜਾਂਦੇ, ਝੂਠ ਬੋਲੀ ਜਾਂਦੇ ਆ। ਇਸ ਤਰ੍ਹਾਂ ਦਾ ਝੂਠ ਨਾ ਬੋਲੇ, ਪਰ ਜੇ ਕਿਸੇ ਦੀ ਜਾਨ ਜਾਂਦੀ ਤੇ ਸੱਚ ਨਾ ਬੋਲੇ। ਹਾਂਜੀ, ਪਰ ਹਿਤ ਕੀਜੈ ਕੂੜ ਉਚਾਰੇ। ਦੂਜੇ ਦਾ ਭਲਾ ਕਰਾਉਣ ਲਈ, ਕਿਸੇ ਦੀ ਜਾਨ ਬਚਾਉਣ ਲਈ, ਜਿਵੇਂ ਸਾਧ ਸੰਗਤ ਜੀ ਨਿਹੰਗ ਖਾਂ ਪਠਾਨ ਨੇ ਆਪਣੇ ਘਰ ਭਾਈ ਬਚਿੱਤਰ ਸਿੰਘ ਜੀ ਨੂੰ ਪਾਇਆ। ਰੋਪੜ ਦੇ ਪੁਲਿਸ ਵਾਲੇ ਆਏ ਨੇ, ਆ ਕੇ ਕਹਿੰਦੇ ਨੇ ਤੇਰੇ ਘਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਆਏ ਨੇ, ਸਿੰਘ ਆਏ ਨੇ, ਤਲਾਸ਼ੀ ਲੈਣੀ ਹੈ। ਕਹਿੰਦਾ ਲੈ ਲਓ ਤਲਾਸ਼ੀ। ਹੁਣ ਭਾਈ ਬਚਿੱਤਰ ਸਿੰਘ ਨੂੰ ਗੋਲੀਆਂ ਲੱਗੀਆਂ, ਜ਼ਖਮੀ ਅੰਦਰ ਪਿਆ ਹੈ, ਉਹਦੀ ਲੜਕੀ ਸੇਵਾ ਕਰ ਰਹੀ ਹੈ। ਉਸੇ ਨਿਹੰਗ ਖਾਂ ਨੇ ਬੋਲਿਆ ਤਾਂ ਝੂਠ ਹੈ। ਕੀ ਕਿਹਾ? ਇਸ ਕਮਰੇ 'ਚ ਨਹੀਂ ਜਾਣਾ, ਇੱਥੇ ਮੇਰੀ ਧੀ ਤੇ ਮੇਰਾ ਜਵਾਈ ਹੈ। ਭਾਈ ਬਚਿੱਤਰ ਸਿੰਘ ਨੂੰ ਆਪਣਾ ਜਵਾਈ ਦੱਸ ਕੇ ਬੋਲਿਆ ਤਾਂ ਝੂਠ ਹੈ, ਪਰ ਉਹ ਸੱਚ ਨਾਲੋਂ ਚੰਗਾ। ਜੇ ਉਹ ਸੱਚ ਬੋਲਦਾ ਤੇ ਉੱਥੇ ਹੀ ਭਾਈ ਸਾਹਿਬ ਨੂੰ ਉਸੇ ਸ਼ਹੀਦ ਕਰ ਦਿੰਦੇ ਹੋ। ਕਹਿੰਦੇ ਉੱਥੇ ਦੂਜੇ ਦਾ ਭਲਾ ਕਰਨ ਲਈ ਝੂਠ ਬੋਲਣਾ ਪਵੇ ਤਾਂ ਉਹ ਜਾਇਜ਼ ਹੈ। ਭਾਈ ਲੱਖੀ ਸ਼ਾਹ ਬਣਜਾਰੇ ਨੇ ਆਪਣੇ ਘਰ ਨੂੰ ਅੱਗ ਲਾ ਕੇ ਗੁਰੂ ਦਾ ਸੰਸਕਾਰ ਕੀਤਾ। ਕੀ ਕਿਹਾ? ਮੇਰੇ ਘਰ ਇਹਦੀ ਚਾਦਰ ਸੜ ਰਹੀ ਹੈ, ਭੇਦ ਰੱਖਿਆ। ਹਾਂਜੀ, ਅਪਰ ਜਿਤਕ ਜਗ ਕੇ ਵਿਵਹਾਰੇ। ਪਰ ਬਾਕੀ ਜਿਹੜੇ ਦੁਨੀਆ ਦੇ ਕਾਰੋਬਾਰ ਨੇ, ਬਿਜ਼ਨਸ ਨੇ, ਲੈਣ ਦੇਣ ਹੈ, ਉਹਦੇ ਵਿੱਚ ਸੱਚ ਹੀ ਬੋਲੇ। ਹਾਂਜੀ, ਸੱਚ ਕੇ ਸਹਿਤ ਕਰੋ ਹਿਤ ਧਾਰੇ। ਉਹ ਸੱਚ ਦੇ ਨਾਲ ਹੀ ਕਰਨਾ। ਜਿੰਨਾ ਬਿਜ਼ਨਸ ਕਰਨਾ ਹੈ, ਵਪਾਰ ਕਰਨਾ ਹੈ, ਲੈਣ ਦੇਣ ਕਰਨਾ ਹੈ, ਉਹ ਸੱਚ ਨਾਲ ਕਰਨਾ। ਸੱਚ ਹੋਵੇ, ਸੁਚ ਹੋਵੇ ਤਾਂ ਸੱਚ ਪਾਈਏ। ਹਾਂਜੀ, ਸਿੱਖ ਹੋਏ ਕਿਸ ਝੂਠ ਨਾ ਖਾਵੇ। ਕਹਿੰਦੇ ਗੁਰੂ ਕਾ ਸਿੱਖ ਕਿਸੇ ਦੀ ਝੂਠ ਨਾ ਖਾਵੇ। ਝੂਠ ਜਿਹੜੀ ਸਾਧ ਸੰਗਤ ਝੂਠ ਨੂੰ ਵਧਾਉਂਦੀ ਹੈ। ਝੂਠਾ ਖਾਣ ਨਾਲ ਬਿਰਤੀ ਨੀਵੀਂ ਹੁੰਦੀ ਹੈ। ਹਰ ਵੇਲੇ ਆਪਾਂ ਅੱਜ ਕੱਲ੍ਹ ਦੇ ਹੱਥ ਧੋਣ ਦੀ ਮਰਜ਼ਾਦਾ ਖਤਮ ਹੋ ਗਈ। ਗੁਰੂ ਕੇ ਸਿੱਖਾਂ ਨੂੰ ਰਹਿਤ ਦੱਸੀ ਜਾਂਦੀ ਹੈ, ਭਾਈ ਹੱਥ ਧੋਣੇ ਹੈ ਸਾਫ਼। ਹੁਣ ਤਾਂ ਕਰੋਨਾ ਵਾਲਿਆਂ ਨੇ ਸਾਰਿਆਂ ਨੂੰ ਪੜ੍ਹਨੇ ਪਾਤਾ। ਹਾਂ, ਜਿਹੜੇ ਸਾਨੂੰ ਕਹਿੰਦੇ ਸੀ ਨਾ ਵੀ ਤੁਸੀਂ ਟੂਟੀਆਂ ਮਾਂਜਦੇ ਹੋ, ਤੁਸੀਂ ਬਹੁਤਾ ਕਰਦੇ ਹੋ,
ਉਹ ਹੁਣ ਆਪ ਬੜੇ ਸਾਫ਼ ਰਹਿਣਾ ਸਿੱਖ ਗਏ ਆ। ਕਹਿੰਦੇ ਸਿੱਖ ਹੋਏ ਕਰ ਝੂਠ ਨਾ ਖਾਵੇ, ਕਿਸੇ ਦੀ ਝੂਠ ਨਾ ਖਾਵੇ। ਸਿੱਖ ਹੋਏ ਧਨ ਪ੍ਰੇਮ ਨ ਲਾਵੇ। ਤੇ ਸਿੱਖ ਹੋ ਕੇ ਪੈਸੇ ਨਾਲ ਵੀ ਬਹੁਤਾ ਮੋਹ ਨਾ ਕਰੇ। ਪੈਸਾ ਗੁਜ਼ਾਰੇ ਲਈ ਹੈ, ਜੋੜ ਜੋੜ ਕੇ ਮਰਨ ਵਾਸਤੇ ਨਹੀਂ ਹੈ। दबड़ा तिसी का जो खर्चा वो खाए, देवै दलावै रजावै खुदाए, होता न रखै अकेला न खाए। मारे गुरु नानक साहब दे बचन ने कारू बादशाह नूं भी पैसा तो वरतन वास्ते, लैण देण वास्ते, काम चलाउण वास्ते, रोटी कपड़े की लोड़ है। ते आपां पैसा जोड़ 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 के मर जांगे, किहड़े काम आएगा। महाराज कहते सिख होए धन प्रीत न लावे, धन नाल प्रेम ना करे। सिख प्रसाद बांट कर खाए। गुरु दा सिख प्रसाद रोटी जो भी है वंड के छके। जदों प्रसाद छकन लगे कोल कोई बैठा भुखा ओनू भी विचों बुरकी दवे। ये मर्यादा खालसे दी। अजकल ये गल्लां कोई नहीं दसदा, कोई सुनदा भी नहीं। कहते कला ना खावे, वंड के छके। नंगे केस ना कर चिर लाए। और बहुता लम्मा सिर नंगे केस ना रखे। कई वेख्या केस खिलार के बाजार तुरे फिरते हैं, स्कूटरां ते साइकिलां ते। इदां नहीं, केस उन्ना चिर ही आपां नंगे रखने जिन्ना चिर हरे करने। बल्कि केसां नूं हरे करना ही कहना, केस सुकाने नहीं कहना। कहते सुकण साडे दुश्मन, गुरु दी मोहर क्यों सुके। ये तां गुरु दे केस हरे होणगे, ये बोले है खालसे दे। केस हरे करे उन्ना चिर तां जायज़ है, पर जे केस हरे हो गए ने उन्होंने तेल ला के कंघा करके जूड़ा करके दस्तार सजा के फिर घरों बाहर निकले। नंगे सिर कोई खाना ना खावे, नंगे सिर लैटरिन जंगल पानी पेशाब करन भी ना जावे, क्योंकि उत्थे भी मक्खियां वगैरह होंदियां, केसां ते बह जांदी, बेअदबी हुंदी है। कहते गुरु दा सिख बहुता चिर नंगे सिर ना रवे। मैं तन सुपतन अचवन याद। जदों गृहस्थ करना है, पत्नी दा संग करना है, उदों भी नंगे सिर नहीं, उदों भी सिर ते दस्तार केस की होवे। ते सुपतन रात नूं सौना है, उस वेले भी नंगे सिर नहीं सौना, वो भी केस की दस्तार सजा के सौना। कहते कोई हमला कर दे सिंह पग लभदा फिरेगा, त्यार पर त्यार रहना। बाबा करम सिंह जी डंडियां वाले बुढ़े दल के जथेदार महापुरुष, वो एको वारी सवेरे 1 बजे इशनान करते सी। जदों उन्ना चिर ही अपने शस्त्र पस्त्र परा करते सी, ते उदों बाद फटाफट कशहरा बदल के चोला पा के तमाला चला के उस तरह ही फिर 24 घंटे बाद उदा ही सजे रहना, त्यार पर त्यार रहना। सिंह दा सिपाही है, की पता किहड़े वेले हमला हो जाए, तो वह दस्तार लभदा फिरेगा। कहते सौण वेले भी तमाला दस्तार केस की कस कस के सजा के सौवे, ते खाण वेले भी अचवन मैंने खाना, खाण पीण वेले भी नंगे सिर, पानी भी नहीं पी सकते आपां। नंगे सिर गुरु के सिख नूं प्रसादा छकना, पानी पीना भी जायज़ नहीं। सिर दे उत्ते दस्तार सजा के केस की घट्टो घट जरूर 2-2.5 मीटर की सजाई होवे तां प्रसादा छके। हाँ जी। नंगे केस ना ले कुछ स्वाद। नंगे केसा कोई भी चीज का स्वाद नहीं लेना, कोई टेस्ट नहीं करनी कोई चीज। पढ़ जप जाप नाम गुर ले। घट्टो घट जपजी साहब दे जाप साहब का पाठ करके ही कोई चीज छकनी है। बिना पढ़े जप जाप के जो जेवै प्रसाद, सो विष्टा का कर्म होवै जन्म गवावै बाद। बिन पठ जप जाप, जपजी साहब आदि गुरु ग्रंथ साहब की मुढ़ली बाणी है, जाप साहब दसम गुरु ग्रंथ साहब की मुढ़ली बाणी है। इन्हां दोवां गुरु ग्रंथ साहबां की मुढ़ली बाणी का नितनेम करके गुरु का नाम लैके 5 बाणियां, सुखमणी साहब, आसा दी वार, जिन्नी मर्जी बाणी पढ़ो, बाणी पढ़न दे रोक नहीं है। पर घट्टो घट ये 2 जड़ियां बाणियां ने मुढ़ला नितनेम है, ये करके ही पानी पीवे सवेरे। हाँ जी। तव प्रसाद कह कर अचवे। तेरी कृपा, तव प्रसाद का मतलब तेरी कृपा, वाहिगुरु तेरा प्रसाद है। जो भी अगे आया, रोटी आई है, कोई फल फ्रूट आया है, कोई दुध चाह, वो तेरी कृपा कह के छके। नगन नायिका नाही निहार। नगन स्त्री का चित्र भी ना देखे, फोटो भी ना वेखे, फिल्मा ना वेखे। ਜਿਹੜੇ ਜਿੱਥੇ ਇਸਤਰੀ ਦਾ ਰੂਪ ਵਿਖਾਇਆ ਜਾ ਰਿਹਾ, ਉਹਦੇ ਅੰਗਾਂ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ, ਨੱਚਣ ਗਾਣ ਵਾਲੀਆਂ ਦੇ ਗਾਣੇ, ਉਹਨਾਂ ਦੀਆਂ ਫਿਲਮਾਂ, ਉਹ ਨਾ ਵੇਖੇ। ਪ੍ਰਿਆ ਕੋ ਸਿਮਰਨ ਉਰ ਨਹਿ ਧਾਰੈ। ਸਿਮਰਨ ਕੇਵਲ ਵਾਹਿਗੁਰੂ ਦਾ ਹੀ ਕਰੇ, ਇਸਤਰੀਆਂ ਦਾ ਨਾ ਕਰੇ। ਸਿਮਰਨ ਮੈਨੇ ਯਾਦ ਕਰਨਾ, ਚੇਤੇ ਕਰਨਾ, ਹਰ ਵੇਲੇ ਪਰਮੇਸ਼ਰ ਨੂੰ ਯਾਦ ਕਰੇ। ਕਿਸੇ ਇਸਤਰੀ ਦਾ ਰੂਪ ਚੇਤੇ ਕਰਨਾ, ਉਹਦੀਆਂ ਅੱਖਾਂ ਬੜੀਆਂ ਸੋਹਣੀਆਂ, ਉਹਦਾ ਰੂਪ ਬੜਾ ਸੋਹਣਾ, ਇਦਾਂ ਦਾ ਧਿਆਨ ਹੀ ਨਾ ਕਰੇ।
ਦੋਹਰਾ ਖਰ ਪਰ ਤਨ ਕੋ ਛੂਏ ਨਹਿ ਨੀਚ ਜਾਤ ਤੇ ਦੂਰ। ਆ ਕਹਿੰਦੇ ਖਰ ਪਰ ਧਨ ਕੋ ਛੂਏ ਨਾ। ਖਰ ਨਾਮ ਖੁਰ ਨਾਮ ਉਸ ਤਰ੍ਹਾਂ ਦਾ ਵੀ ਹੈ, ਜਿਹੜਾ ਕੇਸ ਕੱਟਣ ਵਾਲਾ ਹੁੰਦਾ ਨਾ, ਉਸ ਤਰ੍ਹਾਂ ਉਹਨੂੰ ਵੀ ਹੱਥ ਨਾ ਲਾਵੇ, ਕਿਉਂਕਿ ਉਹ ਕੇਸਾਂ ਦੀ ਬੇਅਦਬੀ ਕਰਨ ਵਾਲਾ ਹੈ, ਇਸ ਕਰਕੇ ਅੰਗੀਕਾਰ ਨਾ ਕਰੇ। ਤੇ ਦੂਜਾ ਖਰ ਨਾਮ ਖੋਤੇ ਦਾ ਵੀ ਹੈ, ਕਹਿੰਦੇ ਮਾਲ ਡੰਗਰ, ਕਿਸੇ ਦਾ ਘੋੜਾ, ਕਿਸੇ ਦਾ ਗਧਾ, ਕਿਸੇ ਦਾ ਮਾਲ ਡੰਗਰ, ਉਹ ਪਹਿਲਾਂ ਲੋਕ ਚੋਰੀ ਕਰ ਲੈਂਦੇ ਸੀਗੇ। ਮੱਝਾਂ ਗਾਵਾਂ ਦੀ ਬੜੀ ਚੋਰੀ ਹੁੰਦੀ, ਉਦੋਂ ਚੋਰੀ ਇਹਨਾਂ ਚੀਜ਼ਾਂ ਦੀ ਹੁੰਦੀ ਸੀ। ਭਾਈ ਭਗਤੂ ਬ੍ਰਹਮ ਗਿਆਨੀ ਕਰਤਾਰਪੁਰ ਸਾਹਿਬ ਜਾ ਕੇ ਜਦੋਂ ਜੋਤੀ ਜੋਤ ਸਮਾਏ ਨਾ, ਉਹਨਾਂ ਨੂੰ ਮਰੋੜ ਲੱਗ ਗਏ। 7-8 ਦਿਨ 10 ਦਿਨ ਪੇਟ ਖਰਾਬ ਰਿਹਾ, ਮੰਜੇ ਤੇ ਹੀ ਸਰੀਰ ਤਿਆਗਿਆ। ਤੇ ਗੁਰੂ ਰਾਏ ਸਾਹਿਬ ਨੂੰ ਸਿੱਖਾਂ ਨੇ ਪੁੱਛਿਆ, ਐਡੇ ਵੱਡੇ ਬ੍ਰਹਮ ਗਿਆਨੀ ਮਹਾਂਪੁਰਸ਼ ਨੇ, ਗੁਰੂ ਰਾਮਦਾਸ ਜੀ ਮਹਾਰਾਜ ਦੇ ਵਰਨ ਵਾਲੇ ਨਾਲ ਜਨਮ ਹੋਇਆ। ਮਾਈ ਭਿੱਖਾਂ ਨੇ ਮੰਗਿਆ ਸੀ ਨਾ ਵੀ ਸੋਨੇ ਦੀ ਮਧਾਣੀ ਹੋਵੇ, ਪੋਤਰੇ ਨੂੰ ਦੁੱਧ ਰਿੜਕਦੀ ਵੇਖਾਂ। ਤੇ ਚੌਥੇ ਪਾਤਸ਼ਾਹ ਨੇ ਕਿਹਾ ਤੁਹਾਡੇ ਘਰ ਬ੍ਰਹਮ ਗਿਆਨੀ ਜਨਮ ਲਵੇਗਾ, ਨਾਮ ਭਾਈ ਭਗਤੂ ਰੱਖਣ। 7ਵੇਂ ਪਾਤਸ਼ਾਹ ਦੇ ਸਮੇਂ ਸਰੀਰ ਤਿਆਗਣ ਲੱਗੇ ਕਰਤਾਰਪੁਰ, 80 ਸਾਲ ਦੀ ਉਮਰ ਹੋ ਗਈ ਸੀ ਉਦੋਂ। ਤੇ ਕਹਿੰਦੇ ਸਿੱਖਾਂ ਨੇ ਆਖਿਆ ਸਤਿਗੁਰੂ ਜੀ ਐਡੇ ਮਹਾਂਪੁਰਸ਼ ਇੰਨਾ ਤੰਗ ਕਿਉਂ ਨੇ ਅਖੀਰਲੇ ਵੇਲੇ? ਮਹਾਰਾਜ ਕਹਿੰਦੇ ਉਹਨਾਂ ਨੂੰ ਜਾ ਕੇ ਪੁੱਛ ਲਓ। ਸਿੱਖ ਗਏ, ਕਹਿੰਦੇ ਮਹਾਂਪੁਰਸ਼ੋ ਐਡੇ ਤੁਸੀਂ ਬ੍ਰਹਮ ਗਿਆਨੀ ਸਤਿਗੁਰਾਂ ਦੇ ਪ੍ਰੇਮੀ ਸਿੱਖ, ਤੇ ਤੁਹਾਡੇ ਤੇ ਇੰਨਾ ਕਸ਼ਟ ਕਿਉਂ ਆਇਆ? ਕਹਿੰਦੇ ਭਾਈ ਗੱਲ ਹੈ, ਸਾਡੇ ਕਈ ਨਾ ਪ੍ਰੇਮੀ ਚੋਰੀ ਦੀਆਂ ਮੱਝਾਂ ਦਾ ਦੁੱਧ ਸਾਨੂੰ ਪਿਆ ਦਿੰਦੇ ਸੀ, ਚੋਰੀ ਦੀਆਂ ਮੱਝਾਂ ਕਰਕੇ ਤੇ ਉਹਦਾ ਦੁੱਧ ਲਿਆ ਕੇ ਸਾਨੂੰ ਛਕਾ ਦੇਣਾ। ਹੁਣ ਚੋਰੀ ਦਾ ਮਾਲ ਛਕਣ ਕਰਕੇ ਅਸੀਂ ਆਖਿਆ ਲੇਖਾ ਇੱਥੇ ਹੀ ਨਿਬੇੜ ਜਾਈਏ, ਅਗਲਾ ਜਨਮ ਨਾ ਲੈਣਾ ਪਵੇ। ਆਖੋ ਸ੍ਰੀ ਵਾਹਿਗੁਰੂ। ਇਸ ਕਰਕੇ ਪਰਾਇਆ ਧਨ ਤੇ ਪਰਾਏ ਮਾਲ ਡੰਗਰ, ਪਰਾਈ ਕੋਈ ਵੀ ਚੀਜ਼ ਹੈ ਜਿਹਦੇ ਤੇ ਸਾਡਾ ਹੱਕ ਨਹੀਂ ਬਣਦਾ, ਉਹਨੂੰ ਛੂਹਣਾ ਨਹੀਂ। ਨੀਚ ਜਾਤ ਤੇ ਦੂਰ, ਭਾਵ ਜਿਹੜੀਆਂ ਬਿਰਤੀਆਂ ਨੀਵੀਆਂ ਨੇ, ਵਿਕਾਰੀ ਨੇ, ਜਿਹਦੇ ਨਾਲ ਬਿਰਤੀ ਨੀਵੀਂ ਹੁੰਦੀ ਹੈ, ਉਸ ਤੋਂ ਦੂਰ ਰਹਿਣਾ ਹੈ। ਉਠਿਆ ਮਾਸ ਨ ਖਾਈਐ ਪਾਲਿਓ ਖਾਏ ਨ ਸੂਰ। ਉਠਿਆ ਮੁਸਲਮਾਨਾਂ ਦੇ ਹੱਥ ਦਾ ਜਿਹੜਾ ਉਹ ਏਦਾਂ ਕਲਮਾ ਪੜ੍ਹ ਕੇ ਉੱਤੇ ਛੁਰੀ ਫੇਰਦੇ ਨੇ ਤੇ ਉਹਨੂੰ ਜੀਵ ਨੂੰ ਕੋਹ ਕੇ ਮਾਰਦੇ ਨੇ, ਉਹ ਜਿਹੜਾ ਕਲਮਾ ਪੜ੍ਹ ਕੇ ਬਣਾਇਆ ਹੋਇਆ ਹਲਾਲੀ ਦਾ ਮਾਸ ਹੈ, ਉਹ ਨਾ ਖਾਈਏ। ਸਾਧ ਸੰਗਤ ਜੀ, ਗੁਰੂ ਕੇ ਖਾਲਸੇ ਦੀ ਮਰਜ਼ਾਦਾ ਸਤਿਗੁਰੂ ਜੀ ਨੇ ਇਹ ਦੱਸੀ ਹੈ ਵੀ ਜੇ ਛਕਣਾ ਹੀ ਹੈ ਨਾ ਤਾਂ ਕਰ ਝਟਕੋ ਬੱਕਰਨ ਕੋ ਖਾਈਏ। ਬੱਕਰਾ ਝਟਕਾ ਛਕੇ ਤਾਂ ਛਕੇ, ਅਵਰ ਮਾਸ ਵੱਲ ਕਭੀ ਨਾ ਤੱਕੇ। ਜੀਵ ਦੇ ਸਵਾਦ ਲਈ ਮਾਸ ਖਾਣ ਦਾ ਸਾਨੂੰ ਵਿਧਾਨ ਨਹੀਂ ਹੈ। ਖਾਲਸਾ ਤਾਂ ਝਟਕਾ ਕਰਦਾ ਸੀ ਵੀ ਤਲਵਾਰ ਚਲਾਉਣ ਦਾ ਅਭਿਆਸ ਬਣਿਆ ਰਹੇ, ਕਿਉਂਕਿ ਜਿਹਨੇ ਤੇਗ ਹੀ ਨਹੀਂ ਚਲਾਈ, ਖੜੇ ਬੱਕਰੇ ਦੇ ਵਿੱਚੋਂ ਤਲਵਾਰ ਨਹੀਂ ਲੰਘੀ, ਜੰਗ 'ਚ ਜਾ ਕੇ ਕੀ ਕਰੇਗਾ? ਹਰ ਚੀਜ਼ ਦੀ ਟ੍ਰੇਨਿੰਗ ਹੁੰਦੀ ਹੈ ਖਾਲਸਾ ਜੀ। ਜਿਹਨੇ ਕੀਰਤਨ ਸਿੱਖਣਾ ਪਹਿਲਾਂ ਉਹਨੂੰ ਸਰਗਮਾਂ ਸਿੱਖਣੀਆਂ ਪੈਂਦੀਆਂ, ਜਿਹਨੇ ਵੱਡੇ ਵੱਡੇ ਗ੍ਰੰਥ ਪੜ੍ਹਨੇ ਪਹਿਲਾਂ ਅਲਫਾਬੈਟ ਊੜਾ ਐੜਾ ਸਿੱਖਣਾ ਪੈਂਦਾ। ਜੇ ਕੋਈ ਕਹੇ ਮੈਂ ਊੜਾ ਐੜਾ ਤਾਂ ਸਿੱਖਣਾ ਨਹੀਂ ਤੇ ਸਿੱਧੀ ਐਮਏ ਕਰ ਲਾਂਗਾ, ਹੁੰਦੀ ਕੋਈ ਨਹੀਂ। ਹਰ ਚੀਜ਼ ਦਾ ਕੋਈ ਨਾ ਕੋਈ ਮੈਥਡ ਹੁੰਦਾ। ਜੰਗ ਦਾ ਮੈਥਡ ਹੈ ਕਿ ਖੜੇ ਹੋਏ ਬੱਕਰੇ ਜੋ ਤੇਰੀ ਤਲਵਾਰ ਨਹੀਂ ਲੰਘਦੀ ਪਈ, ਉੱਥੇ ਤੂੰ ਕੀ ਕਰੇਗਾ ਜਾ ਕੇ? ਉਹਦਾ ਬੜਾ ਖਤਰਨਾਕ ਖੇਡ ਹੈ ਨਾ ਜੰਗ ਦੀ। ਤਾਂ ਇਸ ਕਰਕੇ ਸਿੰਘ ਝਟਕਾ ਕਰਦੇ, ਸਿੰਘ ਮਾਸ ਖਾਣ ਵਾਸਤੇ ਨਹੀਂ ਕਰਦੇ। ਤੇ ਕੁੱਠਾ ਮਾਸ ਦਾ ਬਿਲਕੁਲ ਨਹੀਂ ਖਾਣਾ ਤੁਰਕਾਂ ਦਾ, ਹਲਾਲੀ ਦਾ, ਕਿਉਂਕਿ ਉਹਨਾਂ ਦੇ ਨਾਲ ਬਿਰਤੀ ਉਦਾਂ ਦੀ ਨੀਚ ਹੋ ਜਾਏਗੀ, ਉਹਨਾਂ ਵਰਗੇ ਜ਼ਾਲਮ ਹੋ ਜਾਣਗੇ, ਉਦਾਂ ਹੀ ਛੁਰੀ ਚਲਾਣੀ ਸਿੱਖ ਜਾਵਾਂਗੇ। ਜੀਵਾਂ ਨੂੰ ਕੋਹ ਕੇ ਜੀਆਂ ਕੋਤ ਨਾ ਸੰਗੇ ਪ੍ਰਾਣੀ। ਸੱਚੇ ਪਾਤਸ਼ਾਹ ਕਹਿੰਦੇ ਕੁੱਠਿਆ ਮਾਸ ਨਾ ਖਾਈਏ, ਪਾਲਿਓ ਖਾਏ ਨਾ ਸੂਰ। ਸੂਰ ਦਾ ਮਾਸ ਖਾਲਸੇ ਦੇ ਵਿੱਚ ਵਰਤਦਾ ਸੀਗਾ, ਪਰ ਕਿਹੜੇ ਦਾ? ਜਿਹੜਾ ਜੰਗਲ ਦੇ ਵਿੱਚ ਸ਼ਿਕਾਰ ਖੇਡ ਕੇ ਮਾਰਿਆ ਜਾਵੇ, ਜੰਗਲੀ ਸੂਰ। ਕਿਉਂਕਿ ਜੰਗਲੀ ਸੂਰ ਦਾ ਤੇ ਪਾਲੇ ਸੂਰ ਦਾ ਬੜਾ ਫਰਕ ਹੁੰਦਾ। ਪਾਲਿਆ ਹੋਇਆ ਸੂਰ ਗੰਦਗੀ ਖਾਂਦਾ ਤੇ ਉਹ ਖਾਣ ਨਾਲ ਬਿਰਤੀ ਨੀਵੀਂ। ਜੰਗਲ ਦਾ ਜਿਹੜਾ ਸੂਰ ਆ ਉਹ ਜੰਗਲੀ ਫਲ ਫਰੂਟ ਵਗੈਰਾ ਜੋ ਉੱਥੇ ਜੜ੍ਹਾਂ ਹੁੰਦੀਆਂ ਪੱਟ ਕੇ ਖਾਂਦਾ। ਸੋ ਜੰਗਲੀ ਸੂਰ ਦਾ ਮਾਸ ਉਹ ਵੀ ਸ਼ਿਕਾਰ ਕਰਕੇ ਖਾ ਸਕਦਾ, ਪਰ ਪਾਲੇ ਹੋਏ ਸੂਰ ਦਾ ਮਾਸ ਸਿੱਖਾਂ ਵਿੱਚ ਨਹੀਂ ਖਾਣਾ। ਆਖੋ ਸ੍ਰੀ ਵਾਹਿਗੁਰੂ। ਮੁਸਲਮਾਨਾਂ ਦਾ ਇੱਕ ਹੋਰ ਵੀ ਕਾਰਨ ਸੀ ਸੂਰ ਖਾਣ ਦਾ, ਸਿੰਘਾਂ ਦਾ। ਤੇ ਕਈ ਮੁਸਲਮਾਨ ਸਿੰਘਾਂ ਵਾਲਾ ਬਾਣਾ ਪਾ ਕੇ ਸਿੰਘਾਂ ਦੇ ਵਿੱਚ ਆ ਕੇ ਬਹਿ ਜਾਂਦੇ ਸੀ CID ਕਰਨ ਲਈ। ਬਾਣਾ ਸਿੰਘਾਂ ਵਾਲਾ ਬੋਲੇ ਸਾਰਾ ਉਹਨੇ ਕਰ ਲੈਣਾ। ਫਿਰ ਖਾਲਸੇ ਨੇ ਵਿਧੀ ਬਣਾ ਲਈ ਪਰਖਣ ਵਾਸਤੇ। ਸੂਰ ਜੰਗਲੀ ਸੂਰ ਮਾਰ ਕੇ ਉਹਦਾ ਚਾਰ ਪਾ ਲੈਂਦੇ ਸੀਗੇ। ਇੱਕ ਤਾਂ ਇਹ ਵੀ ਨਾ ਕੋਈ ਦਾਲ ਸਬਜ਼ੀ ਹੋਵੇ, ਇੱਕ ਡਲਾ ਛੱਕ ਪਾ ਕੇ ਰੱਖ ਦਿਓ, ਛਕ ਲੈਣਗੇ।
ਤੇ ਸ਼ਾਮ ਨੂੰ ਉਹਨਾਂ ਨੇ ਜਦੋਂ ਵਰਤਾਣਾ ਨਾ ਗੱਫਾ, ਆਓ ਵੀ ਡਲਾ ਪ੍ਰਸ਼ਾਦ ਸਿੰਘਾਂ ਨੇ ਲੈ ਕੇ ਚੁੱਪ ਕਰਕੇ ਛਕ ਲੈਣਾ। ਜਿਹੜੇ ਮੁਸਲਮਾਨ ਉਹਨਾਂ ਨੇ ਇੱਧਰ ਉੱਧਰ ਦੇਖਣਾ ਵੀ ਇਹਨੂੰ ਪਰੇ ਕਰਾਂ, ਉਹ ਫੜੇ ਜਾਂਦੇ ਸੀ ਵੀ ਆਹ ਬਾਹਰ ਦਾ ਬੰਦਾ ਜਿਹੜਾ ਖਾਲਸੇ ਦੇ ਵਿੱਚ ਨਹੀਂ ਰਲ ਸਕਦਾ, ਪਾਲਿਆ ਸੂਰ ਨਾ ਖਾਵੇ। ਮਲ ਕੋ ਤਜਹਿ ਸੋਚ ਪੁਨ ਧਾਰ ਹੈ। ਜੰਗਲ ਪਾਣੀ ਲੈਟਰਨ ਬਾਥਰੂਮ ਜਾਵੇ ਤੇ ਫਿਰ ਸੁੱਚਮ ਨਾਲ ਇਸ਼ਨਾਨ ਕਰੇ, ਪਵਿੱਤਰ ਹੋਵੇ। ਕੇਸੀ ਇਸ਼ਨਾਨ ਕਰੇ, ਜੇ ਨਹੀਂ ਕਰ ਸਕਦਾ ਘੱਟੋ ਘੱਟ ਇਸ਼ਨਾਨ ਕਰੇ। ਜੇ ਇਸ਼ਨਾਨ ਵੀ ਨਹੀਂ ਕਰ ਸਕਿਆ ਤਾਂ ਗੋਡਿਆਂ ਤੱਕ ਕੋਹਣੀਆਂ ਤੱਕ 5 ਇਸ਼ਨਾਨਾਂ ਜ਼ਰੂਰ ਕਰੇ। ਇਹ ਵੀ ਨਹੀਂ ਵੀ ਆ ਕੇ ਬਾਥਰੂਮ ਤੋਂ ਰਸੋਈ 'ਚ ਵੜ ਜਾਵੇ, ਏਦਾਂ ਨਾ ਕਰੇ। ਕਹਿੰਦੇ ਜੰਗਲ ਪਾਣੀ ਜਾਣ ਤੋਂ ਬਾਅਦ ਸੁੱਚਮ ਰੱਖੇ, ਪੂਰੀ ਪਵਿੱਤਰਤਾ, ਕੇਸੀ ਇਸ਼ਨਾਨ ਕਰੇ, ਬਸਤਰ ਬਦਲੇ। ਪਰ ਜੇ ਹੁਣ ਕਿਤੇ ਸਫ਼ਰ ਵਿੱਚ ਹੈ, ਕਿਤੇ ਜੰਗ ਯੁੱਧ ਵਿੱਚ ਹੈ, ਇੰਨਾ ਨਹੀਂ ਕਰ ਸਕਦਾ ਤਾਂ ਘੱਟੋ ਘੱਟ ਹੱਥ ਮੂੰਹ ਤਾਂ ਧੋਵੇ। ਹਾਂਜੀ। ਲੈ ਮਿਰਤਕਾ ਕਰ ਚਰਨ ਪਖਾਰ ਹੈ। ਜੰਗਲ ਪਾਣੀ ਜਾ ਕੇ ਘੱਟੋ ਘੱਟ ਮਿੱਟੀ ਦੇ ਨਾਲ ਹੱਥ ਮਾਂਜੇ। ਉਦੋਂ ਸਾਬਣਾਂ ਨਹੀਂ ਸੀ ਹੁੰਦੀਆਂ, ਮਿੱਟੀ ਹੁੰਦੀ ਸੀ। ਮਿੱਟੀ ਨਾਲ 5 ਵਾਰੀ ਹੱਥ ਮਾਂਜੇ, ਕੋਹਣੀਆਂ ਤੱਕ ਮਾਂਜੇ, ਤੇ ਫਿਰ ਜਲ ਦੇ ਨਾਲ ਇਸ਼ਨਾਨ ਕਰੇ। 5 ਇਸ਼ਨਾਨਾਂ ਪਾਣੀ ਨਾਲ ਕਰੇ। ਜਲ ਕੋ ਲਿਹੋ ਮੂਤਰ ਕੇ ਪਾਛੇ। ਵਾਸ਼ਰੂਮ ਜਾਣਾ, ਜਦੋਂ ਪਿਸ਼ਾਬ ਕਰਨ ਜਾਣਾ, ਗੜ ਤੋੜਨਾ, ਤਾਂ ਉਸ ਵੇਲੇ ਵੀ ਜਲ ਵਰਤੇ। ਜਲ ਕੋ ਲਿਹੋ ਮੂਤਰ ਕੇ ਪਾਛੇ। ਪਿਸ਼ਾਬ ਕਰਕੇ ਆਪਾਂ ਆ ਜਾਂਦੇ ਹਾਂ, ਕਸ਼ਹਿਰੇ ਤੇ ਛੱਟਾ ਪੈ ਜਾਂਦਾ, ਕੱਪੜਾ ਮਲੀਨ ਹੋ ਜਾਂਦਾ, ਉਹੀ ਲੈ ਕੇ ਮਾਰੇ ਤਾਬੇ ਪੈ ਜਾਂਦੇ। ਨਹੀਂ, ਜਦੋਂ ਵੀ ਜਿਵੇਂ ਆਪਾਂ ਜਲ ਵਰਤਦੇ ਹਾਂ ਜੰਗਲ ਪਾਣੀ ਲਈ, ਏਦਾਂ ਪਿਸ਼ਾਬ ਤੋਂ ਬਾਅਦ ਵੀ ਜਲ ਵਰਤੇ ਇੰਦਰੀ ਨੂੰ। ਹਾਂਜੀ। ਜਾਮ ਜਾਮਨੀ ਮੱਝਾਂ ਆਛੀ। ਕਲਗੀਧਰ ਪਾਤਸ਼ਾਹ ਕਹਿੰਦੇ ਆ ਕਿ ਸਵਾ ਪਹਿਰ ਰਾਤ ਰਹਿੰਦੀ ਇਸ਼ਨਾਨ ਕਰੇ। ਅੰਮ੍ਰਿਤ ਵੇਲੇ 2-2:30 ਵਜੇ ਸਿੰਘ ਉੱਠ ਕੇ ਇਸ਼ਨਾਨ ਜ਼ਰੂਰ ਕਰੇ। ਸੀਤਲ ਜਲ ਕੋ ਅੰਗੀਕਾਰ। ਕਹਿੰਦੇ ਪਹਿਲੀ ਕੋਸ਼ਿਸ਼ ਕਰੇ ਠੰਡੇ ਪਾਣੀ ਨਾਲ ਨਹਾਉਣ ਦੀ। ਡਾਕਟਰ ਵੀ ਕਹਿੰਦੇ ਆ ਵੀ ਠੰਡੇ ਪਾਣੀ ਨਾਲ ਸਰੀਰ ਜਿਹੜਾ ਮਜ਼ਬੂਤ ਹੁੰਦਾ, ਤਾਕਤਵਰ ਹੁੰਦਾ। ਸੀਤਲ ਜਲ ਕੋ ਅੰਗੀਕਾਰ ਹੈ, ਠੰਡੇ ਪਾਣੀ ਨੂੰ ਸਵੀਕਾਰ ਕਰੇ, ਕੋਸ਼ਿਸ਼ ਕਰੇ ਵੀ ਠੰਡੇ ਪਾਣੀ ਨਾਲ ਨਹਾਣਾ ਹੈ। ਜੇ ਨਹਿ ਸ਼ਕਤ ਤਪਤ ਕਰ ਬਾਰ। ਤੇ ਜੇ ਸਰੀਰ ਢਿੱਲਾ ਹੈ, ਬਜ਼ੁਰਗ ਹੋ ਗਿਆ, ਜਾਂ ਕੋਈ ਮੌਸਮ ਇਹੋ ਜਿਹੀ, ਹੁਣ ਆਪਾਂ ਜਿੱਥੇ ਬੈਠੇ ਇੱਥੋਂ ਦਾ ਪਾਣੀ ਠੰਡਾ ਤੇ ਉਂਗਲੀ ਨਹੀਂ ਪਾਉਣ ਦਿੰਦਾ, ਵਿੱਚ ਨੀਰੀ ਬਰਫ਼ ਹੈ, ਤਾਂ ਕਹਿੰਦੇ ਉਹ ਇਹ ਸੋਚ ਕੇ ਵੀ ਆਪਾਂ ਹੁਣ ਠੰਡੇ ਪਾਣੀ ਨਾਲ ਨਹੀਂ ਨਹਾਣਾ ਤੇ ਨਹਾਈਏ ਹੀ ਨਾ। ਕਹਿੰਦੇ ਨਹੀਂ, ਉਹਦੇ ਲਈ ਗਰਮ ਕਰ ਲਓ। ਆਖੋ ਸ੍ਰੀ ਵਾਹਿਗੁਰੂ। ਜੇ ਨਾ ਸ਼ਕਤ, ਜੇ ਸ਼ਕਤੀ ਨਹੀਂ ਠੰਡੇ ਪਾਣੀ ਨੂੰ ਸਰੀਰ ਤੇ ਝੱਲਣ ਦੀ, ਜਾਂ ਪਾਣੀ ਇੰਨਾ ਠੰਡਾ ਵੀ ਨੀਰੀ ਬਰਫ਼ ਹੈ, ਤਾਂ ਉੱਥੇ ਗਰਮ ਕਰ ਸਕਦਾ, ਪਰ ਉਹ ਵੀ ਓਨਾ ਕਿ ਜਿੰਨਾ ਕਿ ਸਰੀਰ ਨੂੰ ਚਾਹੀਦਾ। ਇਹ ਨਾ ਹੋਵੇ ਨਿਰਾ ਤੱਤਾ ਪਾਣੀ ਪਾਓਗੇ ਸਰੀਰ ਤੇ ਉਹ ਵੀ ਨੁਕਸਾਨ ਕਰੇਗਾ। ਹਾਂਜੀ। ਬਿਨ ਇਸ਼ਨਾਨ ਨਾ ਦਿਵਸ ਬਿਤਾਵੇ। ਕਹਿੰਦੇ ਦਿਨ ਵਿੱਚ ਇੱਕ ਵਾਰੀ ਇਸ਼ਨਾਨ ਜ਼ਰੂਰ ਕਰੇ। ਵੈਸੇ ਤਾਂ ਸਵੇਰੇ ਅੰਮ੍ਰਿਤ ਵੇਲੇ ਕਰੇ। ਪਹਿਲੀ ਮਰਜ਼ਾਦਾ ਵੀ ਸਵਾ ਪਹਿਰ ਰਾਤ ਰਹਿੰਦੀ ਇਸ਼ਨਾਨ ਕਰੇ। ਕਹਿੰਦੇ ਜਿਹੜਾ ਸਵਾ ਪਹਿਰ ਰਾਤ ਰਹਿੰਦੀ ਇਸ਼ਨਾਨ ਕਰੇ, ਜਨਮ ਸਾਖੀਆਂ 'ਚ ਲਿਖਿਆ, ਉਹਨੂੰ ਸਵਾ ਮਣ ਸੋਨਾ ਦਾਨ ਕਰਨ ਦਾ ਫਲ ਮਿਲਦਾ। ਸਵਾ ਮਣ ਸੋਨਾ ਜਿੰਨਾ ਦਾਨ ਕਰਨ ਦਾ ਪੁੰਨ ਹੁੰਦਾ ਹੈ, ਉਹਨੂੰ ਅੰਮ੍ਰਿਤ ਵੇਲੇ 2-1 ਵਜੇ ਜਿਹੜਾ ਇਸ਼ਨਾਨ ਕਰਦਾ ਨਾ, ਉਹਨੂੰ ਮਿਲਦਾ। ਕਹਿੰਦੇ ਜਿਹੜਾ 4 ਵਜੇ ਇਸ਼ਨਾਨ ਕਰੇ, ਯਾਨੀ 4 ਘੜੀਆਂ ਰਹਿੰਦੇ ਆ, ਉਹਨੂੰ ਕਹਿੰਦੇ ਸਵਾ ਮਣ ਚਾਂਦੀ ਦਾ ਦਾਨ ਕਰਨ ਦਾ ਫਲ ਮਿਲਦਾ। ਜਿਹੜਾ ਘੜੀ ਕ ਰਹਿੰਦਿਆਂ ਯਾਨੀ 5 ਵਜੇ ਇਸ਼ਨਾਨ ਕਰੇ, ਉਹਨੂੰ ਕਹਿੰਦੇ ਵੀ ਸਵਾ ਮਣ ਦੁੱਧ ਦਾ ਦਾਨ। ਕਹਿੰਦੇ ਜਿਹੜਾ ਸੂਰਜ ਚੜ੍ਹਨ ਤੋਂ ਪਹਿਲਾਂ 5-7 ਮਿੰਟ ਨਹਾ ਲਵੇ, ਉਹਨੂੰ ਸਵਾ ਮਣ ਪਾਣੀ ਦਾਨ ਕਰਨ ਦਾ ਪੁੰਨ ਲੱਗਦਾ। ਜਿਹੜਾ ਸੂਰਜ ਚੜ੍ਹੇ ਤੋਂ ਬਾਅਦ ਨਹਾਵੇ, ਕਹਿੰਦੇ ਉਹਨੂੰ ਪੁੰਨ ਪੰਨ ਤਾਂ ਕੋਈ ਨਹੀਂ ਲੱਗਦਾ, ਸਰੀਰ ਸਾਫ਼ ਹੁੰਦਾ। ਉਹਨੂੰ ਇੰਨਾ ਕੁ ਹੁੰਦਾ ਵੀ ਉਹਦਾ ਸਰੀਰ ਸਵੱਛ ਹੋ ਗਿਆ, ਉਹਨੂੰ ਕੋਈ ਨਹੀਂ ਮਿਲਦਾ, ਕਿਉਂਕਿ ਦਿਨ ਚੜ੍ਹ ਗਿਆ। ਸੂਰਜਮੁਖੀ ਖਾਲਸਾ, ਇਹਨੂੰ ਸੂਰਜਮੁਖੀ ਕਹਿੰਦੇ ਆ। ਸੂਰਜ ਚੜ੍ਹੇ ਤੇ ਇਸ਼ਨਾਨ ਕਰਨਾ ਨਹੀਂ, ਕਹਿੰਦੇ ਇਸ਼ਨਾਨ ਅੰਮ੍ਰਿਤ ਵੇਲੇ ਕਰੇ। ਪਰ ਜੇ ਮੰਨ ਲਓ ਕਿਤੇ ਸਫ਼ਰ ਵਿੱਚ ਹੈ, ਕੋਈ ਇਹੋ ਜਿਹੀ ਆ ਗਈ ਅਵਸਥਾ ਵੀ ਸਵੇਰੇ ਨਹੀਂ ਇਸ਼ਨਾਨ ਦਾ ਬੰਦੋਬਸਤ ਹੋਇਆ, ਤਾਂ ਦਿਨ ਵਿੱਚ ਇੱਕ ਵਾਰੀ ਜ਼ਰੂਰ ਕਰਨਾ ਜੇ ਇਸ਼ਨਾਨ। ਬਿਨ ਇਸ਼ਨਾਨ ਨਾ ਦਿਵਸ ਬਿਤਾਵੇ। ਬਿਨਾਂ ਇਸ਼ਨਾਨ ਦੇ 24 ਘੰਟੇ ਨਾ ਪਾਰ ਕਰੇ ਕਦੀ। ਪੂਰਾ ਟਾਈਮ ਨਾ, ਦਿਨ ਰਾਤ ਲੰਘ ਗਈ। ਕਈ ਤਾਂ ਕਹਿੰਦੇ ਵੀ ਉਹ ਸ਼ਲੋਕ ਹੀ ਬਣਾਇਆ ਹੋਇਆ, ਉਹ ਕਹਿੰਦੇ ਵੀ 5 ਇਸ਼ਨਾਨਾਂ ਤੇ ਮਹਾਂ ਗਿਆਨਾਂ। ਮੂੰਹ ਹੱਥ ਧੋ ਲਿਆ, ਬੜੀ ਵੱਡੀ ਗੱਲ ਹੈ। 5 ਇਸ਼ਨਾਨਾਂ ਤੇ ਮਹਾਂ ਗਿਆਨਾਂ ਤੇ ਨਿਤ ਨਹਾਵਣ ਦਲਿਦਰੀ। ਉਹ ਰੋਜ਼ ਨਹਾਉਣ ਵਾਲਿਆਂ ਨੂੰ ਕਹਿੰਦੇ ਨੇ ਤੇ ਆਲਸੀ ਨੇ ਕਹਿੰਦੇ ਤੇ ਆਪਣੀ ਆਲਸ ਲਾਹਣ ਨੂੰ ਪਾਣੀ ਪਾਉਂਦੇ ਆ। ਮੇਰਾ ਇੱਕ ਭਰਾ ਸੀ ਤੇ ਉਹ ਮੈਨੂੰ ਕਿਹਾ ਕਰੇ, ਤੂੰ ਯਾਰ ਸੁੱਕਾ ਜਿਹਾ ਤਾਂ ਸੁੱਕਾ ਜਿਹਾ ਵੀ ਰੋਜ਼ ਨਹਾਉਂਦਾ, ਕਹਿੰਦਾ ਵੀ ਪਾਣੀ ਪਿੰਡੇ ਦੇ ਪਾਣਾ ਦੇ, ਇੱਕ ਤਾਂ ਖੂਨ ਸੜਦਾ ਕੰਬਦਾ ਤੂੰ, ਕਹਿੰਦਾ, ਤੇ ਇੱਕ ਕਹਿੰਦਾ ਵੀ ਉੱਤੋਂ ਜਿਹੜੀ ਮਾੜੀ ਮੋਟੀ ਮੈਲ ਜੰਮਦੀ ਉਹ ਲਾਹ ਦਿੰਦਾ, ਤੇ ਭਾਰ ਕੀ ਵਧਣਾ ਹੋਇਆ। ਤੋ ਇਹੋ ਜਿਹਾ ਕੰਮ ਨਾ ਕਰੇ।
ਕਹਿੰਦੇ ਹਫ਼ਤਾਵਾਰੀ ਬ੍ਰਹਮ ਗਿਆਨੀ ਤੇ ਸਾਲ ਪਿੱਛੋਂ ਉਦਮੀ। ਕਹਿੰਦੇ ਜਿਹੜਾ ਹਫ਼ਤਾ ਪਿੱਛੋਂ ਨਹਾਏ ਉਹ ਬ੍ਰਹਮ ਗਿਆਨੀ, ਜਿਹੜਾ ਸਾਲ ਪਿੱਛੋਂ ਨਹਾਏ ਉਹ ਉਦਮੀ। ਇਹੋ ਜਿਹਾ ਕੰਮ ਨਾ ਕਰੇ ਤੋ ਮਹਾਰਾਜ ਕਹਿੰਦੇ ਬਿਨ ਇਸ਼ਨਾਨ ਨਾ ਦਿਵਸ ਬਿਤਾਵੇ, ਇਸ਼ਨਾਨ ਤੋਂ ਬਿਨਾਂ ਦਿਨ ਨਾ ਗੁਜ਼ਾਰੇ। ਜਾਮ ਜਾਮਨੀ ਮੱਝ ਹੈ ਆਛੇ, ਔਰ ਬਿਨ ਇਸ਼ਨਾਨ ਨਾ ਭੋਜਨ ਖਾਵੇ ਤੇ ਬਿਨਾਂ ਇਸ਼ਨਾਨ ਦੇ ਪ੍ਰਸ਼ਾਦਾ ਵੀ ਨਾ ਛਕੇ। ਪ੍ਰਸ਼ਾਦਾ ਛਕਣ ਤੋਂ ਪਹਿਲਾਂ ਬੰਦੇ ਨੂੰ ਇਸ਼ਨਾਨ ਕਰਨਾ ਜ਼ਰੂਰੀ, ਦਾਤਨ ਕੁਰਲਾ ਜ਼ਰੂਰੀ ਹੈ ਤੇ ਦਾਤਨ ਕਰਨ ਤੋਂ ਬਾਅਦ ਇਸ਼ਨਾਨ ਕਰੇ ਫਿਰ ਪ੍ਰਸ਼ਾਦਾ ਛਕੇ। ਮਹਾਦੋਸ਼ ਬਿਨ ਮੱਝਨ ਖਾਏ, ਕਹਿੰਦੇ ਬਿਨਾਂ ਨਹਾਣ ਦੇ ਜੇ ਕੋਈ ਖਾਵੇ, ਇਸ਼ਨਾਨ ਤੋਂ ਬਿਨਾਂ ਹੀ ਖਾ ਲਵੇ, ਬੜਾ ਵੱਡਾ ਪਾਪ ਲੱਗਦਾ, ਬੜਾ ਦੋਸ਼ ਲੱਗਦਾ ਉਸ ਬੰਦੇ ਨੂੰ, ਉਹਦੀ ਬਿਰਤੀ ਮਲੀਨ ਹੁੰਦੀ ਜਾਂਦੀ ਹੈ। ਅੱਜ ਕੱਲ੍ਹ ਦੇ ਲੋਕ ਇਹਨਾਂ ਗੱਲਾਂ ਨੂੰ ਪਖੰਡ ਸਮਝਦੇ ਆ, ਪਰ ਜਿਨ੍ਹਾਂ ਦਾ ਪ੍ਰੈਕਟੀਕਲ ਹੈ ਉਹਨਾਂ ਨੂੰ ਪੁੱਛ ਲੈਣਾ ਜਾ ਕੇ। ਹਾਂਜੀ, ਸੁਚ ਕੋ ਰੱਖੈ ਸਦਾ ਬਣਾਏ। ਮਹਾਰਾਜ ਕਹਿੰਦੇ ਸੁਚਮ ਦਾ ਬੜਾ ਖਿਆਲ ਰੱਖੇ। ਕਈ ਤਾਂ ਮੈਂ ਦੇਖਿਆ ਪਿਸ਼ਾਬ ਕਰਕੇ ਵੀ ਹੱਥ ਨਹੀਂ ਧੋਤੇ ਰਸੋਈ 'ਚ ਵੜ ਜਾਂਦੇ ਆ। ਕਿੰਨੀ ਮਲੀਨਤਾ ਆ ਚੁੱਕੀ, ਉਹਨਾਂ ਦੀ ਬੁੱਧੀ ਫਿਰ ਉਦਾਂ ਦੀ ਭੈੜੀ ਹੋ ਜਾਂਦੀ ਹੈ। ਉਹਨਾਂ ਨੂੰ ਹੁਣ ਸਾਡਾ ਜਿਹੜਾ ਸੰਸਕਾਰ ਬਣਿਆ ਆ, ਕਈ ਵਾਰੀ ਏਦਾਂ ਹੋ ਜਾਂਦਾ ਵੀ ਪਿਸ਼ਾਬ ਕਰ ਲਿਆ ਤੇ ਕਿਤੇ ਪਾਣੀ ਨਹੀਂ ਮਿਲਿਆ, ਅਸੀਂ ਮਿੱਟੀ ਨਾਲ ਹੱਥ ਮਾਂਜ ਲੈਂਦੇ ਆ, ਪਰ ਜਿੰਨਾ ਚਿਰ ਜਲ ਨਹੀਂ ਨਾ ਮਿਲਦਾ ਕਿਸੇ ਚੀਜ਼ ਨੂੰ ਹੱਥ ਲਾਉਣ ਨੂੰ ਨਹੀਂ ਜੀਅ ਕਰਦਾ। ਉਹਨੂੰ ਏਦਾਂ ਕਰਕੇ ਰੱਖਾਂ ਵੀ ਖਿਆਲ ਰਹਿਣਾ ਵੀ ਮੈਂ ਹੱਥ ਨਹੀਂ ਧੋਤੇ, ਭਾਵੇਂ 4 ਘੰਟੇ ਲੰਘ ਜਾਣ, ਪਾਣੀ ਮਿਲੇਗਾ ਹੱਥ ਧੋਵਾਂਗੇ ਫਿਰ ਆਪਣੇ ਹੱਥ ਖੁੱਲਣਗੇ। ਨਿਹੰਗ ਸਿੰਘਾਂ ਦੀ ਬੋਲੀ ਕਹਿੰਦੇ ਹੱਥ ਤਗੜੇ ਕਰ ਲਓ। ਹੱਥ ਤਗੜੇ ਕਰਨ ਨਾਲ ਹੱਥ ਪਵਿੱਤਰ ਹੋਣਗੇ, ਜਿੱਥੇ ਮਰਜ਼ੀ ਲਾ ਲਓ, ਪੋਥੀ ਨੂੰ ਲਾ ਲਓ, ਗੁਰੂ ਸ਼ਸਤਰਾਂ ਨੂੰ ਲਾ ਲਓ, ਕਿਤੇ ਲਾ ਲਓ। ਜੇ ਹੱਥ ਜੂਠੇ ਹੋਣਗੇ, ਸ਼ਸਤਰਾਂ ਨੂੰ ਲਾਉਣ ਲੱਗਿਆ ਵੀ ਝਕਾਂਗੇ, ਪੋਥੀ ਨੂੰ ਲਾਉਣ ਲੱਗਿਆ ਵੀ ਝਕਾਂਗੇ, ਦਾੜੇ ਨੂੰ ਲਾਉਣ ਲੱਗਿਆ ਵੀ ਝਕਾਂਗੇ, ਦੁਮਾਲੇ ਨੂੰ ਲਾਉਣ ਲੱਗਿਆ ਵੀ ਝਕਾਂਗੇ, ਵੀ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਨੂੰ ਹੱਥ ਗੰਦੇ ਲਾ ਰਹੇ। ਸੋ ਮਹਾਰਾਜ ਕਹਿੰਦੇ ਵੀ ਬਿਨਾਂ ਹੱਥ ਧੋਤਿਆਂ, ਬਿਨਾਂ ਸੁਚਮ ਦੇ ਨਾ ਰਵੇ। ਗੁਰੂ ਕਾ ਸਿੰਘ ਸੁਚਮ ਦਾ ਬਹੁਤ ਖਿਆਲ ਰੱਖੇ। ਇਨ ਤੇ ਰਾਖੈ ਨਿਆਰੀ ਰਹਿਤ, ਪਰਜਾ ਸਕਲ ਚੋ ਵਰਣਨ ਸਹਿਤ। ਆ ਕਹਿੰਦੇ ਪਰਜਾ ਸਕਲ, ਮੋਟੇ ਕਰ ਲਓ ਨਾ, ਪਰਜਾ ਸਕਲ ਚੋਂ ਵਰਣਨ ਸਹਿਤ। ਜੇ 4 ਵਰਨ ਜਿੰਨੇ ਨੇ ਪ੍ਰਜਾ, ਹਿੰਦੂ ਮੁਸਲਮਾਨ ਗੋਰੇ ਕਾਲੇ ਜਿੰਨੇ ਵੀ ਨੇ ਦੁਨੀਆ ਵਿੱਚ, ਇਨ ਤੇ ਰਾਖੈ ਨਿਆਰੀ ਰਹਿਤ। ਖਾਲਸਾ ਇਹਨਾਂ ਤੋਂ ਨਿਆਰਾ ਰਵੇ, ਰਹਿਤ ਵੱਖਰੀ ਰੱਖੇ। ਸਾਡੀ ਰਹਿਤ ਇਹਨਾਂ ਨਾਲ ਨਹੀਂ ਰਲਦੀ। ਇਹਨਾਂ ਦਾ ਖਾਣਾ, ਇਹਨਾਂ ਦਾ ਪਹਿਨਣਾ ਉਹ ਖਾਲਸੇ ਦਾ ਨਹੀਂ ਹੈ। ਕੋਈ ਗਊ ਦਾ ਮਾਸ ਖਾ ਰਿਹਾ, ਕੋਈ ਪੁੱਠਾ ਮਾਸ ਖਾ ਰਿਹਾ, ਕੋਈ ਤੰਬਾਕੂ ਪੀ ਰਿਹਾ, ਤੇ ਆਪਾਂ ਉਹਨਾਂ ਦੇ ਹੱਥ ਦਾ ਲੈ ਲੈ ਖਾਈ ਜਾਂਦੇ ਆ, ਫਿਰ ਸਾਡੀ ਰਹਿਤ ਕੀ ਰਹਿਣੀ ਹੋਈ। ਕਹਿੰਦੇ ਇਹਨਾਂ ਤੇ ਰੱਖਿਆ ਨਿਆਰੀ ਰਹਿਤ, ਇਹਨਾਂ ਤੋਂ ਖਾਣਾ ਪੀਣਾ ਰਹਿਣ ਸਹਿਣ ਆਪਣਾ ਨਿਆਰਾ ਰੱਖੇ। ਜਬ ਲਗ ਖਾਲਸਾ ਰਹਿ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜਬ ਇਹ ਕਹੈ ਵਿਪਰਨ ਕੀ ਰੀਤ, ਮੈਂ ਨਾ ਕਰੋ ਇਨ ਕੀ ਪ੍ਰਤੀਤ। ਸਭ ਕੈ ਸੰਗ ਰੱਖੈ ਵਿਵਹਾਰ, ਵਿਹਾਰ ਸਾਰਿਆਂ ਨਾਲ ਰੱਖੇ, ਪ੍ਰੇਮ ਸਾਰਿਆਂ ਨਾਲ ਰੱਖੇ। ਇਹ ਨਹੀਂ ਵੀ ਕਿਸੇ ਨੂੰ ਕਵੇ ਵੀ ਤੂੰ ਰਹਿਤ ਨਹੀਂ ਤੇ ਤੇਰੇ ਨਾਲ ਸਾਡੀ ਡਾਂਗ ਸੋਟਾ ਖੜਕਾਣਾ, ਨਹੀਂ। ਸਾਰਿਆਂ ਨਾਲ ਲੈਣ ਦੇਣਾ, ਸਮਾਜ 'ਚ ਰਹਿਣਾ ਆਪਾਂ, ਕਿਸੇ ਤੋਂ ਕੁਝ ਲੈਣਾ, ਕਿਸੇ ਨੂੰ ਕੁਝ ਦੇਣਾ। ਵਿਹਾਰ ਸਾਰਿਆਂ ਨਾਲ ਰੱਖੇ, ਪਰ ਰਹਿਤ ਆਪਣੀ ਵੱਖਰੀ ਰੱਖੇ। ਹਾਂਜੀ, ਨਿਸ਼ਚਾ ਨੇਮ ਇਨੋ ਤੇ ਨਿਆਰੈ। ਲੈਣ ਦੇਣ ਸਾਰਿਆਂ ਨਾਲ, ਹਿੰਦੂ ਮੁਸਲਮਾਨ ਗੋਰੇ ਕਾਲੇ ਸਭ ਨਾਲ ਆਪਾਂ ਨੂੰ ਵਰਤਣਾ ਪੈਂਦਾ। ਸਮਾਜ ਵਿੱਚ ਤੁਰਨਾ ਜੋ ਹੈ ਕਹਿੰਦੇ ਵਰਤੇ, ਪਰ ਆਪਣਾ ਨਿਸ਼ਚਾ, ਆਪਣਾ ਨੇਮ ਇਹਨਾਂ ਤੋਂ ਨਿਆਰਾ ਰੱਖੇ। ਜਗਤ ਝੂਠ ਤੇ ਰਹੀਐ ਦੂਰ। ਜਗਤ ਝੂਠ ਤਮਾਕੂ ਨੂੰ ਕਹਿੰਦੇ ਆ। ਖਾਲਸਾ ਉਹਦਾ ਨਾਂ ਨਹੀਂ ਲੈਣਾ ਚਾਹੁੰਦਾ, ਇਸ ਕਰਕੇ ਉਹਦਾ ਨਾਂ ਪਾਇਆ ਹੋਇਆ ਜਗਤ ਝੂਠ। ਸਾਰੀ ਦੁਨੀਆ ਦੀ ਝੂਠ ਹੈ। ਹੁੱਕਾ ਨਾ ਇੱਕ ਨੇ ਮੂੰਹ ਨੂੰ ਲਾਣਾ, ਫਿਰ ਦੂਜੇ ਨੂੰ ਲਫੜਾ ਦੇਣਾ ਨੜੀ, ਫਿਰ ਉਹਨੇ ਨੜੀ ਮਾਰਨੀ, ਫਿਰ ਸਾਰੇ ਨੜੀ ਮਾਰਾਂ ਦਾ ਮਾਰੇ ਕਹਿੰਦੇ ਵਰਤਾਰਾ ਪਰੇ ਕਰੋ। ਹੁੱਕਾ, ਤਮਾਕੂ, ਬੀੜੀ, ਸਿਗਰਟ ਕਿਸੇ ਰੂਪ ਵਿੱਚ ਵੀ ਇਸ ਤੋਂ ਬਹੁਤ ਦੂਰ ਰਹਿਣਾ, ਇਹਦਾ ਤੇ ਨਾਮ ਹੀ ਨਹੀਂ ਲੈਣਾ। ਹਾਂਜੀ, ਪਹਿਰੇ ਨਹੀਂ ਕਸੁੰਬਾ ਰੂਰ। ਕਹਿੰਦੇ ਕਸੁੰਬਾ ਲਾਲ ਰੰਗ ਜੋ ਗਰਮ ਹੁੰਦਾ, ਬਿਰਤੀ ਨੂੰ ਚੰਚਲ ਕਰਦਾ। ਗੁਰੂ ਕਾ ਸਿੰਘ ਨਾ ਪਾਵੇ। ਦਿਨ ਮੈਂ ਸੁਰਮਾ ਨੈਣ ਨ ਪਾਵੇ। ਕਈ ਸੁਰਮਾ ਪਾਉਂਦੇ, 2 ਕਾਰਨਾਂ ਕਰਕੇ ਅੱਖਾਂ 'ਚ ਸੁਰਮਾ ਪਾਇਆ ਜਾਂਦਾ। ਇੱਕ ਤਾਂ ਸੁਰਮਾ ਪਾਇਆ ਜਾਂਦਾ ਅੱਖਾਂ ਨੂੰ ਕੋਈ ਬਿਮਾਰੀ ਹੈ ਤੇ ਉਹ ਪਾ ਕੇ ਅੱਖਾਂ ਦੀ ਸਫਾਈ ਵਾਸਤੇ, ਅੱਖਾਂ ਵਿੱਚ ਕੋਈ ਰੋਗ ਹੈ ਉਹਦੇ ਵਾਸਤੇ ਸੁਰਮਾ ਪਾਉਂਦਾ। ਇੱਕ ਸੁਰਮਾ ਪਾਉਂਦੇ ਅੱਖਾਂ ਮਟਕਾਉਣ ਵਾਸਤੇ। ਜਿਹੜਾ ਤੇ ਪਾਣਾ ਦਵਾਈ ਲਈ, ਉਹਨੇ ਤੇ ਪਾਣਾ ਰਾਤ ਨੂੰ ਪਾ ਕੇ ਸੌਂ ਜਾਵੇ, ਉਹਦਾ ਦਵਾਈ ਹੈ। ਤੇ ਜਿਹਨੇ ਸਵੇਰੇ ਪਾ ਕੇ ਤੁਰਨਾ, ਲੋਕਾਂ ਨੂੰ ਅੱਖਾਂ ਵਿਖਾਣੀਆਂ ਨੇ, ਉਹ ਨਹੀਂ। ਕਹਿੰਦੇ ਦਿਨ ਮੈਂ ਸੁਰਮਾ ਨੈਣ ਨਾ ਪਾਵੇ। ਗੁਰੂ ਕਾ ਸਿੰਘ ਦਿਨ ਵੇਲੇ ਅੱਖਾਂ 'ਚ ਸੁਰਮਾ ਵੀ ਨਾ। ਹੁਣ ਤਾਂ ਸੁਰਮੇ ਦਾ ਖੈਰ ਲੋਕਾਂ ਨੂੰ, ਬੱਚਿਆਂ ਨੂੰ ਪਤਾ ਵੀ ਨਹੀਂ ਵੀ ਕੀ ਹੈ। ਸਾਡੇ ਜ਼ਮਾਨਿਆਂ 'ਚ ਪਹਿਲਾਂ ਬੀਬੀਆਂ ਜ਼ਿਆਦਾ ਪਾਉਂਦੀਆਂ ਹੁੰਦੀਆਂ, ਸੁਰਮਚੂ ਰੱਖੇ ਹੁੰਦੇ ਸੀ, ਅੱਖਾਂ 'ਚ ਪਾਉਂਦੀਆਂ ਸੀ, ਤੇ ਕਈ ਬੰਦੇ ਵੀ ਪਾਉਂਦੇ ਸੀਗੇ ਅੱਖਾਂ ਵਿੱਚ।
ਕਹਿੰਦੇ ਦਿਨ ਵਿੱਚ ਅੱਖਾਂ 'ਚ ਸੁਰਮਾ ਸਿੰਘ ਨਾ ਪਾਵੇ, ਕਿਉਂਕਿ ਉਹਨੂੰ ਚੰਗਾ ਨਹੀਂ ਲੱਗਦਾ। ਉਹ ਸ਼ਿੰਗਾਰ ਦਾ ਇੱਕ ਅੰਗ ਹੈ। ਖਾਲਸਾ ਇਹਨਾਂ ਸ਼ਿੰਗਾਰਾਂ ਤੋਂ ਵੱਖਰਾ ਹੈ। ਹਾਂਜੀ। ਕਛ ਬਿਨ ਨਗਨ ਨਹੀਂ ਸੁਪਤਾਵੈ, ਕਛਹਿਰੇ ਤੋਂ ਬਿਨਾਂ ਨਗਨ ਨਾ ਸੌਵੇਂ ਰਾਤ ਨੂੰ। ਕਛਹਿਰਾ ਸਜਾ ਕੇ ਗੁਰੂ ਕੇ ਸਿੰਘ ਨੇ ਰੱਖਣਾ ਹੈ। ਕਛ ਬਹੀਨ ਚਿਰੰਕਾਲ ਨ ਰਹੈ, ਕਛਹਿਰੇ ਤੋਂ ਬਿਨਾਂ ਬਹੁਤਾ ਚਿਰ ਨਹੀਂ ਰਹਿਣਾ। ਸਿਰਫ ਉਹਨਾਂ ਚਿਰ ਹੀ ਕਛਹਿਰੇ ਦਾ, ਜਿੰਨਾ ਚਿਰ ਆਪਾਂ ਇਸ਼ਨਾਨ ਕਰਕੇ ਇੱਕ ਪੈਰ ਲਾਹ ਕੇ ਤੇ ਦੂਜਾ ਪਾ ਲੈਣਾ, ਉਹਨਾਂ ਕੁ ਸਮਾਂ ਉਦੋਂ ਵੀ ਆਪਣੇ ਲੱਕ ਨੂੰ ਕੋਈ ਤੌਲੀਆ ਜਾਂ ਕੋਈ ਚਾਦਰ ਵਲ ਕੇ ਕਛਹਿਰਾ ਬਦਲਣਾ ਹੈ। ਹਾਂਜੀ। ਇੱਕ ਤਜ ਦੁਤੀ ਤੁਰਤ ਹੀ ਗਹਿ, ਜਦੋਂ ਇਸ਼ਨਾਨ ਕਰਨ ਤੋਂ ਬਾਅਦ ਕਛਹਿਰਾ ਲਾਣਾ ਗਿੱਲਾ, ਦੂਜਾ ਨਾਲ ਹੀ ਪਾਣਾ। ਉਹਦੇ ਲਈ ਇੱਕ ਪੈਰ ਚੋਂ ਲਾਹ ਲੈਣਾ ਤੇ ਦੂਜੇ 'ਚ ਪਾ ਲੈਣਾ ਹੈ। ਸਿਮਰਨ ਸਤਨਾਮ ਕੋ ਧਰੈ, ਹਰ ਵੇਲੇ ਵਾਹਿਗੁਰੂ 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 ਸੱਚੇ ਪਰਮੇਸ਼ਰ ਦਾ ਨਾਮ ਜਪਣਾ ਹੈ। ਸੁਖਤਨ ਸਮੈ ਸੋਹਿਲਾ ਰਰੈ, ਤੇ ਸੌਣ ਵੇਲੇ ਕੀਰਤਨ ਸੋਹਿਲੇ ਦਾ ਪਾਠ ਕਰਕੇ ਸੌਣਾ, ਕਿਉਂਕਿ ਕਹਿੰਦੇ ਆ ਵੀ ਜਦੋਂ ਕੀਰਤਨ ਸੋਹਿਲੇ ਦਾ ਪਾਠ ਕਰਕੇ ਸੋਈਏ ਤੇ ਆਲੇ ਦੁਆਲੇ ਲੋਹੇ ਦਾ ਕੋਟ ਹੋ ਜਾਂਦਾ। ਕੋਈ ਐਸੀ ਮਾੜੀ ਰੂਹ, ਕੋਈ ਭੂਤ ਪ੍ਰੇਤ, ਜਿੰਨ ਬੈਤਾਲ, ਕੋਈ ਗੁਪਤ ਬੈਡ ਐਨਰਜੀ ਉਹਦੇ ਨੇੜੇ ਨਹੀਂ ਆ ਸਕਦੀ। ਕੋਈ ਸ਼ਤਰੂ ਵਾਰ ਨਹੀਂ ਕਰ ਸਕਦਾ। ਇਹ ਗੁਰੂ ਕੇ ਸਿੱਖ ਦੇ ਲਈ ਜ਼ਰੂਰੀ ਹੈ। ਸੌਣ ਵੇਲੇ ਕੀਰਤਨ ਸੋਹਿਲੇ ਦਾ ਪਾਠ ਕਰਕੇ ਸੌਵੇਂ। ਵਿਗਨ ਅਨੇਕਨ ਕੋ ਹੋਏ ਨਾਸ਼, ਕੀਰਤਨ ਵੇ ਸੋਹਿਲੇ ਦਾ ਪਾਠ ਕਰਕੇ ਸੌਣ ਨਾਲ ਬਹੁਤ ਸਾਰੇ ਵਿਘਨਾਂ ਦਾ ਨਾਸ ਹੋ ਜਾਂਦਾ ਹੈ। ਸਦਾ ਧਰੈ ਸਤਿਗੁਰ ਕੀ ਆਸ, ਗੁਰੂ ਦਾ ਸਿੱਖ ਹਮੇਸ਼ਾ ਗੁਰੂ ਦੀ ਆਸ ਰੱਖੇ। ਦੋਹਰਾ ਗੁਰ ਕੀ ਬਹੁਲ ਸਿੱਖ ਲੈ, ਰਹਿਤ ਕਮਾਵੇ ਗ੍ਰੰਥ। ਗੁਰੂ ਮਹਾਰਾਜ ਦਾ ਸਿੱਖ ਗੁਰੂ ਦੇ ਖੰਡੇ ਦੀ ਪੌਲ ਲੈ ਕੇ ਅੰਮ੍ਰਿਤ ਛਕ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੋ ਰਹਿਤ ਦੱਸੀ ਹੈ, ਬਾਣੀ ਵਿੱਚ ਜੋ ਰਹਿਤ ਦੱਸੀ ਹੈ, ਜੋ ਸਾਡੇ ਗ੍ਰੰਥਾਂ ਵਿੱਚ ਰਹਿਤ ਦੱਸੀ ਹੈ, ਰਹਿਤਨਾਮਿਆਂ ਵਿੱਚ ਜਿਹੜੀ ਰਹਿਤ ਦੱਸੀ ਹੈ, ਉਹਦੀ ਕਮਾਈ ਕਰੇ। ਜਿਸ ਬੇੜੇ ਚੜ ਸੇਵ ਸੋ ਭਰਮੈ ਅਪਰਨ ਪੰਥ, ਜਿਹੜੇ ਬੇੜੇ ਤੇ ਚੜਿਆ ਉਸੇ ਤੇ ਸਵਾਰ ਰਵੇ। ਦੂਸਰੇ ਪੰਥਾਂ ਵਿੱਚ ਨਾ ਜਾ ਕੇ ਕਦੀ ਕਿਸੇ ਦੀ ਸੁਣ ਲਈ, ਕਦੀ ਕਿਸੇ ਦੀ ਗੱਲ ਸੁਣ ਲਈ, ਕਦੀ ਉਹਦੇ ਮਗਰ ਲੱਗ ਗਿਆ, ਫਿਰ ਕਿਸੇ ਹੋਰ ਕਥਾਵਾਚਕ ਦੀ ਕਥਾ ਸੁਣੀ, ਫਿਰ ਉਹਦੇ ਮਗਰ ਲੱਗ ਗਿਆ, ਫਿਰ ਕਿਸੇ ਹੋਰ ਫਿਲਾਸਫਰ ਦੀ ਕਿਤਾਬ ਪੜ੍ਹੀ, ਫਿਰ ਉਹਦੇ ਮਗਰ ਲੱਗ ਗਿਆ। ਸਾਰੀ ਉਮਰ ਭਟਕਦਾ ਰਹੇਗਾ, ਕਿਸੇ ਨਿਸ਼ਾਨੇ ਤੇ ਪਹੁੰਚ ਨਹੀਂ ਸਕੇਗਾ। ਜੇ ਗੁਰੂ ਦੇ ਜਹਾਜ਼ ਤੇ ਚੜਿਆ ਤਾਂ ਗੁਰੂ ਦੀ ਬਾਣੀ ਅਨੁਸਾਰ ਆਪਣਾ ਜੀਵਨ ਬਸਰ ਕਰੇ, ਬੇੜਾ ਬੰਨੇ ਲੱਗ ਜਾਵੇਗਾ। ਕਿਉਂਕਿ ਰਸਤੇ ਬਦਲਣਾ ਸਾਡਾ ਮਕਸਦ ਨਹੀਂ, ਮੰਜ਼ਿਲ ਤੇ ਪਹੁੰਚਣਾ ਸਾਡਾ ਮਕਸਦ ਹੈ। ਹਾਂਜੀ। ਅਸਨ ਅਚੈ ਗੁਰ ਸਿੱਖ ਕੋ, ਕੰਨਿਆ ਦੇ ਸਿੱਖ ਸੋਧ। ਕਹਿੰਦੇ ਗੁਰੂ ਕੇ ਸਿੱਖ ਦੇ ਘਰ ਪ੍ਰਸ਼ਾਦਾ ਛਕੇ, ਸਿੱਖਾਂ ਦੇ ਹੱਥੋਂ ਹੀ ਛਕੇ, ਤੇ ਸਿੱਖ ਤੇ ਆਪਣੀ ਲੜਕੀ ਦਾ ਰਿਸ਼ਤਾ ਤੇ ਕਰਨਾ ਹੈ ਤਾਂ ਸੋਧ ਕੇ ਕਰੇ। ਸੋਧ ਕੇ ਮੈਨੇ ਇਹ ਦੇਖ ਲਵੇ ਵੀ ਗੁਰੂ ਦਾ ਸਿੱਖ ਹੀ ਹੈ ਨਾ, ਅੱਗੇ ਕਿਤੇ ਕੋਈ ਅਨਮਤੀਆ ਤੇ ਨਹੀਂ। ਕਵਿਰਾਜ ਭਾਈ ਸੰਤੋਖ ਸਿੰਘ ਜੀ ਜਿਨ੍ਹਾਂ ਨੇ ਆ ਕਥਾ ਲਿਖੀ ਹੈ, ਮਹਾਂਪੁਰਸ਼ਾਂ ਨੇ, 3 ਲੜਕੀਆਂ ਸਨ, 5 ਲੜਕੇ ਸਨ। ਬੜਾ ਵੱਡਾ ਪਰਿਵਾਰ ਸੀ ਉਹਨਾਂ ਦਾ। ਕੈਥਲ ਦੇ ਵਿੱਚ ਉਸ ਹਵੇਲੀ ਦੇ ਵਿੱਚ ਉਹਨਾਂ ਦਾ ਨਿਵਾਸ ਸੀ। ਉੱਥੇ ਰਿਸ਼ਤਾ ਹੋਇਆ ਲੜਕੀ ਦਾ। ਉਹ ਲੜਕੀ ਦਾ ਜਦੋਂ ਉਹਦਾ ਨਾਮ ਬੀਬੀ ਮਾਨ ਕੌਰ, ਮਾਨੀ ਕਹਿੰਦੇ ਉਹਨੂੰ, ਜਦੋਂ ਦਾ ਰਿਸ਼ਤਾ ਹੋਇਆ ਤੇ ਪਤਾ ਲੱਗਾ ਵੀ ਜਿਹਨਾਂ ਨਾਲ ਰਿਸ਼ਤਾ ਹੋਇਆ ਉਹ ਤਾਂ ਰਾਮ ਰਾਈਏ ਨੇ, ਮੁੰਡਾ ਵੀ ਰਾਮ ਰਾਈਏ, ਉਹਦੇ ਮਾਂ-ਬਾਪ ਵੀ ਰਾਮ ਰਾਈਏ। ਗੁਰੂ ਕੇ ਖਾਲਸੇ ਨਾਲ ਉਹਨਾਂ ਦਾ ਗੁਰਮਤਾ ਰਲਦਾ ਨਹੀਂ। ਉਦੋਂ ਸਾਧ ਸੰਗਤ ਜੀ ਰਾਮ ਰਾਈਏ ਜਿਹੜੇ ਸੀ ਉਹ ਵੀ ਗੁਰੂ ਨਾਨਕ ਪੰਥੀ ਸਨ, ਇਸ ਕਰਕੇ ਬਾਣੀ ਉਹ ਵੀ ਪੜ੍ਹਦੇ ਸੀ, ਕੀਰਤਨ ਕਥਾ ਉਹ ਵੀ ਕਰਦੇ ਸੀ, ਤੇ ਆਪਣੇ ਆਪ ਨੂੰ ਸਿੱਖ ਹੀ ਕਹਾਉਂਦੇ ਸੀ ਨਾ ਗੁਰੂ ਨਾਨਕ ਸਾਹਿਬ ਦਾ। ਪਰ ਖੰਡੇ ਬਾਟੇ ਦੇ ਅੰਮ੍ਰਿਤ ਨੂੰ ਉਹ ਨਹੀਂ ਸੀ ਚੰਗਾ ਸਮਝਦੇ। ਭਾਈ ਸੰਤੋਖ ਸਿੰਘ ਜੀ ਨੇ ਕਹਿ ਦਿੱਤਾ, ਕਹਿੰਦੇ ਅਸੀਂ ਲੜਕੀ ਵਿਆਹਾਂਗੇ ਜੇ ਲੜਕਾ ਖੰਡੇ ਦਾ ਅੰਮ੍ਰਿਤ ਛਕੇਗਾ, ਤੇ ਜੇ ਨਹੀਂ ਛਕਦਾ ਫਿਰ ਸਾਡੀ ਨਾ ਹੈ। ਤਾਂ ਉਹਨਾਂ ਨੇ ਸਾਰੇ ਪਰਿਵਾਰ ਨੇ ਅੰਮ੍ਰਿਤ ਛਕਿਆ। ਕਹਿੰਦੇ ਕੰਨਿਆ ਦੇ ਸਿੱਖ ਸੋਧ ਕਿ ਗੁਰੂ ਕਾ ਸਿੰਘ ਜਿਹੜਾ ਹੈ ਆਪਣੀ ਲੜਕੀ ਉਸ ਘਰ 'ਚ ਦਵੇ ਜਿੱਥੇ ਸਿੱਖੀ ਹੋਵੇ ਗੁਰੂ ਕੀ। ਪਰ ਅੱਜ ਕੌਣ ਦੇਖਦਾ? ਇਹ ਦੇਖਦੇ ਆ ਵੀ ਲੜਕਾ ਚੰਗੇ, ਨੌਕਰੀ ਚੰਗੀ ਹੈ, ਜ਼ਮੀਨ ਚੰਗੀ ਹੈ, ਪੈਸਾ ਚੰਗਾ, ਬਿਜ਼ਨਸ ਚੰਗਾ ਹੈ ਤਾਂ ਉੱਥੇ ਰਿਸ਼ਤਾ ਕਰਦੇ ਆ, ਸਿੱਖੀ ਨਹੀਂ। ਬਲਕਿ ਗੁਰੂ ਸਾਹਿਬ ਤਾਂ ਕਹਿੰਦੇ ਗਰੀਬ ਸਿੱਖ ਨੂੰ ਕੰਨਿਆ ਦਵੇ, ਉੱਥੇ ਸੁਖੀ ਰਹੇਗੀ। ਅਮੀਰ ਨੂੰ ਦਵੇ ਤੇ ਫਿਰ ਹਾਲ ਕੀ ਹੁੰਦਾ? ਤੀਜੇ ਦਿਨ ਡਿਵੋਰਸ ਹੋਣ ਵਾਲਾ ਹੁੰਦਾ। ਅੱਜ ਇਹੀ ਆ, ਆਪਾਂ ਜਿੰਨੇ ਪੈਸੇ ਵੱਲ ਭੱਜਦੇ ਆ ਉਹਨੇ ਦੁਖੀ ਹੁੰਦੇ ਆ। ਹਾਂਜੀ। ਆਨ ਰਿਣ ਹਿਤ ਕਰ ਬੇਦ ਬਿਦ ਹੋਵੇ ਹਿਰਦੈ ਪ੍ਰਬੋਧ। ਆਨ ਰਿਣ ਹਿਤ ਕਰ ਕਾ ਭਾਵ ਕਰਜ਼ਾ ਨਾ ਲਵੇ ਨਾ ਦਵੇ। ਉਹੀ ਗੱਲ ਨੂੰ ਦੁਬਾਰਾ ਕਹਿ ਰਹੇ ਨੇ। ਗੁਰੂ ਕਾ ਸਿੱਖ
ਤੇ ਆਪਣੇ ਗੁਰੂ ਦੇ ਵਿਧਾਨ ਅਨੁਸਾਰ ਜੋ ਵੇਦ ਵਿੱਚ ਵਿਧਾਨ ਕੀਤਾ ਵੀ ਆ ਪਾਪ ਹੈ ਪੁੰਨ ਹੈ, ਉਹਨੂੰ ਸਮਝ ਕੇ ਚੱਲੇ ਤਾਂ ਉਹ ਗੁਰੂ ਕਾ ਸਿੱਖ ਲੋਕ ਸੁਖੀ ਤੇ ਪਰਲੋਕ ਸੁਹੇਲਾ ਹੋਵੇਗਾ। ਚੌਪਈ ਸੁਤ ਵਰਜੈ ਨਹਿ ਥਿਰੈ ਕੁਸੰਗਤ। ਆਪਣੇ ਬੱਚੇ ਨੂੰ ਰੋਕ ਕੇ ਰੱਖੇ ਕਿ ਉਹਦਾ ਬੱਚਾ ਮਾੜੀ ਸੰਗਤ ਨਾ ਬੈਠੇ ਕਦੀ। ਆਖੋ ਸ੍ਰੀ ਵਾਹਿਗੁਰੂ। ਬੱਚਿਆਂ ਦੇ ਖਿਆਲ ਰੱਖੇ, ਮੇਰਾ ਪੁੱਤਰ ਕਿਤੇ ਕੁਸੰਗਤ ਤਾਂ ਨਹੀਂ ਜਾ ਰਿਹਾ, ਨਸ਼ੇ ਕਰਨ ਵਾਲੇ ਤਾਂ ਨਹੀਂ ਬਹਿੰਦਾ, ਕਿਤੇ ਚੋਰਾਂ ਯਾਰਾਂ ਦੀ ਸੰਗਤ ਤਾਂ ਨਹੀਂ ਕਰਦਾ, ਜੂਆ ਖੇਡਣ ਵਾਲਿਆਂ ਦੇ ਨਾਲ ਤਾਂ ਨਹੀਂ ਜਾਂਦਾ, ਕਿਤੇ ਮੇਰਾ ਸਿੱਖ ਮੇਰਾ ਪੁੱਤਰ ਕੇਸਾਂ ਦੀ ਬੇਅਦਬੀ ਕਰਨ ਬਾਰੇ ਤਾਂ ਨਹੀਂ ਸੋਚਣ ਲੱਗਾ। ਇਹਦਾ ਪੂਰਾ ਖਿਆਲ ਰੱਖੇ, ਬਚਪਨ ਤੋਂ ਰੱਖੇ। ਆਪਣੇ ਬੱਚੇ ਨੂੰ ਪਹਿਲਾਂ ਗੁਰੂ ਕੀ ਸੰਗਤ 'ਚ ਬਹਿਣਾ ਸਿਖਾਵੇ, ਸਿੰਘਾਂ ਵਿੱਚ ਬਹਿਣਾ ਸਿਖਾਵੇ। ਇਹਦੀ ਜ਼ਿੰਮੇਵਾਰੀ ਹੈ। ਉਹ ਇਹ ਨਾ ਸਮਝੇ ਵੀ ਮੈਂ ਸਿੰਘ ਬਣਿਆ ਤੇ ਮੇਰੇ ਬੱਚੇ ਨੂੰ ਜੋ ਮਰਜ਼ੀ ਹੋਈ ਜਾਵੇ, ਮੇਰਾ ਕੀ ਹੈ। ਨਹੀਂ, ਉਹ ਰਹਿਤ ਦਾ ਅੰਗ ਹੈ ਇੱਕ। ਸਿੱਖ ਸੁਤ ਵਰਜੈ ਨਹਿ ਥਿਰੈ ਕੁਸੰਗਤ। ਆਪਣੇ ਬੱਚੇ ਨੂੰ ਮਾੜੀ ਸੰਗਤ ਤੋਂ ਰੋਕ ਕੇ ਉਹਨੂੰ ਬਚਪਨ ਤੋਂ ਹੀ ਪ੍ਰੇਰਣਾ ਦੇ ਕੇ ਰੱਖੇ ਵੀ ਭਾਈ ਕਾਕਾ ਇਸ ਪਾਸੇ ਨਹੀਂ ਜਾਣਾ। ਹਾਂਜੀ। ਤਿਮ ਤ੍ਰੀਏ ਕੋ ਰਖ ਵਰਜ ਕੁਪੰਗਤ। ਜਿਵੇਂ ਆਪਣੇ ਬੱਚੇ ਨੂੰ ਰੋਕਣਾ, ਐਵੇਂ ਆਪਣੀ ਘਰ ਵਾਲੀ ਨੂੰ ਵੀ ਰੋਕਣਾ। ਜੇ ਘਰ ਵਾਲੀ ਵੀ ਮਨ ਮਰਜ਼ੀ ਕਰੇ, ਨਾ ਬੀਬਾ ਇੱਧਰ ਨਹੀਂ ਤੂੰ ਜਾ ਸਕਦੀ, ਫਲਾਣੇ ਘਰ 'ਚ ਨਹੀਂ ਜਾਣਾ, ਉੱਥੇ ਸੰਗਤ ਮਾੜੀ ਹੈ। ਕਈ ਵਾਰੀ ਬੀਬੀਆਂ ਨੂੰ ਮਾੜੀ ਸੰਗਤ ਮਿਲ ਜਾਏ, ਬੀਬੀਆਂ ਉਹ ਘਰ ਹੀ ਉਜਾੜ ਕੇ ਬਹਿ ਜਾਂਦੀਆਂ। ਅੱਗੇ ਜੇ ਅੱਗੇ ਉਹ ਪ੍ਰੇਰਨਾ ਮਿਲਦੀ ਨਾ, ਮਾੜੇ ਬੰਦੇ ਨੂੰ ਵੇਖਾਂਗੇ, ਮਾੜੇ ਦੀ ਗੱਲ ਚੰਗੀ ਲੱਗੇਗੀ। ਇਸ ਕਰਕੇ ਘਰ ਵਾਲੀ ਨੂੰ ਵੀ ਮਾੜੀ ਪੰਗਤ ਤੋਂ ਹਟਾਉਣਾ, ਆਪਣੇ ਬੱਚੇ ਨੂੰ ਵੀ ਮਾੜੀ ਪੰਗਤ ਤੋਂ ਹਟਾਉਣਾ ਹੈ। ਗੁਰੂ ਮੰਤਰ ਕੋ ਨਿਸ ਦਿਨ ਰਰੈ। ਵਾਹਿਗੁਰੂ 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 ਗੁਰੂ ਮੰਤਰ ਦਾ ਦਿਨ ਰਾਤ ਜਾਪ ਕਰਦਾ ਰਵੇ। ਨਿਤ ਉੱਠ ਘਰ ਕੇ ਕਾਰਜ ਕਰੈ। ਤੇ ਰੋਜ਼ ਉੱਠ ਕੇ ਅੰਮ੍ਰਿਤ ਵੇਲੇ ਆਪਣੇ ਨਿਤਨੇਮ ਤੋਂ ਬਾਅਦ ਕੰਮਕਾਰ ਆਪਣਾ ਕਿਰਤ ਘਰ ਦੇ ਕੰਮ ਵੀ ਕਰੇ, ਵਿਹਲਾ ਵੀ ਨਾ ਪਵੇ। ਜੇ ਦੁਕਾਨ ਕਰਦਾ ਦੁਕਾਨ ਖੋਲੇ, ਜੇ ਖੇਤੀ ਕਰਦਾ ਖੇਤੀ ਕਰੇ, ਜੇ ਕਿਤੇ ਨੌਕਰੀ ਪੇਸ਼ਾ ਦਾ ਆਪਣੀ ਡਿਊਟੀ ਕਰੇ। ਹਾਂਜੀ। ਧਨ ਪੂਜਾ ਪਰ ਨਹਿ ਲਲਚਾਏ। ਗੁਰੂ ਘਰ ਦੀ ਗੋਲਕ ਉੱਤੇ ਪੂਜਾ ਦੇ ਉੱਤੇ ਲਾਲਚ ਨਾ ਕਰੇ। ਅੱਜ ਕੱਲ ਬਹੁਤਿਆਂ ਦਾ ਇਹ ਹੋ ਗਿਆ ਵੀ ਗੁਰਦੁਆਰਾ ਬਣਾ ਲਓ ਤੇ ਬੜੀ ਆਮਦਨ ਹੁੰਦੀ। ਇੱਕ ਬੰਦਾ ਸਾਨੂੰ ਮਿਲਿਆ, ਉਹ ਕਹਿੰਦਾ 2 ਤੇ ਮੇਰੇ ਪੈਟਰੋਲ ਪੰਪ ਨੇ, ਇੱਕ ਗੁਰਦੁਆਰਾ ਵੀ ਹੈ ਨਾਲ। ਇਹ ਕੰਮ ਨਾ ਕਰੇ। ਗੁਰੂ ਦੀ ਜਦੋਂ ਪੂਜਾ ਖਾਣ ਵਾਲੀ ਬਿਰਤੀ ਚਲੀ ਗਈ ਨਾ, ਤੇ ਫਿਰ ਸਾਧ ਸੰਗਤ ਜੀ ਸਮਝੋ ਬੇੜਾ ਗਰਕ ਹੈ। ਆ ਸਾਨੂੰ ਬਹੁਤਾ ਪੂਜਾ ਨੇ ਮਾਰਿਆ ਜੀ। ਪੁਰਾਤਨ ਨਿਹੰਗ ਸਿੰਘ ਤਾਂ ਗੁਰਦੁਆਰੇ ਦੀ ਪੂਜਾ ਨਹੀਂ ਸੀ ਲੈਂਦੇ ਹੁੰਦੇ। ਉਹ ਕਹਿੰਦੇ ਗੁਰਦੁਆਰਾ ਸ਼ਸਤਰਧਾਰੀ ਆ, ਲੁੱਟ ਕੇ ਖਾ ਸਕਦੇ ਆ, ਪਰ ਗੁਰਦੁਆਰੇ ਦੀ ਪੂਜਾ ਨਹੀਂ ਖਾਣੀ। ਇੰਨਾ ਸਖਤ ਪਹਿਰਾ। ਧਨ ਪੂਜਾ ਪਰ ਨਹਿ ਲਲਚਾਏ। ਗੁਰੂ ਦੀ ਗੋਲਕ ਤੇ ਮਾੜੀ ਅੱਖ ਨਾ ਰੱਖੇ। ਭਾਈ ਗੁਰਦਾਸ ਜੀ ਦਾ ਬਚਨ ਹੈ, ਜੋ ਧਰਮਸਾਲ ਦੀ ਝਾਕ ਹੈ ਵੀ ਉਹ ਖੰਡੂ ਬਾਜ। ਜਿਹੜਾ ਬੰਦਾ ਸੋਚ ਕੇ ਬੈਠਾ ਵੀ ਗੁਰਦੁਆਰੇ ਦੀ ਆਮਦਨ ਦੇ ਨਾਲ ਮੈਂ ਆਪਣਾ ਪੇਟ ਪਾਲਾਂਗਾ, ਸਮਝੋ ਜ਼ਹਿਰ ਖਾਣ ਦੀ ਆਸ ਕਰ ਰਿਹਾ ਹੈ। ਹਾਂਜੀ। ਨਿਤ ਕੜਾਹ ਰੰਚਕ ਲਗ ਖਾਏ। ਗੁਰਦੁਆਰੇ ਕੜਾਹ ਪ੍ਰਸ਼ਾਦ ਵੀ ਸਵਾਇਆ, ਉਹਦਾ ਵੀ ਲਾਲਚ ਕਰਕੇ ਨਾ ਵੀ ਹਾਂ ਦੇਗ ਬਣੀ ਮੈਂ ਹੀ ਖਾਣੀ ਹੈ। ਉਹ ਲਾਲਚ ਕਰਕੇ ਕੜਾਹ ਪ੍ਰਸ਼ਾਦ ਵੀ ਨਾ ਸਵਾਇਆ, ਜਾਂ ਪ੍ਰਸ਼ਾਦ ਕਿਣਕਾ ਕਿ ਜਿੰਨਾ ਹਿੱਸੇ ਵੰਡ ਆਇਆ ਲੈ ਕੇ ਛਕ ਲਵੇ। ਸੀਤ ਪ੍ਰਸ਼ਾਦ ਗੁਰਨ ਕੋ ਲੇ। ਗੁਰੂਆਂ ਦਾ ਸੀਤ ਪ੍ਰਸ਼ਾਦ ਹੈ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੂੰ ਭੋਗ ਲੱਗਾ, ਇਸ ਕਰਕੇ ਪ੍ਰਸ਼ਾਦ ਲੈ ਕੇ ਛਕੇ। ਜੋ ਅਰਦਾਸੀ ਬੰਟਤ ਦੇ। ਜਿਹੜਾ ਵਰਤਾਵਾ ਵਰਤਾ ਰਿਹਾ ਨਾ ਅਰਦਾਸੀਆ, ਉਹ ਉਹਨਾਂ ਕੁ ਉਹ ਜੋ ਦੇ ਰਿਹਾ, ਉਹਨੂੰ ਪਤਾ ਵੀ ਕਿੰਨੀ ਸੰਗਤ ਬੈਠੀ ਵਾ, ਕਿਵੇਂ ਵਰਤਾਣਾ। ਜਿਹੜਾ ਵਰਤਾਉਣ ਵਾਲਾ ਉਹਨਾਂ ਨੂੰ ਪਤਾ ਹੁੰਦਾ ਵੀ 100 ਬੰਦਾ ਬੈਠਾ, ਪ੍ਰਸ਼ਾਦ ਥੋੜਾ ਥੋੜਾ ਸਵਾਇਆ ਦੇਵੇਗਾ। ਜੇ ਖੁੱਲੀ ਆ ਖੁੱਲਾ ਗੱਫਾ ਦੇਵੇਗਾ। ਉਹਨੂੰ ਕਵੇ ਮੈਨੂੰ ਦੋਹਰਾ ਦੇ, ਮੈਨੂੰ ਹੋਰ ਦੇ, ਏਦਾਂ ਨਾ ਕਰੇ। ਹਾਂਜੀ। ਜੋ ਪ੍ਰਸਾਦ ਕੋ ਬੰਟਨ ਕਰੈ। ਜਿਹੜਾ ਪ੍ਰਸ਼ਾਦ ਵੰਡਣ ਵਾਲਾ ਵਰਤਾਵਾ ਹੈ, ਗੁਰੂ ਦਾ ਸੇਵਾਦਾਰ ਹੈ, ਗ੍ਰੰਥੀ ਸਿੰਘ ਹੈ ਗੁਰਦੁਆਰੇ ਦਾ, ਸਭ ਕੋ ਸਮਹੀ ਦੇ ਹਿਤ ਧਰੈ। ਉਹ ਸਾਰਿਆਂ ਨੂੰ ਬਰਾਬਰ ਵਰਤਾਵੇ। ਇਹ ਨਾ ਹੋਵੇ ਵੀ ਅੰਨਾ ਵੰਡੇ ਰਿਉੜੀਆਂ ਤੇ ਮੁੜ ਮੁੜ ਆਪਣਿਆਂ ਨੂੰ। ਕਈਆਂ ਨੂੰ ਮੈਂ ਦੇਖਿਆ ਜਿਹੜੇ ਜਾਣ ਪਛਾਣ ਦੇ, ਉਹਨਾਂ ਦੀ ਥਾਲੀ 'ਚ ਰੋਟੀਆਂ ਖੀਰ ਕੜਾਹ ਪਾਈ ਜਾਣਾ, ਦੂਜੇ ਪਹਿਲਾਂ ਆਵਾਜ਼ਾਂ ਮਾਰਦੇ, ਉਧਰ ਗੇੜਾ ਹੀ ਨਹੀਂ ਮਾਰਨਾ। ਏਦਾਂ ਨਹੀਂ ਕਰਨਾ। ਇੱਕੋ ਜਿਹਾ ਹੀ ਲੰਗਰ ਵਰਤਾਵੇ, ਇੱਕੋ ਹੀ ਪ੍ਰਸ਼ਾਦ ਵਰਤਾਵੇ, ਸਾਰਿਆਂ ਨੂੰ ਬਰਾਬਰ। ਕਰੈ ਈਰਖਾ ਲੋਭ ਵਧਾਵੇ। ਜਿਹੜਾ ਬੰਦਾ ਈਰਖਾ ਕਰੇ ਵੀ ਉਹ ਦੂਜੀ ਪਾਰਟੀ ਦਾ ਬੰਦਾ, ਉਹਨੂੰ ਰੋਟੀ ਨਹੀਂ ਦੇਣੀ, ਉਹਦੇ ਨਾਲ ਮੇਰੀ ਬਣਦੀ ਨਹੀਂ, ਮੈਂ ਉਹਨੂੰ ਜਾ ਕੇ ਪੁੱਛਣਾ ਨਹੀਂ। ਲੰਗਰ ਵਿੱਚ ਈਰਖਾ ਨਹੀਂ ਕਰੇ। ਤੇ ਲੋਭ ਵੀ ਕਰੇ ਵੀ ਥੋੜਾ ਥੋੜਾ ਵੰਡ ਦਿਆ, ਬਾਕੀ ਆਪਾਂ ਗਰਮ ਕਰਕੇ ਫਿਰ ਖਾ ਲਾਂਗੇ, ਇਹ ਵੀ ਮਾੜਾ। ਇਹ ਵੀ ਨਾ ਕਰੇ। ਹਾਂਜੀ। ਸੋ ਪ੍ਰਸਾਦ ਤਨ ਰੋਗ ਉਠਾਵੇ। ਜੇ ਕੋਈ ਲਾਲਚ ਕਰਕੇ ਪ੍ਰਸ਼ਾਦ ਰੱਖ ਲਵੇ, ਸੰਗਤ ਨੂੰ ਭੁੱਖਾ ਤੋਰ ਦੇਵੇ, ਬਾਅਦ ਚ ਖਾਵਾਂਗੇ, ਕਹਿੰਦੇ ਜੇ ਖਾ ਲਵੇ ਤੇ ਰੋਗੀ ਹੋਏਗਾ, ਬਿਮਾਰ ਹੋਵੇਗਾ।
ਦਾਰਦ ਦੇਤ ਦੋਖ ਸੋ ਹੋਏ। ਉਹਦੇ ਫਿਰ ਕਹਿੰਦੇ ਦਰਿਦਰ ਗਰੀਬੀ ਆ ਜਾਏਗੀ, ਭੁੱਖਮਰੀ ਆ ਜਾਏਗੀ, ਬੜਾ ਦੋਸ਼ ਲੱਗੇਗਾ। ਪੁਨ ਸਿੱਖ ਅਸਨ ਜੋ ਭੁਗਤ ਹੈ ਕੋਏ। ਕਹਿੰਦੇ ਜਦੋਂ ਕੋਈ ਰੋਟੀ ਖਾਂਦਾ ਹੋਵੇ ਸਿੱਖ, ਉਠੈ ਨਾ ਛੂਟੈ ਥਿਰ ਜਿਸ ਥਾਏ। ਉਹ ਰੋਟੀ ਖਾਂਦਾ ਉੱਠੇ ਨਾ। ਅੱਜ ਕੱਲ ਦੇ ਵਿੱਚੇ ਪ੍ਰਸ਼ਾਦਾ ਛੱਡ ਕੇ ਉਹ 4 ਗੇੜੇ ਲਾ ਕੇ ਫੇਰ ਉੱਥੇ ਥਾਲੀ ਜਾ ਕੇ ਬਹਿ ਜਾਂਦੇ। ਪ੍ਰਸ਼ਾਦਾ ਛਕਣ ਬੈਠਾ, ਜਿੰਨਾ ਚਿਰ ਛਕਣਾ ਬਹਿ ਕੇ ਚੁੱਪ ਕਰਕੇ ਛਕਣਾ, ਉੱਠਣਾ ਨਹੀਂ ਫਿਰ। ਹਾਂਜੀ, ਜੇ ਤਜ ਉਠੈ ਬੋਰ ਨਹਿ ਖਾਏ। ਜੇ ਬਹੁਤ ਐਮਰਜੈਂਸੀ ਹੋ ਗਈ। ਇੱਥੋਂ ਤੱਕ ਲਿਖਿਆ ਵੀ ਰੋਟੀ ਆਪਣਾ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਆਉਂਦਾ, ਆਪਾਂ ਨੂੰ ਸਾਰਿਆਂ ਨੂੰ ਉੱਠ ਕੇ ਖਲੋਣਾ ਚਾਹੀਦਾ। ਅਰਦਾਸ ਹੋ ਰਹੀ, ਆਪਾਂ ਸਾਰਿਆਂ ਨੂੰ ਉੱਠ ਕੇ ਖਲੋਣਾ ਚਾਹੀਦਾ। ਪਰ ਇੱਕ ਕੰਡੀਸ਼ਨ 'ਚ ਆਪਾਂ ਨਹੀਂ ਉੱਠ ਸਕਦੇ। ਪ੍ਰਸ਼ਾਦਾ ਛਕ ਰਹੇ ਆ, ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲੰਘ ਰਿਹਾ, ਅਸੀਂ ਨਹੀਂ ਉੱਠ ਸਕਦੇ। ਅਰਦਾਸ ਹੋ ਰਹੀ ਆ, ਆਪਾਂ ਲੰਗਰ ਛਕ ਰਹੇ ਆ, ਅਸੀਂ ਨਹੀਂ ਉੱਠ ਸਕਦੇ। ਪ੍ਰਸ਼ਾਦਾ ਪਹਿਲੇ ਛਕਣਾ, ਕਿਉਂਕਿ ਇਹ ਭਗਵਾਨ ਦਾ ਅਸਲ ਰੂਪ ਹੈ। ਆਖੋ ਸ੍ਰੀ ਵਾਹਿਗੁਰੂ। ਅੰਨ ਦੀ ਇੰਨਾ ਸਤਿਕਾਰ ਹੈ। ਪਰ ਜੇ ਮੰਨ ਲਓ ਪ੍ਰਸ਼ਾਦਾ ਛਕ ਰਹੇ ਆ, ਉਧਰੋਂ ਹਮਲਾ ਹੋ ਗਿਆ, ਕੋਈ ਸਾਨੂੰ ਮਾਰਨ ਆ ਗਿਆ, ਹੁਣ ਉੱਠਣਾ ਪੈਣਾ। ਉੱਠ ਪਓ, ਪਰ ਦੁਬਾਰਾ ਆ ਕੇ ਉਹ ਥਾਲੀ ਨਹੀਂ ਖਾਣਾ, ਉਹ ਤਿਆਗਦਾ। ਕਹਿੰਦੇ ਜੇ ਪੁਨ ਸਿੱਖ ਅਸਨ ਜੋ ਭੁਗਤਾ ਕੋਏ, ਉੱਠਿਆ ਨਾ ਛੋਟਾ ਥਿਰ ਜਸ ਥਾਏ। ਜੇ ਬੈਠਾ ਪ੍ਰਸ਼ਾਦਾ ਛਕ ਕੇ ਹੀ ਉੱਠੇ, ਉਦੋਂ ਪਹਿਲਾਂ ਵਿੱਚੋਂ ਉੱਠ ਨਹੀਂ ਸਕਦਾ। ਜੇ ਤਜ ਉੱਠਿਆ ਬੋਰ ਨਾ ਖਾਏ। ਕਹਿੰਦੇ ਜੇ ਉੱਠ ਪਿਆ ਤਾਂ ਫਿਰ ਉਹਨੂੰ ਝੂਠਾ ਸਮਝ ਕੇ ਦੁਬਾਰਾ ਉਹ ਥਾਲੀ ਕੋਲ ਨਾ ਆਵੇ, ਫਿਰ ਨਾ ਉਹਨੂੰ ਖਾਵੇ। ਇਹ ਰਹਿਤ ਮਹਾਰਾਜ 10ਵੇਂ ਪਾਤਸ਼ਾਹ ਦੱਸ ਰਹੇ ਨੇ। ਅੱਜ ਆਪਾਂ ਸਾਰੀਆਂ ਰਹਿਤਾਂ ਛੱਡੀ ਜਾ ਰਹੇ ਹਾਂ, ਤਾਂ ਹੀ ਤਾਂ ਬੁੱਧੀ ਮੋਟੀ ਹੁੰਦੀ ਜਾ ਰਹੀ ਹੈ, ਮਲੀਨ ਹੁੰਦੀ ਜਾ ਰਹੀ ਹੈ। ਇਹ ਕਰਕੇ ਵੇਖੋ, ਫਿਰ ਤੁਸੀਂ ਫਰਕ ਦੇਖ ਲੈਣਾ ਆਪਣਾ। ਇਹ ਸੁਣਿਆ ਨਹੀਂ ਗੱਲ ਬਣਨੀ। ਇਹ ਕਰੋਗੇ ਨਾ, ਫਿਰ ਤੁਹਾਨੂੰ ਆਪਣੀ ਬਿਰਤੀ ਦੇ ਅੰਦਰ ਪਰਿਵਰਤਨ ਨਜ਼ਰ ਆਏਗਾ। ਫਿਰ ਤੁਸੀਂ ਦੇਖੋਗੇ ਵੀ ਤੁਸੀਂ ਕਿੰਨੇ ਹੌਲੇ ਫੁੱਲ ਵਰਗੇ ਟੈਨਸ਼ਨ ਫਰੀ ਹੋ ਕੇ ਜੀਓਗੇ। ਪਰ ਇਹ ਗੱਲਾਂ ਸੱਚੇ ਪਾਤਸ਼ਾਹ ਦੀ ਕਿਰਪਾ ਤੋਂ ਬਿਨਾਂ ਨਹੀਂ ਕਵਾਈਆਂ ਜਾਣੀਆਂ। ਅਰਦਾਸ ਕਰੋ ਮਹਾਰਾਜ ਮਿਹਰ ਕਰਨ, ਇਹਨਾਂ ਗੱਲਾਂ ਨੂੰ ਅਸੀਂ ਪੱਲੇ ਬੰਨੀਏ। ਜੋ ਅਰਦਾਸੀ ਪੰਡਤ ਦੇ। ਕਹਿੰਦੇ ਜੋ ਵਰਤਾਵਾ ਵਰਤਾ ਰਿਹਾ ਹੈ, ਕੜਾ ਪ੍ਰਸ਼ਾਦ ਜਾਂ ਲੰਗਰ ਵਰਤਾ ਰਿਹਾ ਹੈ, ਜੋ ਗੁਰੂ ਘਰ ਦਾ ਅਰਦਾਸੀਆ ਹੈ, ਲਾਂਗਰੀ ਹੈ, ਗ੍ਰੰਥੀ ਸਿੰਘ ਹੈ, ਸੇਵਾਦਾਰ ਹੈ, ਉਹ ਹਿੱਸੇ ਦੇ ਮੁਤਾਬਕ ਦੇ ਰਿਹਾ। ਵਰਤਾਵਾ ਉਹ ਸਿਆਣਾ ਹੁੰਦਾ ਜਿਹਨੂੰ ਇਹ ਪਤਾ ਹੋਵੇ ਕਿ ਕੜਾ ਪ੍ਰਸ਼ਾਦ ਦੀ ਦੇਗ ਕਿਤਨੀ ਹੈ ਔਰ ਸੰਗਤ ਕਿਤਨੀ ਹੈ। ਸਾਡੇ ਬਜ਼ੁਰਗ ਦੱਸਿਆ ਕਰਦੇ ਸੀ ਵੀ ਜੇ 100 ਬੰਦਾ ਹੋਵੇ ਸੰਗਤ, ਤੇ ਘੱਟੋ ਘੱਟ 1 ਕਿਲੋ ਦੀ ਦੇਗ ਬਣਾ ਲਓ। ਉਹਦਾ ਮਤਲਬ ਇੰਨਾ ਪ੍ਰਸ਼ਾਦ ਸਾਰਿਆਂ ਨੂੰ ਆ ਜਾਂਦਾ। ਸੰਗਤ ਹੋਵੇ 500, ਪ੍ਰਸ਼ਾਦ ਬਣਾਈਏ ਪਾਈਆ, ਉਹ ਕਿੰਨੇ ਦਿਨ ਵਰਤੇਗਾ। ਸੰਗਤ ਹੋਵੇ 5-10 ਬੰਦੇ, ਅਸੀਂ 2 ਕਿਲੋ ਦਾ ਦੇਗ ਬਣਾ ਕੇ ਰੱਖ ਲਈਏ, ਉਹ ਕੌਣ ਖਾਏਗਾ। ਇਹ ਸਾਰੀਆਂ ਚੀਜ਼ਾਂ ਸਿਆਣੇ ਲਾਂਗਰੀ ਨੂੰ, ਵਰਤਾਵੇ ਨੂੰ ਸਮਝਣੀਆਂ ਚਾਹੀਦੀਆਂ। ਫਿਰ ਉਹ ਦੇਵੇ ਕਿਵੇਂ?